evening, ladies and gentlemen. I welcome you on behalf of Chandigarh Lalit Kala Academy to our third meeting of Face to Face with City Artists, being Shri Prem Singh. I extend a warm and heartfelt welcome to our chief guest, Shri Sarvjeet Singh, IAS Finance Secretary. Sir, we welcome you from the bottom of our hearts. We begin our program with a floral welcome of our esteemed guests. I request the chairman, Shri Bhim Malhotra, to kindly extend a warm floral welcome to Mr. Sarvjeet Singh, our chief guest for the evening. I request Shri Sarvjeet Singh to welcome the artist of today's evening, Shri Prem Singh. Sir, I also request you to honor the inspiration behind his art, Mrs. Prem Singh. Thank you, sir. To begin with today's program, I now request the chairman, Shri Bhim Malhotra, to kindly say a few words on this occasion. So, good evening, everyone. So, Adarniya Shri Sarvjeet Singh Ji, Finance Secretary, Chandigarh Administration, and aur hamare aaj ke apne kalakar Shri Prem Singh Ji, aur Mrs. Prem Singh Ji, aur kaafi ganmanya log aaj aaye hue hain, Nirupama Ji, aap Bhatti Sahab bhi aaj aaye hue hain, first time unko dekha hai, thank you, sir. और भी आपके शहर के बाकी जो आर्ट लवर हैं, आर्टिस्ट हैं, मैं आप सबका हार्दिक धन्यवाद करता हूं। तो आज का दिन हमारे लिए बड़ा स्पेशल दिन है कि हम प्रेम से ललित कला अकादमी प्रेम सिंह सर की प्रेजेंटेशन कर रही है, तो मास्टर्स ऑफ द मास्टर्स प्रेम सिंह सर, तो बड़ा अच्छा लग रहा है। और ये दूसरी बात, आपको बहुत कम लोगों को पता होगा कि प्रेम सिंह सर हमारे ललित कला अकादमी के दिल के साथ हमेशा जुड़े रहते हैं। वो कैसे, ये जो आप देख रहे हो, ये लोगो चंडीगढ़ ललित कला अकादमी का लोगो, इन्होंने आज से 90s के आसपास इन्होंने डिजाइन किया था। और सच बात बताऊं, मुझे भी नहीं पता, मुझे भी अभी 3-4 साल पहले पता चला है कि लोगो सर ने डिजाइन किया हुआ है। और म्यूजियम ऑफ, तो उससे देखो कि लोगों अगर हमारे साथ हमेशा हर जगह, तो सर भी हमारे साथ जुड़े हुए हैं। तो दूसरा जो है, इन्होंने म्यूजियम ऑफ फाइन आर्ट्स, गवर्नमेंट म्यूजियम एंड आर्ट गैलरी जो हमारा, जहाँ पे मैं खड़ा हूँ, ये सब लोगों इनके डिजाइन किए हुए। एक टाइम था जो सारे आर्ट ऑर्गेनाइजेशन के लोगों इन्होंने ही किए थे डिजाइन, तो ये। और दूसरा, जब हमें जो जब हमें 95 के आसपास जब हमें ललित कला अकादमी की चाबियां मिली थी, जो हमारा ऑफिस है उसमें डीसी भट्टाचार्य चेयरमैन होते थे, ये सेक्रेटरी होते थे, तो फर्स्ट टाइम जब इनॉग्रेशन हमारा ऑफिस को हुआ, वो भी चाबियां इन्होंने अपने हाथ में ली थी एज ए सेक्रेटरी ऑफ चंडीगढ़ ललित कला अकादमी। तो दीज आर ऑल बड़े, हमारे लिए बड़े गर्व के मोमेंट हैं ये। और जो हमारे सर हैं एज एन आर्टिस्ट, इनकी बहुत लंबी जर्नी है। और जब अभी जब से ये रिटायर हुए हैं, लोग तो बड़े ढीले पड़ जाते हैं, ही हैज बिकम मोर एक्टिव। और दो चार कुछ टाइम के बाद इनका शो देखने को मिल जाता है, जो इनकी कलर्स अपनी पेंटिंग में लगाते हैं, जो रिदम है, जो फ्रीडम है, जो मूवमेंट है, और जो तो वही जो हारमोनियस जो रिलेशन देखने को मिलता है, वही इनकी पर्सनैलिटी में भी है, जो अपने जो इनको बांध के रखता है। ही इज़ वेरी नाइस नेचर्ड, और बड़ा अच्छा लगता है इनसे बात करके। ही इज़ अ मेंटर फॉर एवरीवन। यहाँ कितने सारे बैठे होंगे उनके स्टूडेंट्स जो यहाँ पे उनका उनसे इंस्पायर हुए हैं। तो मेरे ख्याल से मैं ये कहूँ कि इन्होंने पूरी थ्रू आउट द वर्ल्ड डिजाइन इंडस्ट्री पैदा की है, वो गलत नहीं होगा, क्योंकि इनके स्टूडेंट्स पता नहीं कहाँ कहाँ पहुँचे हुए हैं। और एज एन आर्ट टीचर इन्होंने बहुत बड़ा इंपॉर्टेंट रोल अदा किया है बियॉन्ड द क्लासरूम, और काफ़ी हेल्पफुल रहे हैं, और उन्होंने बड़ा उन्होंने फ्रेंडली सा उनका बिहेवियर रहा है। और मुझे याद है कि जब 81 में मैं आया था इधर से, तो मेरे भाई साहब मेरे साथ थे, मैंने पजामा सा डाला हुआ था, और वो गोहाना से आए थे, जलेबी टाउन से, तो वहाँ पे फर्स्ट टाइम हम प्रेम सिंह सर को मिले थे, वेरी फर्स्ट टाइम। तो मुझे वहाँ अप्लाइड में एडमिशन
लेना था, मुझे पेंटिंग में दे रहे थे, मैं तो फिर वापस आ गया। तो भाई साहब कहते यार ये तूने अच्छा किया यार, बैठ गया, अब कहीं तो ले लेता। तो थोड़े दिनों के बाद, 15 दिन के बाद सर का लेटर आ गया कि हम आपको नहीं, हम आपको 15 पैसे का पोस्ट कार्ड होता था, अभी भी मेरे भाई साहब ने संभाल के रखा हुआ है। तो उसमें इन्होंने कहा कि आ जाओ, हम आपको फ्लाइट में एडमिशन दे रहे हैं। तो वो दिन था आई टुक डिसीजन कि चलो ठीक है अब तो फ्लाइट में, वो दिन था कि, और वो आज का दिन है, आज इस बात को 35 साल हो गए हैं। तो हम सर के साथ जुड़े हुए हैं, और सर की यही एक खासियत है कि जिसके साथ जुड़े तो जुड़ते ही चले गए। मैं देख, बहुत बड़ी बात है, मतलब कि नहीं तो रिलेशन तो ऐसे कैसे हो जाते हैं। और इनकी तो फैमिली में आर्ट है, इनके भाई साहब आर्टिस्ट हैं, इनकी मिसिज आर्टिस्ट हैं, और इनका बेटा आर्टिस्ट है, इनके घर में ही सारा आर्ट ही आर्ट है। तो बड़ा अच्छा लगता है इनसे, ऐसे इनसे मिलके। और इनका बाकी हमारे जो आज के चीफ गेस्ट हैं सरबजीत सिंह सर, ये भी बड़े आर्टिस्टिक टेम्परामेंट के हैं, इनको आर्ट, म्यूजिक, लिटरेचर सब कुछ इनके अंदर है। तो दूसरी बात यह है कि ये आर्ट को तो समझते ही हैं, ये आर्टिस्टों को भी बड़े अच्छी तरह से समझते हैं। आपको पता है आर्टिस्टों को समझना कितना टेढ़ा काम होता है। तो ही इज़ वेरी, मतलब कि वेरी गुड एडमिनिस्ट्रेटर। इनकी ऑफिस में जाओ पूरा नीट एंड क्लीन इनकी टेबल मिलती है, बिल्कुल फाइलें फटाफट घूमती है। तो मतलब कि ही इज़ वेरी डाउन टू अर्थ पर्सन। तो हमें बड़ी खुशी की बात है कि आज ये हमारे चीफ गेस्ट हैं। और उसके बाद जो है हमारा जो आप सर, थैंक यू वेरी मच सर कम। और इसके बाद हमारे आई थैंक्स वेरी मच म्यूजियम डायरेक्टर, गवर्नमेंट म्यूजियम एंड आर्ट गैलरी, और हमारा स्टाफ मेंबर्स, और इन सब का मैं बहुत तहे दिल से धन्यवाद करता हूँ। और जो आज जो गुरदीप धीमान, जिन्होंने 2 दिन पूरा लग के सर की फुल टू डेज ही हैज स्पेंड प्रिपेयरिंग दिस प्रेजेंटेशन, तो मैं उनका भी स्पेशल थैंक्स करता हूँ। और इसके साथ हमारे जो इंडियानो फोटोग्राफर है सुरेश जी, जो सर के पास बड़े अपने ओल्ड वर्क्स थे, उनके पास पुरानी स्लाइड थी ओल्ड ज़माने की, कोडक में बना करती थी, उनको उन्होंने डिजिटलाइज फ़ोन में कन्वर्ट किया। वो विद इन टाइम, विद इन 2-4 घंटे में उन्होंने सारा वो ओल्ड, क्योंकि जर्नी दिखाने के लिए सर को ओल्ड ट्रांसपेरेंसी भी चाहिए थी। तो मैं उनका भी थैंक्स करना चाहूँगा। और अंत में मैं आप सबका दोबारा से थैंक्स करता हुआ, कृति आपका भी थैंक्स करना चाहूँगा, आपको दोबारा से इन्वाइट करता हूँ। थैंक यू वेरी मच। Thank you, sir. Painting is poetry that is seen rather than felt, and poetry is painting that is felt rather than seen. When Leonardo da Vinci, the great Renaissance man, said, this, perhaps he knew that years and years from then, some people somewhere would be listening to the poetry of painting of an artist, just like we will this evening, thanks to Mr. Prem Singh. The artist I'm going to introduce today needs no introduction, for every little heart that beats for art in our city knows him. It is a blessing to have an artist, an art educationist, and the first realist with a human concern, as Dr. Mulkraj Anand called him, as the illuminating spirit of today's program. Born in Patiala of the pre-partitioned Punjab, Sri Prem Singh's affair with art brought him to its soon-to-be capital. Here at Government College of Art, his tryst with creativity took the promise of lifelong companionship. It is seldom but a deeply fulfilling experience when one gets to make the alma mater that made them. And Sri Prem Singh got precisely that opportunity. He assumed the principalship of Government College of Art to steer the creative minds of City Beautiful. A prolific painter, his more than half a century old art journey is dotted with a huge number of solo exhibitions in almost every part of the country and across the shores. His paintings have shared spaces at Lalit Kala Academy's National Exhibition of Art, the Contemporary Art Exhibition in Cuba and Mexico, the Asian Art Biennale Dhaka, the Sark Painters Camp at Delhi, the 8th Trinale India at Delhi, the India-Korea Art Exhibition in Delhi and Seoul, and at the Raleigh House Museum in United Kingdoms. The year 2014 saw him participating in 3 group exhibitions, one on environment at IFAX, another titled Nirbhaya, and a third in the International Art Festival at the National Gallery, Maldives.
His contributions have been acknowledged and awarded by art institutions all over the world. His hat is adorned by many feathers. But honors bestowed by Punjab Lalit Kala Academy, Chandigarh in 1966, Government Museum and Art Gallery, Chandigarh, Trinale India International Award Lalit Kala Academy, New Delhi, 1994, the Saatchi Gallery, London, Your Studio Award 2017 being the most celebrated. The Punjab government awarded him a Praman Patra in 2011 and he was bestowed the title of Punjab Kala Ratan by the Punjab Lalit Kala Academy, Chandigarh. In 2015, Chandigarh Lalit Kala Academy honoured Shri Prem Singh for his distinguished contribution to the visual art with the Amrita Shergill Samman. His works are in the permanent collection of various institutions. Prominent among these are the National Gallery of Modern Art, Rashtrapati Bhavan and IFACS at New Delhi, the NZCC, Birla Art Academy of Art and Culture, Kolkata, Society for Protection of Cultural Heritage, Trivandrum, State Museum, Chennai, Kinnar Art Foundation, and with universities like Jamia Millia, Kurukshetra University, Maharishi Dayanand University, Punjab and Punjab universities, and of course, the Lalit Kala Academies of various states. Nature has been the greatest inspiration of the greatest of artists, but as Santo Datta puts it, all through his life in art, Prem Singh has always gone back to nature, not for fresh pictorial idioms only, but to trace the unmanifest beyond the world of senses. About his present color palette of gold, silver, copper, bronze and pearls, he says they are the glimmer of the sun and the light of the moon that caused the play of changing tones, textures, hues and shades, creating a ragmala of its own. In this shine and sparkle of the ragmala, he says, he not only experiences his childhood, but also the realization of his growth. He once said, and I quote, "In the darkness of neglect and rejection, the artist must light the lamp of his faith." Ladies and gentlemen, please put your hands together for artist Prem Singh, the lamp of whose faith still burns. Before I call the artist on the stage, I would like to call upon Ms. Nirupama Dutt to say a few precious words about his visual treasures. Ma'am. This is a little awkward moment for me to speak on Prem Singh's work because he is, this entire program is to serve with love. I think hundreds, thousands of students have passed from his hands. And not just students, in a way we scribes, pen pushers, who started writing on art without having degrees in art appreciation or art history. And I'm very proud that one of the first artists that I interviewed was Prem Singh. Of course, Malkeet was the first, but very soon. And then it was not just interviewing, it was going to him again and again at age 22. And he was always very, very open and very eager to guide. So he has played a role of a teacher, not just to the students, but also to people like us, telling us about art, helping us out. And what Prem Singh as a painter is very versatile. He's tried different, different forms. He moves from the abstract to the figurative, to pure nature. My favorites among his work have been his gates, probably inspired by the city of Chandigarh, the gates, the trees, and veiled women. So now one would ask, why veiled women in Chandigarh? Chandigarh never had veiled women. But the veil for the artist is a symbol, not just of the physical veil, the burqa or hijab that we have to wear, but the veil a woman wears, a role, the way she is made by society.
these are my favorites, his veiled women, and they are very, very evocative, even without face, without a face. Mostly it's just the folds and creases of garments which turn them into a, you know, something very nice to look at, something very, very thoughtful to look at. The other reason why I'm shy to speak is that unlike most artists, Prem Singh can write as well as he can paint, if not better. And normally, you know, people like me are needed when artists can't speak about themselves or their journeys. Then I'm there to add a few words. But, and that is not something to be laughed at, because the language of art is visual. The language of art is visual. It's not the written word or the spoken word. But Prem Singh's skill has been beautiful at the spoken word, and not just in English, but also in Punjabi. So when Prem Singh, Patiala-born Prem Singh, says that he's totally rooted in the soil, these words don't sound hollow. He's truly rooted in the soil, and he reads English, he reads Punjabi with equal interest. He has also, from time to time, contributed in Punjabi. The other thing which Prem Singh says about his work is that, you know, it does not startle the artist, the viewer. It does not, you know, suddenly come through as some very great, but very gently it grows. It grows on the viewer. And I remember some sketches of him, which were Chandigarh again. And I think he kindly gifted me one. These were gates and children blowing bugles, you know, those little paper bugles. And there was one of an old woman sitting alone in a window, in a veranda, and also blowing the bugle. And then comes a body of work which used the image of the veiled woman, but it used it in very traumatic and very troubled way. This was during the long years of violence in Punjab and outside Punjab on Punjabis. And we see the fire, this is post-84, the fire and the woman caught in them, the widows. Sometimes it would have been taken that the work was perhaps too direct. But what over time we have seen, that the work, the images have survived as those of representing that period. So the work has lived on. And to Prem Singh's personality, there is a certain exuberance. He's a doer. He's not just a thinker. He's someone who'll go and do what he decides. And also he has been positive in trying out various things, various experiments. And he says there is joyousness in his work, which is true. Just take away the very unhappy part of the work, unhappy times, or when he's making a political social complaint, there is a joyfulness in his work which reaches out to the viewer, and you sort of start enjoying it as much perhaps as the artist did when he was painting. So Prem Singh sir, thank you for being here to share your journey, and we look forward to hearing the lyrical voices. Thank you, ma'am. I now call upon stage Sri Prem Singh. Sir, the stage is all yours. First of all, I would like to thank Chandigarh Lalit Kala Academy
for giving me an opportunity to talk to you through my work. Interestingly, when Nirgun was speaking about me, Shri Sharabjit Singh, today's chief guest, told me that he also belongs to Patiala. As I have studied in Mahindra College, Patiala, he has also studied in Mahindra College, Patiala. And his elders have taught in Mahindra College, Patiala. And some of his elders were very good painters also. So we have an artist among us as chief guest. So I'm overwhelmed by the praises showered by Nirupamandat, Kriti, Bhimalotra. So I'm now 73-year-old. So I have divided those 73 years into 7 decades. And I will now start from the first decade. ਪਟਿਆਲੇ ਦਾ ਮੈਂ ਰਹਿਣ ਵਾਲਾ, ਤੁਹਾਨੂੰ ਪਤਾ ਲੱਗ ਗਿਆ। ਸਾਡੀ ਜਿਹੜੀ ਉਸ ਵੇਲੇ ਵਿੱਦਿਆ ਸ਼ੁਰੂ ਹੁੰਦੀ ਸੀ ਉਹ ਤਖ਼ਤੀ ਲਿਖਣ ਤੋਂ ਹੁੰਦੀ ਸੀ, ਅਤੇ ਸਕੂਲ 'ਚ ਗਏ, ਤਖ਼ਤੀ ਲੈ ਕੇ ਤਖ਼ਤੀ ਲਿਖਣੀ ਸਿੱਖੀ। ਸਿੱਖਣ ਤੋਂ ਬਾਅਦ ਉਹਨੂੰ ਹੋਰ ਅੱਛਾ ਕਿਵੇਂ ਲਿਖਿਆ ਜਾ ਸਕਦਾ ਉਹ ਸਿੱਖਿਆ, ਫਿਰ ਸੀ ਆ ਵੀ ਹੋਰ ਅੱਛਾ ਕਿਵੇਂ ਲਿਖਿਆ ਜਾ ਸਕਦਾ, ਉਹਦੇ ਲਈ ਐਫਰਟ ਕੀਤੀ। ਫਿਰ ਕੋਸ਼ਿਸ਼ ਇਹ ਸੀ ਵੀ ਸਭ ਤੋਂ ਅੱਛਾ ਕਿਵੇਂ ਲਿਖਿਆ ਜਾ ਸਕਦਾ ਜਿਹੜਾ ਹੈ, ਫਿਰ ਉਹਦੇ ਲਈ ਕੋਸ਼ਿਸ਼ ਕੀਤੀ। ਸੋ ਇਸ ਤਰ੍ਹਾਂ ਮਤਲਬ ਇੱਕ ਤਖ਼ਤੀ ਜਿਹੜਾ ਹੈ ਸਾਡੇ ਮਤਲਬ ਮਨ ਦੀ ਖੁਸ਼ੀ ਦਾ ਪ੍ਰਗਟਾਵਾ ਵੀ ਸੀ ਅਤੇ ਨਾਲ ਦੀ ਨਾਲ ਵਿੱਦਿਆ ਦਾ ਸਾਧਨ ਵੀ ਜਿਹੜਾ। ਫਿਰ ਇਹ ਸੀ ਸਕੂਲ ਤੋਂ ਬਾਅਦ ਖੇਡਣਾ, ਖੇਡਣਾ ਬੱਚੇ ਦੇ ਸੁਭਾਅ 'ਚ ਹੈਗਾ, ਮੇਰੇ ਵੀ ਸੁਭਾਅ 'ਚ ਸੀਗਾ ਜਿਹੜਾ ਹੈ। ਅਤੇ ਸਾਡੇ ਮੁਹੱਲੇ 'ਚ ਇੱਕ ਘਰ ਹੁੰਦਾ ਸੀ ਇੰਦਰ ਸਿੰਘ ਦਾ, ਅਤੇ ਉਹਦੇ 'ਚ ਇੱਕ ਵਿਹੜਾ ਹੁੰਦਾ ਸੀ ਜਿਹਨੂੰ ਅਸੀਂ ਗੁੱਡੋ ਦਾ ਵਿਹੜਾ ਕਰਕੇ ਕਹਿੰਦੇ ਸੀ। ਅਤੇ ਜਦੋਂ ਅਸੀਂ ਸਕੂਲ ਤੋਂ ਆ ਜਾਣਾ, ਖਾ ਪੀ ਕੇ ਸਕੂਲ ਦਾ ਕੰਮ ਕਰ ਲੈਣਾ, ਫਿਰ ਸਾਡਾ ਜਿਹੜਾ ਹੈ ਖੇਡਣਾ ਹੁੰਦਾ ਸੀ। ਅਤੇ ਉਸ ਖੇਡ ਦੇ ਵਿੱਚ ਜਿਹੜਾ ਹੈ ਕਈ ਇਸ ਤਰ੍ਹਾਂ ਦੀਆਂ ਖੇਡਾਂ ਸੀ ਜਿਹਦੇ ਸਾਨੂੰ ਡਾਇਆਗ੍ਰਾਮ ਵਗੈਰਾ ਬਣਾਉਣੇ ਪੈਂਦੇ ਸੀ, ਅਤੇ ਅਸੀਂ ਉਹ ਫਿਰ ਡਾਇਆਗ੍ਰਾਮ ਬਣਾਉਂਦੇ ਸੀ। ਅਤੇ ਕੁਛ ਦੇਰ ਬਾਅਦ ਮਤਲਬ ਇਸ ਤਰ੍ਹਾਂ ਹੋਇਆ ਕਿ ਮੇਰੇ ਦੋਸਤਾਂ ਨੇ ਕਿਹਾ ਕਿ ਨਹੀਂ ਤੂੰ ਬਹੁਤ ਅੱਛੇ ਡਾਇਆਗ੍ਰਾਮ ਬਣਾਉਂਦਾ ਹਾਂ। ਜਦੋਂ ਵੀ ਅਸੀਂ ਖੇਡਣਾ ਹੁੰਦਾ ਸੀ ਤਾਂ ਸਾਨੂੰ ਉਹ ਕਹਿੰਦੇ ਸੀ ਨਹੀਂ ਤੂੰ ਹੀ ਬਣਾ ਇਹਦਾ ਡਾਇਆਗ੍ਰਾਮ ਜਿਹੜਾ। ਸੋ ਇੱਕ ਤਰੀਕੇ ਨਾਲ ਜਿਹੜਾ ਹੈ ਮੈਨੂੰ ਤਾਂ ਉਦੋਂ ਨਹੀਂ ਪਤਾ ਸੀ, ਲੇਕਿਨ ਮੇਰੇ ਦੋਸਤਾਂ ਨੂੰ ਮੇਰੇ 'ਚ ਇੱਕ ਕਲਾਕਾਰ ਨਜ਼ਰ ਆਉਣਾ ਸ਼ੁਰੂ ਹੋ ਗਿਆ ਸੀ। ਫਿਰ ਉਸ ਵਿਹੜੇ ਦੀਆਂ 2-3 ਦੀਵਾਰਾਂ ਸੀਗੀਆਂ ਅਤੇ ਸਾਨੂੰ ਕਦੇ ਕੋਲਾ ਮਿਲ ਜਾਣਾ, ਕਦੇ ਚਾਕ ਮਿਲ ਜਾਣਾ, ਕਦੇ ਇੱਟ ਦਾ ਰੋੜਾ ਹੀ ਮਿਲ ਜਾਣਾ ਜਿਹੜਾ ਹੈ। ਫਿਰ ਅਸੀਂ ਜਿਹੜੀ ਹੈ ਆਪਣੇ ਮਨ ਦੇ ਸੁਪਨੇ ਜਿਹੜੇ ਹੈ ਉੱਥੇ ਡਰਾ ਕਰਦੇ, ਅਤੇ ਫਿਰ ਬੈਠ ਕੇ ਉਹਨਾਂ ਨੂੰ ਦੇਖਦੇ ਵੀ ਅਤੇ ਐਪਰੀਸ਼ੀਏਟ ਵੀ ਕਰਦੇ ਅਤੇ ਨਾਲ ਕ੍ਰਿਟੀਸਾਈਜ਼ ਵੀ ਕਰਦੇ ਜਿਹੜਾ। ਅਤੇ ਉਸ ਤੋਂ ਜਿਹੜਾ ਇਹ ਸੀ ਕਿ ਬਈ ਜਿਹੜੇ ਮੇਲੇ ਅਤੇ ਤਿਉਹਾਰ ਹੈ ਜਿਹੜਾ ਹੈ ਉਸ ਵਕਤ ਬਹੁਤ ਮਤਲਬ ਮਨ ਸੀ ਸਾਡਾ ਉਹਨਾਂ 'ਚ ਜਿਹੜਾ, ਕਿਉਂਕਿ ਖਾਸ ਕਰਕੇ ਸਾਂਝੀ, ਦੁਸਹਿਰਾ, ਦਿਵਾਲੀ, ਲੋਹੜੀ, ਹੋਲੀ, ਮਤਲਬ ਇਹ ਤਿਉਹਾਰ ਇੱਕ ਇਹੋ ਜਿਹੇ ਸੀ ਜਿਹਦੇ 'ਚ ਮਤਲਬ ਕਲਾ ਵੀ ਸੀ, ਸੰਗੀਤ ਵੀ ਸੀ, ਨਾਟਕ ਵੀ ਸੀ। ਮਤਲਬ ਤੁਸੀਂ ਆਪਣੇ ਮਨ ਨੂੰ ਜਿਹੜਾ ਹੈ ਵੱਖ ਵੱਖ ਮਾਧਿਅਮ ਦੇ ਥਰੂ ਪ੍ਰਗਟਾ ਸਕਦੇ ਸੀ, ਅਤੇ ਉਹ ਬੜਾ ਚੰਗਾ ਲੱਗਦਾ ਸੀ ਜਦੋਂ ਸਾਂਝੀ ਦਾ ਤਿਉਹਾਰ ਆਉਣਾ ਕਿ ਸਾਰੀ ਫੈਮਿਲੀ ਮਿਲ ਕੇ ਸਾਂਝੀ ਤਿਆਰ ਕਰਦੀ ਸੀ, ਅਤੇ ਉਹ ਇੱਕ ਦੂਸਰੇ ਤੋਂ ਸਿੱਖਣਾ ਅਤੇ ਸਿੱਖ ਕੇ ਫਿਰ ਉਹਨੂੰ ਅੱਛੀ ਤਰੀਕੇ ਨਾਲ ਕਰਨਾ ਜਿਹੜਾ ਹੈ ਉਹ ਵੀ ਮੇਰੇ ਜੀਵਨ ਦਾ ਹਿੱਸਾ ਰਿਹਾ, ਮੇਰੇ ਬਚਪਨ ਦਾ ਹਿੱਸਾ ਰਿਹਾ ਹੈ ਜਿਹੜਾ।
ਫਿਰ ਜਦੋਂ ਇਹ ਸਾਰਾ ਕੁਛ ਚੱਲ ਰਿਹਾ ਸੀ ਤੇ ਇੱਕ 10 ਸਾਲ ਖਤਮ ਹੋ ਕੇ ਤੇ ਦੂਸਰੇ 10 ਸਾਲ 'ਚ ਜਦੋਂ ਪਹੁੰਚਿਆ ਤੇ ਉੱਥੇ ਸਕੂਲ ਵਿੱਚ ਗਏ ਤੇ ਡਰਾਇੰਗ ਦਾ ਵਿਸ਼ਾ ਵੀ ਸੀ ਸਾਡੇ ਕੋਲੇ ਤੇ ਉੱਥੇ ਕਦੇ ਕੋਈ ਇੰਸਪੈਕਟਰ ਨੇ ਆਣਾ ਤੇ ਵੀ ਜਿਹੜਾ ਮੁੰਡਾ ਡਰਾਇੰਗ ਅੱਛੀ ਕਰਦਾ ਸੀ ਉਹਨੂੰ ਡੈਸਕ 'ਤੇ ਬਿਠਾ ਦਿੰਦੇ ਸੀ ਲੈ ਬਈ ਜਦੋਂ ਇੰਸਪੈਕਟਰ ਆਏਗਾ ਤਾਂ ਤੂੰ ਡਰਾਇੰਗ ਕਰੀ ਜਾਏਂਗੀ ਅਸੀਂ ਉਹ ਵੀ ਕਰਦੇ ਰਹੇ ਜਿਹੜਾ ਅਤੇ ਸਕੂਲ ਦੀ ਜਦੋਂ ਵਿੱਦਿਆ ਖਤਮ ਹੋਈ ਫਿਰ ਉਸ ਤੋਂ ਬਾਅਦ ਮੈਂ ਮਹਿੰਦਰਾ ਕਾਲਜ ਗਿਆ ਪੜ੍ਹਨ ਵਾਸਤੇ ਅਤੇ ਲੇਕਿਨ ਜਦੋਂ ਮੈਂ ਮਹਿੰਦਰਾ ਕਾਲਜ ਪੜ੍ਹਨ ਵਾਸਤੇ ਗਿਆ ਉਦੋਂ ਤੱਕ ਮਤਲਬ ਮੇਰੇ ਮੁਹੱਲੇ 'ਚ ਇਹ ਪਤਾ ਲੱਗ ਗਿਆ ਸੀ ਕਿ ਵੀ ਹਾਂ ਇਸ ਲੜਕਾ ਜਿਹੜਾ ਹੈ ਇਹਦੇ 'ਚ ਮਤਲਬ ਕਲਾਕਾਰ ਬਣਨ ਦੇ ਜਿਹੜੇ ਹੈਗੇ ਉਹ ਗੁਣ ਹੈਗੇ ਹਨ ਅਤੇ ਉਹ ਉਹਨਾਂ ਨੂੰ ਦੇਖਦੇ ਹੋਏ ਵੀ ਉਹਦੇ 'ਚ ਕੀ ਹੁੰਦਾ ਸੀ ਕਿ ਵੀ ਉਹਨਾਂ ਦਿਨਾਂ 'ਚ ਨਾ ਘਰਾਂ ਦੇ ਬਾਹਰ ਜਿਹੜਾ ਹੈ ਰਿਲੀਜੀਅਸ ਸਿੰਬਲ ਜਿਵੇਂ ਕੰਮਕਾਰ ਲਿਖ ਲਿਆ ਜਾਂ ਓਮ ਲਿਖ ਲਿਆ ਜਾਂ ਹੋਰ ਇਸ ਤਰ੍ਹਾਂ ਦੇ ਜੋ ਆ ਜਾਂਦੇ ਸੀ ਕਿ ਉਹ ਜਿਹੜਾ ਹੈ ਮੇਰੇ ਪਿਤਾ ਜੀ ਦਾ ਨਾਂ ਅਰਜਨ ਸਿੰਘ ਉਹ ਅਰਜਨ ਸਿੰਘ ਦਾ ਮੁੰਡਾ ਹੈਗਾ ਉਹ ਬਹੁਤ ਅੱਛਾ ਬਣਾਉਂਦਾ ਤੁਸੀਂ ਉਹਦੇ ਕੋਲੋਂ ਜਾਓ ਅਤੇ ਅਸੀਂ ਆਉਣਾ ਅਤੇ ਆਪਣੇ ਕਿਤਾਬਾਂ ਕਤੂਬਾਂ ਵੀ ਨਾਲ ਰੱਖ ਲੈਣੀਆਂ ਤਾਂ ਕਿ ਜੇ ਪੇਰੈਂਟਸ ਆ ਗਏ ਤਾਂ ਉਹ ਦੇਖਣ ਵੀ ਪੜ੍ਹ ਵੀ ਰਿਹਾ ਹੈ ਜਿਹੜਾ ਹੈ ਅਸੀਂ ਇਸ ਤਰ੍ਹਾਂ ਮਤਲਬ ਆਪਣਾ ਮਨ ਵੀ ਖੁਸ਼ ਕਰਨਾ ਹੈ ਨਾ ਅਤੇ ਉਸਦੇ ਨਾਲ ਨਾਲ ਜਿਹੜਾ ਹੈ ਘਰਦਿਆਂ ਨੂੰ ਵੀ ਅਤੇ ਫਿਰ ਮਤਲਬ ਕੀ ਹੋਇਆ ਕਿ ਜਦੋਂ ਮਤਲਬ ਇਹ ਲੱਗ ਗਿਆ ਕਿ ਵੀ ਇਹ ਲੜਕਾ ਹੁਣ ਹੋਰ ਕੁਛ ਨਹੀਂ ਕਰ ਸਕਦਾ ਇਹ ਆਰਟ ਹੀ ਕਰ ਸਕਦਾ ਹੈਗਾ ਜਿਹੜਾ ਹੈ ਅਤੇ ਫਿਰ ਘਰਦਿਆਂ ਨੇ ਜਿਹੜਾ ਹੈ ਸਾਨੂੰ ਜਿਹੜਾ ਆਰਟ ਕਾਲਜ ਦੇ ਵਿੱਚ 1962 ਦੇ ਅੰਦਰ ਐਡਮਿਸ਼ਨ ਲਈ ਮੈਂ ਅਤੇ ਉਦੋਂ ਮੈਂ FA ਕਰ ਚੁੱਕਿਆ ਸੀ ਮਹਿੰਦਰਾ ਕਾਲਜ ਪਟਿਆਲਾ ਤੋਂ ਜਿਹੜਾ ਲੇਕਿਨ ਆਰਟ ਕਾਲਜ ਆਉਣ ਤੋਂ ਪਹਿਲਾਂ ਇੱਕ ਜਿਹੜਾ ਅਹਿਸਾਸ ਹੋਇਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਕਿ ਇਹ ਸੀ ਕਿ ਨਿੱਕੇ ਹੁੰਦਿਆਂ ਜਿਹੜਾ ਹੈ ਸਾਨੂੰ ਮਤਲਬ ਸ਼ੇਰ ਦਾ ਇਮੇਜ ਜਿਹੜਾ ਹੈ ਬਹੁਤ ਅੱਛਾ ਲੱਗਦਾ ਸੀ ਦੂਸਰਾ ਇਹ ਸਾਡੇ ਸੱਭਿਆਚਾਰ ਦਾ ਮਤਲਬ ਹਿੱਸਾ ਵੀ ਸੀਗਾ ਬੜਾ ਫੇਵਰੇਟ ਮੋਟਿਵ ਰਿਹਾ ਹੈਗਾ ਅਤੇ ਉਹਨੂੰ ਮਤਲਬ ਅਸੀਂ ਮਿੱਟੀ ਦੇ ਖਿਲੌਣਿਆਂ 'ਚ ਦੇਖਿਆ ਫੁਲਕਾਰੀਆਂ 'ਚ ਦੇਖਿਆ ਦਰੀਆਂ 'ਚ ਦੇਖਿਆ ਮੁਹੱਲੇ 'ਚ ਕੁਛ ਵਾਲ ਪੇਂਟਿੰਗਸ ਬਣੀਆਂ ਹੋਈਆਂ ਸੀ ਉਹਨਾਂ 'ਤੇ ਦੇਖਿਆ ਮਹਾਰਾਜਾ ਦੇ ਮਹਿਲਾਂ 'ਚ ਦੇਖਿਆ ਜਿਹੜਾ ਹੈ ਸਰਕਸ 'ਚ ਦੇਖਿਆ ਇਹ ਸਾਰਾ ਕੁਛ ਦੇਖਣ ਤੋਂ ਬਾਅਦ ਜਿਹੜਾ ਹੈ ਇਹ ਲੱਗਿਆ ਕਿ ਬਈ ਜਿਹੜੀ ਮੇਰੀ ਮੇਰੇ ਮਾਤਾ ਜੀ ਨੇ ਫੁਲਕਾਰੀ 'ਚ ਸ਼ੇਰ ਕੱਢਿਆ ਹੋਇਆ ਉਹ ਸ਼ੇਰ ਇਹੋ ਜਿਹਾ ਨਹੀਂ ਹੈਗਾ ਜਿਹੋ ਜਿਹਾ ਦਰੀ 'ਚ ਹੈਗਾ ਲੇਕਿਨ ਜਿਹੋ ਜਿਹਾ ਦਰੀ 'ਚ ਸ਼ੇਰ ਹੈਗਾ ਉਹ ਇਹੋ ਜਿਹਾ ਨਹੀਂ ਹੈ ਜਿਹੜਾ ਮਿੱਟੀ ਦੇ ਖਿਲੌਣਿਆਂ 'ਚ ਹੈ ਲੇਕਿਨ ਫਿਰ ਵੀ ਉਹ ਸ਼ੇਰ ਲੱਗਦਾ ਹੈ ਜਿਹੜਾ ਅਤੇ ਜਿਹੜਾ ਸ਼ੇਰ ਮਿੱਟੀ ਦੇ ਖਿਲੌਣਿਆਂ 'ਚ ਉਹ ਜਿਹੜਾ ਦੀਵਾਰ 'ਤੇ ਬਣਿਆ ਹੋਇਆ ਹੈ ਉਹ ਦਰੀ ਵਾਲਾ ਸ਼ੇਰ ਨਹੀਂ ਹੈ ਮਤਲਬ ਮਿੱਟੀ ਦੇ ਖਿਲੌਣਿਆਂ ਵਾਲਾ ਸ਼ੇਰ ਨਹੀਂ ਹੈ ਉਹ ਅਲੱਗ ਹੈ ਲੇਕਿਨ ਫਿਰ ਵੀ ਸ਼ੇਰ ਲੱਗਦਾ ਜਿਹੜਾ ਫਿਰ ਅਸੀਂ ਮਹਾਰਾਜਾ ਪਟਿਆਲੇ ਦੇ ਮਹਿਲਾਂ 'ਚ ਜਿਹੜੇ ਹੰਟਿੰਗ ਸੀਨਸ ਵਗੈਰਾ ਦੇ ਹੁੰਦੇ ਉਹਦੇ ਸ਼ੇਰ ਦੇਖਿਆ ਜਿਹੜਾ ਫਿਰ ਇਸ ਤੋਂ ਬਾਅਦ ਸਰਕਸ ਸ਼ੇਰ ਦੇਖਿਆ ਅਤੇ ਜਿਹੜਾ ਸਰਕਸ 'ਚ ਸ਼ੇਰ ਦੇਖਿਆ ਸੀ ਉਹ ਜ਼ਰੂਰ ਅਸੀਂ ਜਿਹੜਾ ਪਹਿਲਾਂ 'ਚ ਹੰਟਿੰਗ ਸੀਨ ਸੀਗੇ ਸਾਨੂੰ ਉਹਦੇ ਵਰਗਾ ਲੱਗਦਾ ਸੀਗਾ ਜਿਹੜਾ ਲੇਕਿਨ ਮੇਰਾ ਕਹਿਣ ਦਾ ਮਤਲਬ ਇਹ ਸੀਗਾ ਕਿ ਵੀ ਜਿਹੜਾ ਹੈ ਸੀ ਤਾਂ ਉਹ ਸ਼ੇਰ ਹੀ ਲੇਕਿਨ ਉਹਦੇ ਅਲੱਗ ਅਲੱਗ ਫੋਰਮ 'ਚ ਅਲੱਗ ਅਲੱਗ ਮਤਲਬ ਉਹਨੂੰ ਬਣਾਇਆ ਗਿਆ ਸੀ ਅਤੇ ਮੈਨੂੰ ਉਸ ਵਕਤ ਇਹ ਅਹਿਸਾਸ ਹੋਇਆ ਕਿ ਵੀ ਜੇ ਪ੍ਰੇਮ ਸਿੰਘ ਤੂੰ ਕਲਾਕਾਰ ਬਣਨਾ ਅਤੇ ਤੈਨੂੰ ਆਪਣਾ ਸ਼ੇਰ ਜਿਹੜਾ ਹੈ ਸਿਰਜਣਾ ਪੈਣਾ ਜਿਹੜਾ ਤੂੰ ਇਸ ਇੰਸਪੀਰੇਸ਼ਨਸ ਨਾਲ ਮੈਂ ਜਿਹੜਾ ਹੈ ਕਾਲਜ ਆਫ ਆਰਟ 'ਚ ਗਿਆ ਸੀਗਾ ਜਿਹੜਾ ਅਤੇ ਕਾਲਜ ਆਫ ਆਰਟ 'ਚ ਜਦੋਂ ਮੈਂ ਗਿਆ ਅਤੇ ਉੱਥੋਂ ਕੁਝ ਕੋਲੋਂ ਮੈਂ ਪੇਂਟਿੰਗ ਕਰਨਾ ਸਿੱਖਿਆ ਕੁਝ ਕੋਲੋਂ ਪੇਂਟਿੰਗ ਦੇਖਣਾ ਸਿੱਖਿਆ ਜਿਹੜਾ ਅਤੇ ਇਹ ਸੀ ਅਤੇ ਨਾਲ ਹੀ ਉਸ ਵਕਤ ਮਿਊਜ਼ੀਅਮ ਦੇ ਮਿਊਜ਼ੀਅਮ ਹੁੰਦਾ ਸੀ ਅਤੇ ਉਹ ਮਿਊਜ਼ੀਅਮ 'ਚ ਜਿਹੜਾ ਹੈ ਅਸੀਂ ਪਹਿਲੀ ਵਾਰੀ ਗੰਧਾਰਾ ਸਕਲਪਚਰ ਦੇਖੇ ਮਿਨੀਏਚਰ ਪੇਂਟਿੰਗ ਸੀ ਉਹ ਦੇਖੀ ਅਤੇ ਨਾਲ ਹੀ ਜਿਹੜਾ ਹੈ ਕੰਟੈਂਪਰੇਰੀ ਪੇਂਟਿੰਗਸ ਵੀ ਸੀਗੀਆਂ ਜਿਹੜੀਆਂ ਉਸ ਵਕਤ ਅੱਧੇ ਪਾਸੇ ਮਿਊਜ਼ੀਅਮ ਹੁੰਦਾ ਸੀ ਅਤੇ ਅੱਧੇ ਪਾਸੇ ਸਾਡੀਆਂ ਕਲਾਸਾਂ ਲੱਗਦੀਆਂ ਸੀ ਜਿਹੜੀਆਂ ਸੋ ਇਸ ਤਰ੍ਹਾਂ ਮਤਲਬ ਜਿਹੜਾ ਹੈ ਮੇਰੀ ਜਰਨੀ ਸ਼ੁਰੂ ਹੋਈ ਜਿਹੜਾ ਹੈ ਅਤੇ ਇਹ ਜਰਨੀ ਜਿਹੜੀ ਹੈ ਫਿਰ ਮਤਲਬ 1965 ਦੇ ਵਿੱਚ ਜਾ ਕੇ ਇੱਕ ਕੈਲਕਟਾ
ਬੇਸਡ ਗੈਸਟਕਿਨ ਵਿਲੀਅਮਸ ਕੰਪਨੀ ਸੀਗੀ ਅਤੇ ਉਸ ਕੰਪਨੀ ਨੇ ਜਿਹੜਾ ਹੈ ਇੱਕ ਆਰਟ ਕੰਪੀਟੀਸ਼ਨ ਕਰਵਾਇਆ ਅਤੇ ਉਹ ਕੰਪੀਟੀਸ਼ਨ ਜਿਹੜਾ ਕਰਵਾਇਆ ਸੀ ਉਹ ਜਿੰਨੇ ਵੀ ਮੇਜਰ ਆਰਟ ਕਾਲਜਿਸ ਸੀਗੇ ਇੰਡੀਆ 'ਚੋਂ ਉਹਨਾਂ ਦੇ ਸਟੂਡੈਂਟਸ ਦੀਆਂ ਪੇਂਟਿੰਗਾਂ ਜਿਹੜੀਆਂ ਹੈ ਥਰੂ ਪ੍ਰਿੰਸੀਪਲ ਮੰਗਵਾਈਆਂ ਸੀ ਉਹਨਾਂ ਨੇ ਕਿ ਵੀ ਤੁਸੀਂ ਸਿਲੈਕਟ ਕਰਕੇ ਭੇਜੋ ਅਤੇ ਮੇਰੀ ਪੇਂਟਿੰਗ ਉਸ ਉਹਦੇ 'ਚ ਗਈ ਸੀ ਜਿਹੜਾ ਅਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਉੱਥੇ ਨਮਾਇਸ਼ ਹੋਈ ਨਮਾਇਸ਼ ਹੋਣ ਤੋਂ ਬਾਅਦ ਜਿਹੜਾ ਹੈ ਜਦੋਂ 1966 'ਚ ਕੈਲੰਡਰ ਛਪਿਆ ਉੱਥੇ ਅਤੇ ਉਹਦੇ 'ਚ ਉਹ 12 ਪੇਂਟਿੰਗਾਂ ਜਿਹੜੀਆਂ ਉਹਨਾਂ ਨੇ ਸ਼ਾਰਟਲਿਸਟ ਕੀਤੀਆਂ ਸੀ ਉਹਦੇ 'ਚ ਇੱਕ ਮੇਰੀ ਪੇਂਟਿੰਗ ਸੀ ਅਤੇ ਉਸਦਾ ਇਨਾਮ ਵੀ ਸਾਨੂੰ ਮਿਲਿਆ ਸੀ ਕੋਈ 350 ਰੁਪਇਆ ਅਤੇ 350 ਰੁਪਇਆ ਇਨਾਮ ਵੀ ਮਿਲਿਆ ਸੀ ਉਹਦਾ ਅਤੇ ਉਦੋਂ 350 ਰੁਪਇਆ ਸਾਡੇ ਕੋਲੋਂ ਖਰਚ ਹੀ ਨਹੀਂ ਹੁੰਦਾ ਸੀ ਕਈ ਮਹੀਨੇ ਅਸੀਂ ਲੱਗੇ ਰਹੇ ਖਰਚਣ ਵਾਸਤੇ ਅਤੇ ਲੇਕਿਨ ਜਦੋਂ ਕੈਲੰਡਰ ਛਪਿਆ ਛਪ ਕੇ ਮੇਰੇ ਕੋਲ ਆਇਆ ਅਤੇ ਉਸ ਕੈਲੰਡਰ ਦੇ ਸਾਹਮਣੇ ਇੱਕ ਥੋੜ੍ਹਾ ਟੈਕਸਟ ਲਿਖਿਆ ਹੋਇਆ ਸੀਗਾ ਅਤੇ ਵੀ ਇਹ ਜਿਹੜੇ 12 ਸਟੂਡੈਂਟ ਸ਼ਾਰਟ ਲਿਸਟ ਕੀਤੇ ਹੈ ਇਹ ਕਦੀ ਇੰਡੀਅਨ ਆਰਟ ਸੀਨ 'ਤੇ ਹੋਣਗੇ ਇਹ ਉਹਨਾਂ ਦੀ ਮਤਲਬ ਸੀਗੀ ਓਬਜ਼ਰਵੇਸ਼ਨ ਸੀਗੀਆਂ ਜਿਹੜੀਆਂ ਸੋ ਉਸ ਤੋਂ ਬਾਅਦ ਜਿਹੜਾ ਹੈ ਅਸੀਂ ਕਾਲਜ ਤੋਂ ਬਾਹਰ ਆ ਗਏ ਲੇਕਿਨ ਇਸ ਤੋਂ ਬਾਅਦ ਜਿਹੜੀ ਹੈ ਇਮੀਡੀਏਟਲੀ ਇਹ ਸੀਗਾ ਕਿ 1966 ਦੇ ਵਿੱਚ ਅਤੇ ਡਾਕਟਰ ਐੱਮ ਐੱਸ ਰੰਧਾਵਾ ਐਸ ਚੀਫ ਕਮਿਸ਼ਨਰ ਜਿਹੜਾ ਹੈ ਇੱਥੇ ਸੀਗੇ ਉਦੋਂ ਕਿਉਂਕਿ ਸਾਰਿਆਂ ਨੂੰ ਪਤਾ ਕਿ 1 ਨਵੰਬਰ 1966 ਨੂੰ ਜਿਹੜੀਆਂ ਹੈ ਬਾਈਫਰਕੇਸ਼ਨ ਹੋ ਗਈ ਸੀ ਅਤੇ ਚੰਡੀਗੜ੍ਹ ਜਿਹੜਾ ਯੂਨੀਅਨ ਟੈਰੀਟਰੀ ਡਿਕਲੇਅਰ ਕਰ ਦਿੱਤਾ ਗਿਆ ਸੀ ਅਤੇ ਡਾਕਟਰ ਐੱਮ ਐੱਸ ਰੰਧਾਵਾ ਜਿਹੜੇ ਹੈ ਉਸ ਵਕਤ ਪਹਿਲੇ ਚੀਫ ਕਮਿਸ਼ਨਰ ਚੰਡੀਗੜ੍ਹ ਦੇ ਬਣ ਕੇ ਆਏ ਸੀ ਅਤੇ 1966 'ਚ ਅਸੀਂ ਸ਼ੋਅ ਕੀਤਾ ਟੈਗੋਰ ਥੀਏਟਰ 'ਚ ਅਤੇ ਉਸ ਵਕਤ ਇਹ ਸੀਗਾ ਕਿ ਵੀ ਹੁਣ ਰੰਧਾਵਾ ਸਾਹਿਬ ਨੇ ਸ਼ੋਅ ਕਿਵੇਂ ਦਿਖਾਇਆ ਜਾਏ ਜਿਹੜਾ ਅਤੇ ਅਸੀਂ ਕੀ ਕੀਤਾ ਮੈਂ ਕੀ ਕੀਤਾ ਕਿ ਮੈਂ ਉਹਨਾਂ ਦੇ ਆਫਿਸ 'ਚ ਗਿਆ ਕਹਿੰਦੇ ਸੀ 3 ਵਜੇ ਮਿਲਦੇ ਹੈਗੇ 17 ਸੈਕਟਰ ਉਹ ਬੈਠਦੇ ਸੀਗੇ ਅਤੇ ਮੈਂ ਕਿਹਾ ਵੀ ਹੁਣ ਜਿਹੜਾ ਹੈ ਜਿਵੇਂ ਪ੍ਰੇਮ ਸਿੰਘ ਲਿਖਤਾ ਅਤੇ ਉਹਨਾਂ ਨੂੰ ਕੀ ਪਤਾ ਕੌਣ ਪ੍ਰੇਮ ਸਿੰਘ ਹੈ ਕਿ ਉੱਥੇ ਭੀੜ ਬਹੁਤ ਹੋ ਜਾਂਦੀ ਸੀ 3 ਵਜੇ ਜਿਹੜਾ ਹੈ ਅਤੇ ਮੈਂ ਮਤਲਬ ਛੋਟਾ ਜਿਹਾ ਨਾਲ ਆਰਟਿਸਟ ਵੀ ਲਿਖਤਾ ਉਹਨਾਂ ਨੇ ਅਤੇ ਜਿਸ ਤਰ੍ਹਾਂ ਹੀ ਮੈਂ ਅੰਦਰ ਸਲਿੱਪ ਭੇਜੀ ਤਾਂ ਉਹਨੇ ਕਿਹਾ ਮੁੰਡੇ ਨੂੰ ਬੁਲਾਓ ਜਿਹੜਾ ਕੌਣ ਅਤੇ ਮੈਂ ਗਿਆ ਉੱਥੇ ਅਤੇ ਉਹਨਾਂ ਨੇ ਮੈਂ ਦੱਸਿਆ ਕਿ ਦੱਸ ਇਸ ਤਰ੍ਹਾਂ ਮੇਰੀ ਨਿਵਾਸ ਚੱਲ ਰਹੀ ਹੈ ਟੈਗੋਰ ਥੀਏਟਰ 'ਚ ਜੇ ਤੁਸੀਂ ਆਓ ਤਾਂ ਸਾਨੂੰ ਚੰਗਾ ਲੱਗੇਗਾ ਜਿਹੜਾ ਉਹਨਾਂ ਕਿਹਾ ਅੱਛਾ ਮੈਂ ਆਵਾਂਗਾ ਇਹ ਕਹਿ ਕੇ ਮੈਂ ਆਪਣਾ ਸਾਈਕਲ ਚੁੱਕਿਆ ਅਤੇ ਮੈਂ ਆ ਰਿਹਾ ਸੀ ਅਤੇ ਮੈਂ ਦੇਖਿਆ ਕਿ ਵੀ ਸਾਈਕਲ ਮੇਰੇ ਮੈਂ ਹਾਲੇ ਸਾਈਕਲ 'ਤੇ ਆ ਹੀ ਰਿਹਾ ਸੀ ਅਤੇ ਮੇਰੇ ਨਾਲ ਪਹਿਲਾਂ ਗੱਡੀ ਜਿਹੜੀ ਹੈਗੀ ਹੈ ਟੈਗੋਰ ਥੀਏਟਰ ਪਹੁੰਚ ਗਈ ਸੀ ਜਿਹੜਾ ਅਤੇ ਮੈਂ ਵੀ ਹੋਰ ਤੇਜ਼ ਸਾਈਕਲ ਚਲਾ ਕੇ ਜਦੋਂ ਨੁਮਾਇਸ਼ ਦੇਖ ਰਹੇ ਸੀ ਤਾਂ ਮੈਂ ਉਹ ਤੱਕ ਪਹੁੰਚ ਗਿਆ ਸੀ ਉੱਥੇ ਜਿਹੜਾ ਅਤੇ ਉਹਨਾਂ ਨੇ ਮੇਰੀਆਂ 2 ਪੇਂਟਿੰਗਸ ਚੰਡੀਗੜ੍ਹ ਮਿਊਜ਼ੀਅਮ ਲਈ ਉਦੋਂ ਲੈ ਲਈਆਂ ਸੀ ਜਿਹੜੀਆਂ ਸੋ ਪੜ੍ਹਦੇ ਵੇਲੇ ਤੁਹਾਡੀਆਂ 2 ਤਸਵੀਰਾਂ ਮਤਲਬ ਇੱਕ ਆਰਟ ਪਨੇਸ਼ੀਅਰ ਵੱਲੋਂ ਸਿਲੈਕਟ ਹੋ ਕੇ ਮਿਊਜ਼ੀਅਮ ਦੀ ਪਰਮਾਨੈਂਟ ਕੁਲੈਕਸ਼ਨ 'ਚ ਚਲੀਆਂ ਜਾਣ ਅਤੇ ਉਸ ਵੇਲੇ ਮਤਲਬ ਇਹ ਸਟੂਡੈਂਟ ਮੈਂ ਸੋਚਦਾ ਇੱਕ ਅੱਛੀ ਪ੍ਰਾਪਤੀ ਸੀ ਜਿਹੜੀ ਇਹ ਮਤਲਬ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਜਿਹੜੀਆਂ ਮਤਲਬ ਰੀਇਨਫੋਰਸ ਕਰਦੀਆਂ ਰਹੀਆਂ ਜਿਹੜੀਆਂ ਅਤੇ ਇਹ ਸਿਲਸਿਲਾ ਚੱਲਦਾ ਰਿਹਾ ਕਾਲਜ ਆਫ ਆਰਟ ਤੋਂ ਬਾਹਰ ਆ ਗਏ ਅਸੀਂ ਅਤੇ ਬਾਹਰ ਆਉਣ ਤੋਂ ਬਾਅਦ ਜਿਹੜਾ ਹੈ ਉਹ ਦੁਨੀਆ ਹੁਣ ਵੱਖਰੀ ਸੀ ਕਿਉਂਕਿ ਉਹ ਕਾਲਜ 'ਚ ਤਾਂ ਬੜੀ ਪ੍ਰੋਟੈਕਸ਼ਨ ਸੀ ਗਾਈਡੈਂਸ ਸੀ ਹੈ ਨਾ ਅਤੇ ਲੇਕਿਨ ਹੁਣ ਇਹ ਸੀਗਾ ਕਿ ਵੀ ਸਭ ਤੋਂ ਵੱਡਾ ਚੈਲੰਜ ਇਹੀ ਸੀਗਾ ਕਿ ਹੁਣ ਆਪਣੇ ਆਪ ਨੂੰ ਜਿਹੜਾ ਹੈ ਮਤਲਬ ਕਿਵੇਂ ਪਹਿਚਾਣਿਆ ਜਾਏ ਪਹਿਚਾਣ ਕੇ ਜਿਹੜਾ ਹੈ ਅਤੇ ਉਸਦੀ ਪਹਿਚਾਣ ਨੂੰ ਕਿਵੇਂ ਰੰਗਾਂ 'ਚ ਬਦਲਿਆ ਜਾਏ ਜਿਹੜਾ ਅਤੇ ਜਿਹੜੇ ਮੇਰੇ ਸ਼ੁਰੂ ਦੇ ਮਤਲਬ ਪੇਂਟਿੰਗ ਸੀਗੀਆਂ ਜਿਹੜੀਆਂ ਹੈ ਅਤੇ ਉਹ ਮਤਲਬ ਇਸ ਤਰ੍ਹਾਂ ਦੀਆਂ ਸੀ ਰਾਜੇ ਰਾਣੀਆਂ ਅਤੇ ਹੋਰ ਇਸ ਤਰ੍ਹਾਂ ਦੀਆਂ ਫੋਕ ਟੇਲਸ ਲਾਈਫ ਨਾਲ ਜਿਹੜੀਆਂ ਤਲਕ ਰੱਖਦੀਆਂ ਸੀ ਜਿਹੜੀਆਂ ਤੁਸੀਂ ਅੱਜ ਅਸੀਂ ਦੇਖਾਂਗੇ ਜਿਹੜਾ ਹੈ ਅਤੇ ਇਸ ਦੇ ਦੌਰਾਨ ਹੀ ਮੈਨੂੰ ਮਤਲਬ ਗਵਰਨਮੈਂਟ ਆਫ ਇੰਡੀਆ ਜੋਬ ਵੀ ਮਿਲ ਗਈ ਸੀ ਮਿਨਿਸਟਰੀ ਆਫ ਇਨਫੋਰਮੇਸ਼ਨ ਐਂਡ ਬ੍ਰੋਡਕਾਸਟਿੰਗ 'ਚ ਅਤੇ ਉੱਥੇ ਮੈਂ ਫਿਰ 1 ਸਾਲ ਨੌਕਰੀ ਕੀਤੀ ਫਿਰ ਮੈਂ ਇੱਥੇ ਕਾਲਜ ਆਇਆ ਅਤੇ ਕਾਲਜ ਮੈਨੂੰ ਇਹਨਾਂ ਨੇ ਜੋਬ ਔਫਰ ਕਰਤੀ ਅਤੇ 1968 'ਚ ਮੈਂ ਆ ਕੇ ਕਾਲਜ ਜੁਆਇਨ ਕਰ ਲਿਆ ਸੀ ਜਿਹੜਾ ਹੈ ਅਤੇ ਉਸ ਤੋਂ ਬਾਅਦ ਜਿਹੜਾ ਹੈ ਮਤਲਬ ਤੀਸਰਾ ਦਹਾਕਾ ਸ਼ੁਰੂ ਹੁੰਦਾ ਅਤੇ
ਇਸ ਵੇਲੇ ਇੱਕ ਮਤਲਬ ਮੇਰੇ ਮਨ 'ਚ ਹੈ ਕਿ ਬਈ ਮਤਲਬ 67 ਤੋਂ ਬਾਅਦ ਮੈਂ ਆਪਣੇ ਆਪ ਨੂੰ ਐਕਸਪਲੋਰ ਕਰ ਰਿਹਾ ਸੀ, ਫਿਰ ਮਤਲਬ ਲਾਇਬ੍ਰੇਰੀ 'ਚ ਜਾਣਾ, ਬੈਠਣਾ, ਬੜੀਆਂ ਸਾਰੀਆਂ ਕਿਤਾਬਾਂ ਦੇਖੀਆਂ, ਅਤੇ ਕਿਤਾਬਾਂ ਦੇਖਣ ਤੋਂ ਬਾਅਦ ਇਹ ਲੱਗਿਆ ਕਿ ਵੀ ਜਿਹੜਾ ਆਰਟਿਸਟ ਹੈ, ਯਾਨੀ ਓਵਰ ਦੀ ਸੈਂਚਰੀ ਜਿਹੜਾ ਹੈ, ਬਹੁਤ ਜ਼ਿਆਦਾ ਐਮਫੈਸਿਸ ਦਿੱਤਾ ਹੋਇਆ ਹੈ ਫੇਸ਼ੀਅਲ ਫੀਚਰਸ 'ਤੇ, ਜੈਸਚਰਸ ਆਫ ਹੈਂਡ 'ਤੇ ਜਿਹੜਾ ਹੈ, ਅਤੇ ਇਹ ਵੀ ਮਨ 'ਚ ਖਿਆਲ ਆਇਆ ਕਿ ਵੀ ਅਗਰ ਇਹ ਨਾ ਹੋਣ ਤਾਂ ਕੀ ਫਿਰ ਵੀ ਪੇਂਟਿੰਗ ਬੰਦਾ ਕੋਈ ਕਰ ਸਕਦਾ? ਜਦੋਂ ਅਸੀਂ ਦੇਖਿਆ ਕਿ ਮਿਊਜ਼ੀਅਮ 'ਚ ਇੰਨੇ ਛੋਟੇ ਛੋਟੇ ਸਟੋਨ ਦੇ ਪੀਸਿਸ ਪਏ ਹੈਗੇ ਆ, ਉਹ ਆਪਣੇ ਇੱਕ ਪੂਰੀ ਸਮੇਂ ਦੀ ਗੱਲ ਕਹਿੰਦੇ ਹੈਗੇ ਆ ਜਿਹੜਾ, ਅਤੇ ਫਿਰ ਇਹ ਕਿਉਂ ਨਹੀਂ ਹੋ ਸਕਦਾ? ਅਤੇ ਉਹ ਟਾਈਮ ਸੀ ਕਿ ਫਿਰ ਜਦੋਂ ਇਹ ਇਮੇਜ ਆਫ ਵਰਲਡ ਵੂਮਨ ਜਿਹੜਾ ਹੈ ਮੇਰੇ ਜ਼ਹਿਨ 'ਚ ਆਇਆ ਜਿਹੜਾ ਹੈ, ਸੇ ਉਹ ਜਿਹੜੀ ਵਰਲਡ ਵੂਮਨ ਸੀ, ਮਤਲਬ ਉਹ ਇੱਕ ਤਰ੍ਹਾਂ ਦਾ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਉਹਦੇ 'ਚ ਸਕਲਪਚਰ ਰੈਸਕਿਊ ਗ੍ਰੇਸ ਹੈ, ਅਤੇ ਜਿਹੜੀ ਵੇਲ ਉਹਨੂੰ ਕਵਰ ਕਰਦੀ ਹੈ, ਅਤੇ ਉਹਦੀ ਮਤਲਬ ਡਿਜ਼ਾਇਰ ਵੀ ਹੈ, ਬਿਕੋਜ਼ ਇਨ ਇੰਡੀਅਨ ਵੂਮੈਨ ਡਜ਼ਨ ਡਿਜ਼ਾਇਰ ਟੂ ਰਿਵੀਲ ਹਰ ਸੈਲਫ ਮਚ ਜਿਹੜਾ ਹੈ, ਬਟ ਅੱਜ ਦੀ ਗੱਲ ਛੋੜੋ ਜਿਹੜਾ ਹੈ, ਹੈਂਜੀ। ਅਤੇ ਮੈਂ ਫਿਰ ਸਿਰਫ ਵੇਲ 'ਤੇ ਹੀ ਕੰਮ ਕੀਤਾ ਜਿਹੜਾ ਹੈ, ਅਤੇ ਜਦੋਂ ਮੈਂ ਵੇਲ 'ਤੇ ਕੰਮ ਕੀਤਾ, ਉਸ ਤੋਂ ਬਾਅਦ ਮੈਂ ਦਿੱਲੀ 'ਚ ਦੀ ਐਗਜੀਬਿਸ਼ਨ ਕੀਤੀ, ਗੇਵ ਮੀ ਲੋਟ ਆਫ ਰਿਕੋਗਨੀਸ਼ਨ ਜਿਹੜਾ ਐਜ਼ ਏ ਪੇਂਟਰ। ਫਿਰ ਉਸ ਤੋਂ ਬਾਅਦ ਹਾਲੇ ਮੈਂ ਕਰ ਹੀ ਰਿਹਾ ਸੀ ਕੰਮ ਜਿਹੜਾ ਹੈ, ਅਤੇ ਫਿਰ ਮਤਲਬ 1994 'ਚ ਜਿਹੜਾ ਹੈ, ਨਵੰਬਰ ਦੇ ਮਹੀਨੇ ਮੇਰਾ ਸ਼ੋਅ ਸੀ ਉੱਥੇ, ਨਵੰਬਰ 1984 'ਚ ਮੇਰਾ ਸ਼ੋਅ ਸੀਗਾ, ਐਂਡ ਥਰਡ ਜਾਂ ਫੋਰਥ ਵੀਕ ਦੇ ਵਿੱਚ, ਅਤੇ ਮੈਂ ਆਪਣੇ ਦੋਸਤਾਂ ਨੂੰ ਦੱਸਿਆ ਕਿ ਵੀ ਇਸ ਤਰ੍ਹਾਂ ਮੇਰਾ ਸ਼ੋਅ ਹੈ, ਅਤੇ ਉਹਨਾਂ ਨੇ ਸਾਰਿਆਂ ਨੇ ਐਡਵਾਈਸ ਕੀਤਾ ਕਿ ਵੀ ਡੋਂਟ ਗੋ ਦੇਅਰ, ਦ ਸਿਚੁਏਸ਼ਨ ਇਜ਼ ਨੋਟ ਫੇਵਰੇਬਲ। ਜਿਹੜੇ ਬੜਿਆਂ ਨੇ ਸਲਾਹ ਦਿੱਤੀ, ਬਹੁਤ ਨੇ ਇਹੀ ਸਲਾਹ ਦਿੱਤੀ ਕਿ ਨਾ ਜਾ ਜਿਹੜਾ ਹੈ, ਲੇਕਿਨ ਮੇਰਾ ਮਨ ਨਹੀਂ ਮੰਨਿਆ ਕਿ ਮੈਂ ਫਿਰ ਨਹੀਂ, ਮੈਂ ਜਾ ਕੇ ਸ਼ੋਅ ਕਰੂੰਗਾ। ਅਤੇ ਮੈਂ 1984 'ਚ ਉੱਥੇ ਗਿਆ ਜੀ, ਨਵੰਬਰ 'ਚ ਮੈਂ ਸ਼੍ਰੀ ਦੁਰਾਨੀ 'ਚ ਮੇਰਾ ਸ਼ੋਅ ਸੀਗਾ, ਮੈਂ ਸ਼ੋਅ ਕੀਤਾ, ਲੇਕਿਨ ਉਸ 8-10 ਦਿਨ ਦੇ ਅੰਦਰ ਜਿਹੜਾ ਮੈਂ ਦਿੱਲੀ 'ਚ ਘੁੰਮਿਆ ਜਾਂ, ਕਿਉਂਕਿ ਇਮੀਡੀਏਟਲੀ ਇਹ ਰਾਈਟਸ ਤੋਂ ਬਾਅਦ ਸੀਗਾ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈਗਾ, ਅਤੇ ਮਤਲਬ ਇਸ ਤਰ੍ਹਾਂ ਦੀ ਫਸਟ ਪਰਸਨ ਅਕਾਊਂਟ ਜਿਹੜਾ ਹੈ, ਅਤੇ ਜਾਂ ਕੁਛ ਇਸ ਤਰ੍ਹਾਂ ਦੀ ਜਗ੍ਹਾ ਵਿਜ਼ਿਟ ਕੀਤੀਆਂ ਜਾਂ ਲੋਕਾਂ ਨਾਲ ਗੱਲਾਂ ਹੋਈਆਂ ਜਿਹੜੀਆਂ, ਜਾਂ ਬੱਸਾਂ ਟੈਕਸੀਆਂ ਜਦੋਂ ਟਰੈਵਲ ਕੀਤਾ ਉਹਨਾਂ ਦੀ ਦੁਨੀਆ, ਅਤੇ ਉਹ ਸਾਰਾ ਕੁਛ ਸੁਣ ਕੇ ਜਿਹੜਾ ਹੈ ਮੈਂ ਨਮਾਇਸ਼ ਕਰਕੇ ਜਦੋਂ ਆਪਣੇ ਸਟੂਡੀਓ 'ਚ ਵਾਪਸ ਆਇਆ, ਤਾਂ ਫਿਰ ਉਹੀ ਜਿਹੜੀ ਹੈ ਮੇਰੇ ਸਟੂਡੀਓ ਦੀ ਸਾਇਲੈਂਸ 'ਚ ਉਹੀ ਜਿਹੜੀਆਂ ਕ੍ਰਾਈਜ਼ ਹੈਗੀਆਂ ਉਹ ਬਹੁਤ ਜ਼ਿਆਦਾ ਆਡੀਬਲ ਹੋ ਗਈਆਂ। ਅਤੇ ਫਿਰ ਮਤਲਬ ਇੱਕ ਵਕਤ ਆਇਆ ਕਿ ਜਦੋਂ ਜਿਹੜਾ ਹੈ ਮੈਨੂੰ ਮਤਲਬ ਇੰਕ ਅਤੇ ਸ਼ਾਹੀ ਜਿਹੜਾ ਇੰਕ ਅਤੇ ਪੈੱਨ ਜਿਹੜਾ ਹੈ ਮਤਲਬ ਚੱਕਣਾ ਪਿਆ, ਅਤੇ ਉਹ ਫਿਰ ਮੈਂ ਸਾਰਾ ਜਿਹੜਾ ਹੈ ਤਰਾਸਦੀ ਸੀ, ਮਤਲਬ ਇੱਕ ਤਰ੍ਹਾਂ ਦੀ ਉਹ ਵਰਲਡ ਵੂਮੈਨ ਦੇ ਥਰੂ ਹੀ ਮੈਂ ਜਿਹੜਾ ਹੈ, ਅਤੇ ਉਹ ਵਰਲਡ ਵੂਮੈਨ ਲੈਣ ਦਾ ਇੱਕ ਮਕਸਦ ਮੇਰਾ ਇਹ ਵੀ ਸੀ, ਕਿਉਂਕਿ ਬਈ ਔਰਤ ਜਿਹੜੀ ਹੈਗੀ ਆ ਉਹ ਜੀਵਨ ਨੂੰ ਜਨਮ ਦਿੰਦੀ ਹੈ ਜਿਹੜਾ ਹੈ, ਅਤੇ ਜਿੰਨੀ ਸ਼ਿੱਦਤ ਨਾਲ ਉਹ ਇੱਕ ਉਸਦੇ ਦੁੱਖ ਨੂੰ ਜਾਂ ਉਸਦੇ ਮਰਨ ਦੇ ਦੁੱਖ ਨੂੰ ਮਤਲਬ ਮਹਿਸੂਸ ਕਰ ਸਕਦੀ ਹੈ, ਮੈਨੂੰ ਲੱਗਦਾ ਨਹੀਂ ਸੀ ਕਿ ਹੋਰ ਕੋਈ ਕਰ ਸਕਦਾ ਹੈਗਾ। ਇਸ ਦੇ ਵਿੱਚ ਇਹ ਮੈਂ ਸਾਰਾ ਫਿਰ ਮਤਲਬ 1984 'ਤੇ ਇਸ ਸੀਰੀਜ਼ ਨੂੰ ਮੈਂ ਨਾਮ ਹੀ ਦਿੱਤਾ ਸੀ ਇਮੇਜਿਸ ਫਰੋਮ ਦਾ ਸਕਾਰਡ ਸਿਟੀ ਕਰਕੇ। ਅਤੇ ਜਦੋਂ ਮੈਂ ਮਤਲਬ ਨਮਾਇਸ਼ ਲਗਾਈ, ਜਦੋਂ ਚੰਡੀਗੜ੍ਹ 'ਚ ਅਸੀਂ ਨਮਾਇਸ਼ ਲਗਾਈ, ਅਤੇ ਗਵਰਨਮੈਂਟ ਦੀਆਂ ਸੀਕ੍ਰੇਟ ਏਜੰਸੀ ਜਿਹੜੀਆਂ ਹੈਗੀਆਂ, ਦੇ ਸਟਾਰਟਡ ਕੀਪਿੰਗ ਸਟ੍ਰਿਕਟ ਵਿਜ਼ਾਈਲ ਔਨ ਮੀ। ਅਤੇ ਉਸ ਤੋਂ ਬਾਅਦ ਮੈਂ ਇਹ ਸ਼ੋਅ ਜਿਹੜਾ ਹੈ ਦਿੱਲੀ ਲੈ ਕੇ ਗਿਆ, ਨਾ ਕਲਕੱਤੇ ਲੈ ਕੇ ਗਿਆ। ਕਲਕੱਤੇ ਬੜਾ ਅੱਛਾ ਸੀ, ਉਹਨਾਂ ਨੇ ਮੇਰੀ ਆਲ ਇੰਡੀਆ ਰੇਡੀਓ 'ਚ ਇੰਟਰਵਿਊ ਫਿਕਸ ਕਰ ਲਈ, ਸਾਰਾ ਕੁਛ ਜਿਹੜਾ ਹੈ ਨਾ। ਤੋ ਨੈਕਸਟ ਡੇ ਜਦੋਂ ਰਿਵਿਊਜ਼ ਆਏ, ਤਾਂ ਉਹਨੇ ਲਿਖਤਾ ਸਕਾਰਡ ਸਿਟੀ ਇਨ ਬਲੈਕ ਐਂਡ ਵਾਈਟ ਇਮੇਜਿਸ ਆਫ ਮਸੈਕ ਦਿਸ ਐਂਡ ਦੈਟ ਜਿਹੜਾ ਹੈ ਲਿਖ ਕੇ, ਜਦੋਂ ਮੈਂ ਸ਼ਡਿਊਲ ਟਾਈਮ 'ਤੇ ਮੈਂ ਆਲ ਇੰਡੀਆ ਰੇਡੀਓ ਪਹੁੰਚਿਆ ਉੱਥੇ, ਅਤੇ ਦੇ ਰਿਫਿਊਜ਼ ਟੂ ਇੰਟਰਵਿਊ ਮੀ। ਫਿਰ ਉਹਨਾਂ ਨੇ ਮੇਰੀ ਇੰਟਰਵਿਊ ਜਿਹੜੀ ਹੈ ਕੈਂਸਲ ਕਰ ਦਿੱਤੀ ਜਿਹੜਾ ਹੈ, ਫਿਰ ਮੈਂ ਵਾਪਸ ਆ ਗਿਆ ਜਿਹੜਾ ਹੈ। ਅਤੇ ਉਸ ਤੋਂ ਬਾਅਦ ਮੈਂ ਫਿਰ ਇਹ ਮਤਲਬ ਦਿੱਲੀ 'ਚ ਵੀ ਦਿਖਾਈਆਂ ਡਰਾਇੰਗਾਂ, ਮੁੰਬਈ 'ਚ ਵੀ ਦਿਖਾਈਆਂ ਜਿਹੜੀਆਂ, ਅਤੇ ਇਸ ਤੋਂ ਬਾਅਦ ਮੈਂ ਫਿਰ ਮਤਲਬ 1984 ਤੋਂ ਬਾਅਦ ਇਹ ਕਰਨ ਤੋਂ ਬਾਅਦ ਫਿਰ ਮਤਲਬ ਜਿਹੜੀ ਹੈ ਸਿਚੁਏਸ਼ਨ ਜਿਹੜੀ ਪੰਜਾਬ ਦੀ ਬਦਲਦੀ ਰਹੀ, ਬਦਲਣ ਦੇ ਨਾਲ ਕੰਮ 'ਚ ਵੀ ਮੇਰੇ ਬਦਲਾਅ ਆਉਂਦਾ ਰਿਹਾ ਜਿਹੜਾ ਹੈ। ਫਿਰ ਮਤਲਬ 1990 ਦਾ ਇੱਕ ਵਰ੍ਹਾ ਆਇਆ ਜਿਹੜਾ ਹੈ, ਜਦੋਂ
ਮਤਲਬ ਵਰਲਡ 'ਚ ਜਿਹੜਾ ਹੈ ਵੈਨ ਗੋਗ ਇੱਕ ਆਰਟਿਸਟ ਹੋਇਆ, ਤੁਸੀਂ ਸ਼ਾਇਦ ਸੁਣਿਆ ਹੋਣਾ ਉਹਦਾ ਨਾਮ, ਉਹਦੀ ਡੈਥ ਸੈਂਟੀਨਰੀ ਮਨਾਈ ਜਾ ਰਹੀ ਸੀ ਅਤੇ ਫਿਰ ਉਸ ਡੈਥ ਸੈਂਟੀਨਰੀ 'ਚ ਜਿਹੜਾ ਹੈ ਇੱਕ ਤਾਂ ਵੈਸੇ ਹੀ ਸਾਡੇ ਪੜ੍ਹਦੇ ਵੇਲੇ ਤਾਂ ਬੜਾ ਫੇਵਰੇਟ ਸੀ ਅਸੀਂ ਲਸਟ ਫੋਰ ਲਾਈਫ, ਉਹਦਾ ਇਰਵਿੰਗ ਸਟੋਨ ਦਾ ਲਿਖਿਆ ਹੋਇਆ ਪੜ੍ਹਿਆ ਵੀ ਸੀ, ਅਤੇ ਜਦੋਂ ਇਹ ਡੈਥ ਸੈਂਟੀਨਰੀ ਆਈ ਤਾਂ ਫਿਰ ਦੁਬਾਰਾ ਮਨ ਕੀਤਾ ਗਿਆ ਇਹ ਆਰਟਿਸਟ ਬਾਰੇ ਹੋਇਆ। ਅਤੇ ਮਤਲਬ ਕਾਲਜ ਆਫ ਆਰਟ ਸੀ ਮੈਂ, ਲਾਇਬ੍ਰੇਰੀ ਸਾਡੀ ਡਿਸਪੋਜ਼ਲ 'ਤੇ ਸੀ, ਜਿੰਨੀਆਂ ਵੀ ਬੁੱਕਸ ਸੀਗੀਆਂ ਜਿੱਥੋਂ ਵੀ ਇਨਫੋਰਮੇਸ਼ਨ ਲੈ ਸਕਦੀ ਸੀ ਅਤੇ ਮੈਂ ਉਹਦੇ ਬਾਰੇ ਪੜ੍ਹਿਆ, ਅਤੇ ਮਤਲਬ ਇੱਕ ਮੂਮੈਂਟ 'ਤੇ ਹੋਇਆ ਕਿ ਵੀ ਇਹ ਤਾਂ ਮੇਰੇ ਨਾਲ ਹੀ ਹੈ। ਫਿਰ ਮੈਂ ਕਿਹਾ ਸੀ ਵੀ ਜੇ ਮੇਰੇ ਨਾਲ ਹੈ ਤਾਂ ਮੈਂ ਇਹਨੂੰ ਕਿਉਂ ਨਾ ਪੇਂਟ ਕਰਾਂ। ਫਿਰ ਮੈਂ ਇੱਕ ਤਰ੍ਹਾਂ ਦੀ ਇਮੈਜਿਨਰੀ ਫਲਾਈਟ ਲੈ ਕੇ ਮੈਂ ਉਹਦੇ ਟਾਈਮ 'ਚ ਗਿਆ, ਕਿਉਂਕਿ ਉਹਦਾ ਪੀਰੀਅਡ ਹੈਗਾ 1853 ਤੋਂ 1890, ਔਰ ਉਹਨੂੰ ਇਸ ਤਰ੍ਹਾਂ ਮਿਲਿਆ ਜਿਵੇਂ ਉਹ ਜਿੰਦਾ ਸੀ। ਫਿਰ ਆਪਣੇ ਆਪ ਨੂੰ ਉੱਥੇ ਪ੍ਰੈਜੈਂਟ ਕਰਕੇ ਮੈਂ ਮਤਲਬ ਇਮੈਜਿਨਰੀ, ਫਿਰ ਉਸਦੇ ਉੱਤੇ ਮੈਂ ਇੱਕ ਸੀਰੀਜ਼ ਆਫ ਪੇਂਟਿੰਗਸ ਬਣਾਈਆਂ ਜਿਹੜੀਆਂ ਹੈ, ਅਤੇ ਜਿਹੜੀ ਪੇਂਟਿੰਗ ਦੇ ਉਹਦੇ 'ਚੋਂ ਇੱਕ ਪੇਂਟਿੰਗ ਜਿਹੜੀ ਹੈ ਨੈਸ਼ਨਲ ਗੈਲਰੀ ਆਫ ਮਾਡਰਨ ਆਰਟ 'ਚ ਹੈ, ਅਤੇ ਜਦੋਂ ਮਤਲਬ ਸਾਡੀ ਬੜੀ ਫੇਮਸ ਆਰਟ ਕ੍ਰਿਟਿਕ ਐਂਡ ਕਿਊਰੇਟਰ ਹੈਗੀ ਹੈ ਗੀਤਾ ਕਪੂਰ, ਅਤੇ ਜਦੋਂ ਉਹਨੇ ਐਗਜੀਬਿਸ਼ਨ ਕਿਊਰੇਟ ਕੀਤੀ ਇੱਕ ਮਤਲਬ 100 ਈਅਰਸ ਆਫ ਮਾਡਰਨ ਆਰਟ ਇਨ ਇੰਡੀਆ 1890 ਤੋਂ 1990 ਤੱਕ ਜਿਹੜਾ ਹੈ, ਸ਼ੀ ਇਨਕਲੂਡਿਡ ਮਾਈ ਪੇਂਟਿੰਗ ਇਨ ਦੈਟ। ਅਤੇ ਉਹ ਪਹਿਲੀ ਵਾਰੀ ਸੀ ਕਿ ਮਤਲਬ ਜਿਹੜੇ ਕਲਾਕਾਰ ਨੂੰ ਅਸੀਂ ਪੜ੍ਹ ਕੇ ਜਾਂ ਦੇਖ ਕੇ ਮਤਲਬ ਆਪਣੇ ਆਪ ਨੂੰ ਲਿਖਾ ਰਿਹਾ ਜਿਹੜਾ ਹੈ, ਉਹਨਾਂ ਦੇ ਨਾਲ ਜਿਹੜਾ ਹੈ ਕੰਮ ਲੱਗਿਆ ਜਿਹੜਾ ਹੈ। ਅਤੇ ਉਹਦੇ 'ਚੋਂ ਕੁਛ ਨਾਂ ਜਿਹੜੇ ਹੈ ਮਤਲਬ ਅਮਰਤਾ ਸ਼ੇਰਗਿੱਲ ਸੀ, ਰਵਿੰਦਰ ਨਾਥ ਟੈਗੋਰ ਸੀ, ਅਭਿਨੰਦਰ ਨਾਥ ਸੀਗੇ, ਨੰਦ ਲਾਲ ਬੋਸ ਸੀਗੇ, ਜੈਮਨੀ ਰਾਏ ਸੀ, ਸਲੋਜ ਮੁਖਰਜੀ ਸੀ, ਰਾਮ ਕਿੰਕਰ ਬੈਸ ਸੀ। ਸੋ ਇਹਨਾਂ ਦੀ ਸੰਗਤ ਜਦੋਂ ਸਾਡਾ ਕੰਮ ਲੱਗਿਆ ਜਿਹੜਾ ਹੈ ਅਤੇ ਬੜਾ ਚੰਗਾ ਲੱਗਿਆ ਜਿਹੜਾ ਹੈ, ਅਤੇ ਮੈਨੂੰ ਫਿਰ ਆਦਮੀ ਪਿੱਛੇ ਜਾਂਦਾ ਹੈ ਕਿ ਵੀ ਹਾਂ ਮੈਂ ਉੱਥੋਂ ਚੱਲਿਆ ਸੀ, ਇੱਥੇ ਪਹੁੰਚ ਗਿਆ ਮੈਂ ਜਿਹੜਾ ਹੈ, ਅਤੇ ਹੁਣ ਜਿਹੜਾ ਹੈ ਉਹ ਫਿਰ ਮਤਲਬ ਇੱਕ ਤਰ੍ਹਾਂ ਦੀ ਰੀਇਨਫੋਰਸ ਹੁੰਦਾ ਜਾ ਰਿਹਾ ਸੀ ਸਾਰਾ ਕੁਛ, ਮਤਲਬ ਜਿੰਨਾ ਅਸੀਂ ਇਹੋ ਜਿਹਾ ਕੁਛ ਹੁੰਦਾ ਸੀ ਓਨੀ ਹੋਰ ਜ਼ਿਆਦਾ ਪੈਸ਼ਨ ਵੱਧ ਜਾਂਦਾ ਸੀ, ਕਿਉਂਕਿ ਮੈਂ ਮਤਲਬ ਜ਼ਿੰਦਗੀ ਦੇ 4-5 ਲਫ਼ਜ਼ ਜਿਹੜੇ ਹੈ ਮੇਰੇ ਬਹੁਤ ਨਜ਼ਦੀਕ ਰਹੇ ਹੈਗੇ ਜਿਹੜੇ ਹੈ, ਪਹਿਲਾਂ ਤਾਂ ਪੈਸ਼ਨ ਸੀਗਾ, ਅਤੇ ਦੂਸਰਾ ਜਿਹੜਾ ਹੈ ਕਮਿਟਮੈਂਟ ਜਿਹੜੀ ਹੈ, ਅਤੇ ਤੀਸਰਾ ਜਿਹੜਾ ਹੈ ਕੰਪੀਟੈਂਸ, ਚੌਥਾ ਜਿਹੜਾ ਹੈਗਾ ਕੰਸਿਸਟੈਂਸੀ ਜਿਹੜਾ ਹੈ, ਅਤੇ ਪੰਜਵਾਂ ਜਿਹੜਾ ਹੈ ਕੰਟੀਨਿਊਟੀ ਹੈ। ਸੋ ਇਹ ਜਿਹੜਾ ਪੈਸ਼ਨ ਕੰਪੀਟੈਂਸ, ਅਤੇ ਇਹ ਲਫ਼ਜ਼ ਜਿਹੜੇ ਹੈ ਮੇਰੇ ਮਤਲਬ ਜੀਵਨ ਦਾ ਹਿੱਸਾ ਰਹੇ ਹੈ ਹੁਣ ਵੀ ਹੈਗੇ ਜਿਹੜਾ ਹੈ, ਹੁਣ ਵੀ ਮੈਂ ਉਸੀ ਇਸ ਇਹਨਾਂ ਦੇ ਉਸ 'ਤੇ ਜਿਹੜਾ ਹੈ ਚੱਲ ਰਿਹਾ, ਇਸੀ ਉਸ ਨਾਲ ਹੀ ਚੱਲ ਰਿਹਾ ਜਿਹੜਾ ਹੈ। ਅਤੇ ਕਿਉਂਕਿ ਮੈਂ ਜ਼ਿਆਦਾ ਟਾਈਮ ਵੀ ਨਹੀਂ ਲੈਣਾ ਚਾਹੁੰਦਾ ਕਿ ਆਪਾਂ ਇਹ ਸਾਰਾ ਕੁਛ ਦੇਖਣਾ ਵੀ ਹੈਗਾ ਜਿਹੜਾ ਹੈ, ਤਾਂ ਇਸ ਕਰਕੇ ਜਿਹੜਾ ਹੈ ਵਰਲਡ ਵੂਮੈਨ ਤੋਂ ਬਾਅਦ ਜਿਹੜਾ ਹੈਗਾ ਫਿਰ ਇੱਕ ਇਸੀ 1994 'ਚ ਜਦੋਂ ਵੈਨ ਗੋਗ ਦੀ ਮੈਂ ਸੀਰੀਜ਼ ਕਰ ਲਈ, ਅਤੇ ਉਸ ਤੋਂ ਬਾਅਦ ਜਦੋਂ ਮੈਂ ਮਤਲਬ ਆਪਣੇ ਸਟੂਡੀਓ 'ਚ ਬੈਠਾ ਅਤੇ ਮੈਨੂੰ ਮਤਲਬ ਆਪਣਾ ਹਾਲੇ ਕੋਂਟੈਂਪਲੇਟ ਕਰ ਰਿਹਾ ਸੀ, ਅਤੇ ਕੋਂਟੈਂਪਲੇਟ ਕਰਦੇ ਕਰਦੇ ਇਹ ਆਇਆ ਕਿ ਵੀ ਪ੍ਰੇਮ ਸਿੰਘ ਜਿਹੜਾ ਹੈ, ਵਾਈ ਨੋਟ ਥਿੰਕ ਯੂਅਰ ਸੈਲਫ ਐਜ ਦੀ ਫਸਟ ਮੈਨ ਔਨ ਦਿਸ ਪਲੈਨਟ ਐਂਡ ਸਟਾਰਟ ਫਰੋਮ ਦੇਅਰ। ਸੋ ਦੀ ਆਈਡੀਆ ਵਾਜ਼ ਟੂ ਅਨਲਰਨ ਆਲ ਦੈਟ ਐਂਡ ਗੋਇੰਗ ਟੂ ਦਾ ਵੈਰੀ ਬੇਸਿਕ ਰੂਟਸ। ਅਤੇ ਉੱਥੇ ਫਿਰ ਮੈਂ ਜਦੋਂ ਗਿਆ ਅਤੇ ਮੈਂ ਕਿਹਾ ਸੀ ਮੈਂ ਹੁਣ ਪੇਂਟ ਕਿਵੇਂ ਕਰਾਂਗਾ ਜਿਹੜਾ, ਅਤੇ ਪੇਂਟ ਜਿਹੜਾ ਹੈ ਫਿਰ ਵਾਟਰ ਪਾਣੀ ਜਿਹੜਾ ਸੀਗਾ, ਅਤੇ ਮੈਂ ਸੋਚਿਆ ਕਿ ਮੈਂ ਹੁਣ ਤੱਕ ਤਾਂ ਸਿਆਹੀ ਜਾਂ ਰੰਗ ਯੂਜ ਕਰਦਾ ਆਇਆ ਜਿਹੜਾ ਹੈ ਬ੍ਰੱਸ਼ ਦੇ ਨਾਲ ਜਿਹੜਾ ਹੈ, ਲੇਕਿਨ ਮੈਂ ਬ੍ਰੱਸ਼ ਜਿਹੜਾ ਹੈ ਪਾਣੀ ਦੇ ਨਾਲ ਯੂਜ ਕਰਦਾ ਜਿਹੜਾ, ਤਾਂ ਮੈਂ ਮਤਲਬ ਮੱਗ ਰੱਖ ਲਿਆ ਪਾਣੀ ਦਾ, ਬ੍ਰੱਸ਼ ਨੂੰ ਉਹਦੇ 'ਚ ਡੁਬੋ ਲਿਆ, ਅਤੇ ਜਿਹੜੀ ਫੀਲਿੰਗ ਮੇਰੇ ਅੰਦਰ ਸੀ ਅਤੇ ਮੈਂ ਉਹ ਫੀਲਿੰਗ ਜਿਹੜੀ ਹੈ ਵਾਈਟ ਕਾਗਜ਼ 'ਤੇ ਜਿਹੜਾ ਹੈ, ਪਰ ਹੁਣ ਉਹ ਨਜ਼ਰ ਨਹੀਂ ਆਉਂਦਾ ਸੀ ਜਿਹੜਾ, ਜੇ ਵੀ ਇਹ ਮੈਂ ਜਿਹੜਾ ਬਣਾਇਆ ਹੈਗਾ ਮੈਂ ਨਜ਼ਰ ਤਾਂ ਆਉਂਦਾ ਨਹੀਂ ਹੈ। ਫਿਰ ਮੈਂ ਕੀ ਕੀਤਾ ਕਿ ਮੈਂ ਇਹੋ ਜਿਹੀ ਜਗ੍ਹਾ ਬੈਠ ਗਿਆ ਜਿੱਥੇ ਰੋਸ਼ਨੀ ਜ਼ਿਆਦਾ ਆ ਰਹੀ ਸੀ ਜਿਹੜਾ, ਫਿਰ ਉਹ ਰੋਸ਼ਨੀ 'ਤੇ ਜਦੋਂ ਬੈਠ ਕੇ ਉੱਥੇ ਮੈਂ ਬਣਾਇਆ ਜਦੋਂ ਹੈ, ਫਿਰ ਜਦੋਂ ਮੈਂ ਆਪਣੀ ਜੋ ਫੀਲਿੰਗ ਜਦੋਂ ਐਕਸਪ੍ਰੈਸ ਕੀਤੀ ਤਾਂ ਉਹ ਕਿਤੇ ਕਿਤੇ ਪਾਣੀ ਚਮਕਦਾ ਸੀਗਾ ਜਿਹੜਾ। ਫਿਰ ਇਹ ਸੀਗਾ ਵੀ ਹੁਣ ਜੋ ਮੈਂ ਇਹ ਫੀਲਿੰਗ ਐਕਸਪ੍ਰੈਸ ਕੀਤੀ ਹੈ ਇਹਨੂੰ ਕੰਕਰੀਟੀ ਮਤਲਬ ਕੰਕਰੀਟਾਈਜ਼ ਕਿਵੇਂ ਕੀਤਾ ਜਾਏ ਜਿਹੜਾ।
ਫਿਰ ਮਤਲਬ ਉਸ ਵਕਤ ਜਿਹੜਾ ਹੈ ਮੈਂ ਇਨਕ ਦਾ ਸਹਾਰਾ ਲਿਆ ਜਿਹੜਾ ਅਤੇ ਮੈਨੂੰ ਜਿੱਥੇ ਲੱਗਦਾ ਸੀ ਕਿ ਇੱਥੇ ਪਾਣੀ ਜ਼ਿਆਦਾ ਹੈਗਾ ਅਤੇ ਮੈਂ ਉੱਥੇ ਜਿਹੜਾ ਕਿ ਟੱਚ ਕਰਕੇ ਦੇਖਿਆ ਜਦੋਂ ਹੀ ਮੈਂ ਟੱਚ ਕੀਤਾ ਉਹ ਜਿਹੜੀ ਫੋਮ ਹੈ ਉਹ ਮਤਲਬ ਵੈਟ ਪੈਸੇਜ ਸਾਰੀ ਟਰੈਵਲ ਕਰਕੇ ਇਨਕ ਜਿਹੜੀ ਹੈਗੀ ਹੈ ਜਿਹੜੀ ਮੇਰੀ ਫੀਲਿੰਗ ਸੀ ਉਹ ਫੀਲਿੰਗ ਜਿਹੜੀ ਹੈ ਉਸ 'ਤੇ ਰਿਕਾਰਡ ਹੋ ਗਈ ਜਿਹੜਾ ਅਤੇ ਇਹੀ ਜਿਹੜੇ ਕੰਮ ਹੈਗੇ ਅਤੇ ਮੈਂ ਇਹਦੇ 'ਚ ਬਹੁਤ ਸਾਰਾ ਕੰਮ ਕੀਤਾ ਜਿਹੜਾ ਹੈ ਫਿਰ 1994 ਦੇ ਅੰਦਰ ਇੱਕ ਲਲਿਤ ਕਲਾ ਅਕੈਡਮੀ ਵਰਲਡ ਆਰਟ ਐਗਜੀਬਿਸ਼ਨ ਲਗਾਉਂਦੀ ਹੈ ਹਰ 3 ਸਾਲਾਂ ਬਾਅਦ ਜਿਹੜਾ ਉਹਨੂੰ ਅਸੀਂ ਟਨਾਲੇ ਇੰਡੀਆ ਇੰਟਰਨੈਸ਼ਨਲ ਐਗਜੀਬਿਸ਼ਨ ਕਹਿੰਦੇ ਹਾਂ ਅਤੇ ਉਹਦੇ 'ਚ ਹੁੰਦਾ ਕਿ ਪਹਿਲੇ ਇੰਡੀਅਨ ਜਿਊਰੀ ਹੁੰਦੀ ਹੈ ਉਹ ਇੰਡੀਅਨ ਪਾਰਟੀਸਪੈਂਟਸ ਜਿਹੜੀ ਹੈ ਸ਼ਾਰਟ ਲਿਸਟ ਕਰਦੀ ਹੈ ਕਿ ਵੀ ਕਿਹਨਾਂ ਨੇ ਰਿਪ੍ਰਜੈਂਟ ਕਰਨਾ ਇਸ ਵਕਤ ਕੰਟਰੀ ਨੂੰ ਅਤੇ ਮੈਂ ਉਹੀ ਕੰਮ ਉਹਨਾਂ ਨੂੰ ਉਹ ਭੇਜਿਆ ਜਿਹੜਾ ਬਹੁਤ ਛੋਟੇ ਛੋਟੇ ਗਾਣ ਸੀਗੇ ਜਿਹੜੇ ਹੈ 8-10 ਇੰਚ ਦੇ 10-12 ਇੰਚ ਦੇ ਇਸ ਤੋਂ ਵੱਧ ਨਹੀਂ ਸੀਗੇ ਜਿਹੜੇ ਅਤੇ ਉਹ ਮੈਂ ਸਬਮਿਟ ਕੀਤੇ ਅਤੇ ਉਹਨਾਂ ਨੇ ਉਹਦੇ 'ਚੋਂ 3 ਸ਼ਾਰਟ ਲਿਸਟ ਕਰਕੇ ਇੰਡੀਅਨ ਸੈਕਸ਼ਨ ਦੇ ਵਿੱਚ ਡਿਸਪਲੇ ਕੀਤੇ ਜਿਹੜਾ ਫਿਰ ਇਸ ਤੋਂ ਬਾਅਦ ਇੱਕ ਇੰਟਰਨੈਸ਼ਨਲ ਜਿਊਰੀ ਹੁੰਦੀ ਹੈ ਜਿਹੜੀ ਹੈ ਉਹ ਜਿਊਰੀ 'ਚ ਮਤਲਬ ਇੱਕ ਵਿਲੀਅਮ ਲੀਬਰਮੈਨ ਕਰਕੇ USA ਦਾ ਜਿਹੜਾ ਇੰਸਟਾਲੇਸ਼ਨ ਦਾ ਬੜਾ ਐਕਸਪਰਟ ਸੀਗਾ ਉਹ ਸੀ ਅਤੇ ਦੂਸਰਾ ਇੱਕ ਡੋਗ ਹਾਲ ਕਰਕੇ ਆਸਟ੍ਰੇਲੀਆ ਤੋਂ ਸੀ ਅਤੇ ਤੀਸਰੇ ਆਪਣੇ ਇੱਕ ਇੰਡੀਅਨ ਜੱਜ ਸੀਗੇ ਸਤੀਸ਼ ਗੁਜਰਾਲ ਜਿਹੜਾ ਅਤੇ ਇਹ 3 ਸੀਗੇ ਜਿਨ੍ਹਾਂ ਨੇ 10 ਅਵਾਰਡ ਜਿਹੜੇ ਹੈ ਉਸ ਵਰਲਡ ਆਰਟ ਐਗਜੀਬਿਸ਼ਨ 'ਚ ਜਿਹਦੇ ਵਿੱਚ ਕੋਈ ਕਮ ਸੇ ਕਮ 47 ਜਾਂ 48 ਕੰਟਰੀ ਪਾਰਟੀਸਪੇਟ ਕਰ ਰਹੇ ਸੀਗੇ ਅਤੇ ਫਿਰ ਮੈਨੂੰ ਫੋਨ ਆਇਆ ਸੈਕਰਟਰੀ ਦਾ ਕਿ ਹੁਣ ਜਿਊਰੀ ਦੀ ਰਿਪੋਰਟ ਆਈ ਹੈ ਅਤੇ UR ਵਨ ਆਫ ਦੀ 9 ਅਵਾਰਡ ਵਿਨਰਸ ਜਿਹੜਾ ਅਤੇ ਮਿਸਿਜ ਨੇ ਮੈਨੂੰ ਪੁੱਛਿਆ ਉਸ ਵਕਤ ਕਿ ਕਿਹਦਾ ਫੋਨ ਆਇਆ ਸੀ ਮੈਂ ਕਿਹਾ ਦਿੱਲੀ ਤੋਂ ਆਇਆ ਸੀ ਹੈ ਨਾ ਫੋਨ ਆਇਆ ਸੀ ਕਿਸੇ ਦਾ ਜਿਹੜਾ ਹੈ ਮੈਂ ਕਿਹਾ ਪਤਾ ਇੱਕ ਗੱਲ ਦੱਸ ਜੇ ਮੈਨੂੰ ਟਨਾਲੇ ਅਵਾਰਡ ਮਿਲ ਜੇ ਤੈਨੂੰ ਕਿਹੋ ਜਿਹਾ ਲੱਗੇਗਾ ਕਹਿੰਦੀ ਮੈਨੂੰ ਬਹੁਤ ਅੱਛਾ ਲੱਗੇਗਾ ਮੈਂ ਕਿਹਾ ਵੀ ਮੈਨੂੰ ਮਿਲ ਗਿਆ ਜਿਹੜਾ ਮੈਨੂੰ ਕਿਹਾ ਫਿਰ ਮੈਨੂੰ ਮਿਲ ਗਿਆ ਉਸ ਵਕਤ ਜੋ ਇਹਦਾ ਐਕਸਪ੍ਰੈਸ਼ਨ ਸੀ ਜਾਂ ਜੋ ਆਇਆ ਸੀਗਾ ਦੇ ਇਜ਼ ਹਾਰਡ ਟੂ ਐਕਸਪਲੇਨ ਜਿਹੜੇ ਸੋ ਇਸ ਤਰ੍ਹਾਂ ਮਤਲਬ ਜਿਹੜਾ ਚੱਲਦਾ ਰਿਹਾ ਫਿਰ ਉਸ ਤੋਂ ਬਾਅਦ ਮੈਂ ਜਦੋਂ ਇਹੀ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀਗਾ ਫਿਰ ਦੁਬਾਰਾ ਮਤਲਬ ਜਦੋਂ ਸਟੂਡੀਓ 'ਚ ਗਿਆ ਮੈਂ ਫਿਰ ਮੈਨੂੰ ਲੱਗਿਆ ਕਿ ਮੈਂ ਹੁਣ ਜੋ ਕੁਛ ਕਰ ਰਿਹਾ ਜਿਹੜਾ ਹੈ ਨਾਓ ਇਜ਼ ਦੀ ਟਾਈਮ ਦੈਟ ਆਈ ਸ਼ੁੱਡ ਮੂਵ ਅਹੈਡ ਜਿਹੜਾ ਅਤੇ ਉਸ ਵਕਤ ਮੈਨੂੰ ਲੱਗਿਆ ਵੀ ਜੋ ਵੇਲ ਮੈਂ ਇੰਨੇ ਸਾਲਾਂ ਤੋਂ ਪੇਂਟ ਕਰ ਰਿਹਾ ਸੀ ਜਿਹੜੇ ਈਵਨ ਕ੍ਰਿਟਿਕਸ ਵੀ ਕਹਿਣ ਲੱਗ ਗਏ ਸੀਗੇ ਵੀ ਜਿਹੜੇ ਪ੍ਰੇਮ ਸਿੰਘ ਹੈ ਆਪਣਾ ਇਮੈਜੀਨੇਸ਼ਨ ਐਲੀਫੈਂਟੀਅਰਸ ਔਰ ਬਨਾਨਾ ਲੀਵ ਦੀ ਤਰ੍ਹਾਂ ਸਟਰੈਚ ਕਰੀ ਜਾ ਰਿਹਾ ਜੀ ਅਤੇ ਉਹ ਜਦੋਂ ਵੇਲ ਓਪਨ ਹੋਇਆ ਅਤੇ ਫਿਰ ਮੇਰੇ ਸਾਹਮਣੇ ਇੱਕ ਇਸ ਤਰ੍ਹਾਂ ਦਾ ਸਪੇਸ ਆਇਆ ਜਿਹਨੇ ਮੈਨੂੰ ਐਸੀ ਫਰੀਡਮ ਦਿੱਤੀ ਉਸ ਫਰੀਡਮ 'ਚ ਜਾ ਕੇ ਫਿਰ ਜੋ ਮੈਂ ਮਤਲਬ ਵੋਇਸਿਸ ਵਿਸਪਰਸ ਸਾਇਲੈਂਸਿਸ ਜੋ ਵੀ ਮਤਲਬ ਮੈਨੂੰ ਸੁਣਾਈ ਦਿੱਤੀਆਂ ਜਿਹੜੀਆਂ ਹੈਗੀਆਂ ਅਤੇ ਫਿਰ ਮੈਂ ਉਹਨਾਂ ਨੂੰ ਪੇਂਟ ਕਰਨ ਦਾ ਮਨ ਬਣਾਇਆ ਲੇਕਿਨ ਉਹਦੇ 'ਚ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜੀ ਵਾਈਟਨੈਸ ਆਫ ਦੀ ਕੈਨਵਸ ਹੈ ਜਿਹੜੀ ਹੈ ਇਟਸ ਵੈਰੀ ਸਕੈਰੀ ਬਿਕੋਜ਼ ਇਟ ਚੈਲੇਂਜਸ ਯੂ ਇਟ ਐਕਸਾਈਟਸ ਯੂ ਇਟ ਸਟਿਮੂਲੇਟਸ ਯੂ ਜਦੋਂ ਅਤੇ ਉਸ ਤੋਂ ਇਹ ਸੀਗਾ ਕਿ ਬਈ ਜਿਹੜੀ ਇਹ ਵਾਈਟਨੈਸ ਹੈ ਜਿਹੜੀ ਇੰਨੀ ਸਕੈਰੀ ਲੱਗਦੀ ਹੈ ਵਾਈ ਨੋਟ ਵਾਰਡ ਆਫ ਦੈਟ ਸਕੈਰੀਨੈਸ ਫਸਟ ਫਿਰ ਮੈਂ ਮਤਲਬ ਇੱਕ ਰੰਗ ਲੈ ਕੇ ਕੋਈ ਵੀ ਰੰਗ ਲੈ ਕੇ ਜਿਹੜਾ ਹੈ ਮੈਂ ਉਹ ਜਿਹੜੀ ਵਾਈਟਨੈਸ ਸੀ ਉਹਨੂੰ ਫਟਾਫਟ ਬਰੱਸ਼ ਲੈ ਕੇ ਉਹਨੂੰ ਮੈਂ ਜਿਹੜਾ ਹੈ ਫਿਲਅਪ ਕਰ ਦਿੱਤਾ ਅਤੇ ਜਦੋਂ ਫਿਲਅਪ ਕਰਨ ਤੋਂ ਬਾਅਦ ਮੈਂ ਉਹਨੂੰ ਦੇਖਿਆ ਕਿ ਫਿਰ ਮੈਂ ਦੇਖਿਆ ਕਿ ਦੇ ਸਮ ਕਾਇੰਡ ਆਫ ਰਿਦਮ ਹਿਡਨ ਜਿਹੜਾ ਹੈ ਬਨੀਥ ਦੀ ਬ੍ਰੱਸ਼ ਸਟ੍ਰੋਕਸ ਜਿਹੜਾ ਦੈਨ ਆਈ ਸਟਾਰਟਡ ਲਾਈਨਿੰਗ ਦੋਜ ਬ੍ਰੱਸ਼ ਸਟ੍ਰੋਕਸ ਜਿਹੜਾ ਹੈ ਐਂਡ ਇਨ ਦੋਜ ਬ੍ਰੱਸ਼ ਸਟ੍ਰੋਕਸ ਔਰ ਓਨ ਦੈਟ ਵੈਬ ਆਫ ਬ੍ਰੱਸ਼ ਸਟ੍ਰੋਕਸ ਜਿਹੜਾ ਹੈ ਵਟ ਆਈ ਫਾਊਂਡ ਮਾਈ ਮੂਡਸ ਮਾਈ ਸੀਜ਼ਨਸ ਮਾਈ ਕਲਰਸ ਸੋ ਐਵਰੀਥਿੰਗ ਆਈ ਫਾਊਂਡ ਇਨ ਦੈਟ ਜਿਹੜਾ ਹੈ ਸੋ ਉਸ ਤੋਂ ਮਤਲਬ ਜਿਹੜਾ ਹੈ ਹੁਣ ਤੱਕ ਮੈਂ ਇੱਕ ਐਸੇ ਸਪੇਸ 'ਚ ਹੈਗਾ ਜਿਹੜੇ ਲਿਮਿਟਲੈਸ ਸਪੇਸ ਹੈਗਾ ਜਿਹਦੇ 'ਚ ਮੈਂ ਜਦੋਂ ਮਰਜ਼ੀ ਜਿਸ ਵੇਲੇ ਵੀ ਮਰਜ਼ੀ ਐਂਟਰ ਕਰਦਾ ਹੈਗਾ ਅਤੇ ਜੋ ਵੀ ਮੈਨੂੰ ਉਸ ਵਕਤ ਸੁਣਾਈ ਦਿੰਦਾ ਜਿਹੜਾ ਸੁਣਾਈ ਦੇਣ ਤੋਂ ਬਾਅਦ ਜੋ ਮੇਰੇ ਅੰਦਰ ਜਾ ਕੇ ਬੈਠਦਾ ਜਾਂ ਸਟੂਡੀਓ 'ਚ ਫਿਰ ਉਹ ਜਾਗਦਾ ਉਹ ਜਿਹੜੀਆਂ ਮਤਲਬ ਡੀਪ ਵੋਇਸ ਜਿਹੜੀਆਂ ਵਿਚ ਆਰ ਵਿਦ ਇਨ ਮੀ ਜਿਹੜਾ
ਅਤੇ ਜਦੋਂ ਮਤਲਬ ਉਹ ਸੁਣਾਈ ਦਿੰਦੀਆਂ ਹੈਗੀਆਂ ਫਿਰ ਦੈਟ ਇਜ਼ ਦੀ ਟਾਈਮ ਜਿਹੜਾ ਹੈ ਆਈ ਪਿਕ ਅਪ ਦਾ ਬਰੱਸ਼ ਐਂਡ ਸਿਟ ਇਨ ਫਰੰਟ ਆਫ ਦੀ ਕੈਬਿਨ। ਬਾਕੀ ਮੈਂ ਲਿਖਿਆ ਹੋਇਆ ਹੈਗਾ ਕਿ ਵੀ ਇੱਥੇ ਕਿ ਮੈਂ ਕੀ ਮਤਲਬ ਜਿਹੜਾ ਹੈ ਵਟ ਇਜ਼ ਮਾਈ ਕੁਐਸਟ ਕੁਐਸਟ ਐਕਚੁਅਲ ਕੁਐਸਟ ਹੈ ਉਹਦੇ 'ਚ ਇਹੀ ਹੈ ਕਿ ਜਿਵੇਂ ਅਸੀਂ ਪਲਾਂਟ ਨੂੰ ਦੇਖਦੇ ਹਾਂ ਪਲਾਂਟ ਇਜ਼ ਗਰੋਇੰਗ ਐਵਰੀ ਮੂਮੈਂਟ ਜਿਹੜਾ ਬਟ ਇਟਸ ਨੋਟ ਵਿਜ਼ੀਬਲ ਟੂ ਦੀ ਆਈ ਜਿਹੜਾ ਬਟ ਕੈਨ ਬੀ ਐਕਸਪੀਰੀਅੰਸ ਇਨ ਕੰਟੈਂਪਲੇਸ਼ਨ ਜਿਹੜਾ ਸੋ ਦੈਟ ਕਾਇੰਡ ਆਫ ਸਾਇਲੈਂਟ ਐਕਟੀਵਿਟੀ ਵਿਚ ਇਜ਼ ਕੰਟੀਨਿਊਸਲੀ ਗੋਇੰਗ ਇਨ ਨੇਚਰ ਜਿਹੜਾ ਹੈ ਹਾਊ ਦੈਟ ਔਰਗੈਨਿਕ ਫੀਲ ਕੈਨ ਬੀ ਟਰਾਂਸਮਿਟਿਡ ਇਨ ਟੂ ਪੇਂਟਿੰਗ ਸੋ ਦੈਟ ਇਜ਼ ਮਾਈ ਐਫਰਟ ਨਾਓ ਥੈਂਕ ਯੂ ਸੋ ਮਚ। ਇੱਕ ਪੇਂਟਿੰਗ ਹੈ ਇਸ ਕਮਿਸ਼ਨ ਪੇਂਟਿੰਗ ਜਿਹੜਾ ਹੈ ਵਿੱਚ ਆਈ ਡੇਟ ਫੋਰ ਮਾਈ ਕਲੈਕਟਰ ਜਿਹੜਾ ਸੋ ਇਟਸ ਇਨ ਦਾ ਸਾਈਜ਼ ਆਫ 10 feet by 7 ਜਿਹੜਾ ਹੈ ਬਟ ਇਹਦੇ 'ਚ ਮੈਂ ਉਸ ਵਕਤ ਜਿਹੜਾ ਹੈ ਮਤਲਬ ਕੈਨੇਡਾ ਤੋਂ ਆਇਆ ਸੀ ਫਾਲ ਸੀਜ਼ਨ ਤੋਂ ਬਾਅਦ ਜਿਹੜਾ ਅਤੇ ਜਦੋਂ ਮੈਂ ਆਇਆ ਸੀ ਬਲਕਿ ਮੇਰੇ ਦੋਸਤਾਂ ਨੇ ਵੀ ਅੱਛਾ ਹੈ ਜੀ ਉਦੋਂ ਮੈਂ ਕੈਨੇਡਾ ਤੋਂ ਆਇਆ ਸੀਗਾ ਫਾਲ ਸੀਜ਼ਨ ਪੂਰੀ ਇੰਜੋਏ ਕਰਕੇ ਜਿਹੜਾ ਹੈ ਅਤੇ ਜਦੋਂ ਮੈਂ ਆਪਣੇ ਮਤਲਬ ਸਟੂਡੀਓ 'ਚ ਆਇਆ ਤਾਂ ਮੈਨੂੰ ਮਤਲਬ ਉਹ ਫਾਲ ਸੀਜ਼ਨ ਸਟੂਡੀਓ 'ਚ ਮਤਲਬ ਲੱਗੀ ਕਿ ਵੀ ਇਹ ਤਾਂ ਇੱਥੇ ਆ ਗਈ ਜਿਹੜਾ ਹੈ ਬਲਕਿ ਇੱਕ ਦੋਸਤ ਨੇ ਪੁੱਛਿਆ ਵੀ ਸੀਗਾ ਕਿ ਵੀ ਕੈਨੇਡਾ ਦਾ ਐਕਸਪੀਰੀਅੰਸ ਕੀ ਰਿਹਾ ਅਤੇ ਫਿਰ ਮੈਂ ਉਹਨੂੰ ਇਹੀ ਕਿਹਾ ਸੀ ਕਿ ਮੈਂ ਅਗਰ 5 ਸਾਲ ਅੱਖਾਂ ਬੀਚ ਵੀ ਲਵਾਂ ਨਾ ਤਦ ਵੀ ਮੈਂ ਪੇਂਟ ਕਰ ਸਕਦਾ ਜਿਹੜਾ ਹੈ ਤਾਂ ਐਕਸਪੀਰੀਅੰਸ ਵਾਸ ਸੋ ਇੰਟਰੈਸਟਿੰਗ ਜਿਹੜਾ ਅਤੇ ਇਹ ਪੇਂਟਿੰਗ ਅਹਿਮਦਾਬਾਦ ਦਾ ਇੱਕ ਕੁਲੈਕਟਰ ਹੈਗਾ ਅਤੇ ਉਹਦੇ ਆਪਣੇ ਡਰਾਇੰਗ ਰੂਮ ਵਾਸਤੇ ਜਿਹੜਾ ਹੈ ਮਤਲਬ ਬਣਵਾਈ ਸੀ ਜਿਹੜਾ ਹੈ। ਨੈਕਸਟ ਇਹ ਮੇਰਾ ਪਰਿਵਾਰ ਹੈ ਪੈਦਾ ਨਹੀਂ ਹੋਇਆ ਸੀ ਇਹਦੇ 'ਚ ਮੇਰੇ ਗ੍ਰੇਟ ਗ੍ਰੈਂਡ ਫਾਦਰ ਬੈਠੇ ਹੈਗੇ ਵਿੱਚ ਉਹਨਾਂ ਦੇ 4 ਬੇਟੇ ਸੀਗੇ 3 ਇੱਥੇ ਬੈਠੇ ਹੈਗੇ ਫਿਰ ਉਹਨਾਂ ਦੇ ਅੱਗੇ ਬੇਟੇ ਸੀ ਉਹਨਾਂ ਦੇ ਬੱਚੇ ਸੀਗੇ ਜਿਹੜਾ ਅਤੇ ਜਿਹੜੇ ਮੇਰੀ ਵੱਡੀ ਭੈਣ ਆ ਉਹ ਮੇਰੇ ਤਾਇਆ ਜੀ ਦੇ ਗੋਦੀ 'ਚ ਬੈਠੀ ਹੈਗੀ ਉਸ ਤੋਂ ਬਾਅਦ ਮੈਂ ਪੈਦਾ ਹੋਇਆ ਸੀ ਜਿਹੜਾ ਹੈ ਹਾਂ ਪਰ ਮੈਨੂੰ ਇਹ ਲੱਗਦਾ ਕਿ ਮੈਂ ਇਹਨਾਂ ਦੇ ਨਾਲ ਹੀ ਹਾਂ। ਇਹ ਮੇਰਾ ਪਰਿਵਾਰ ਸੀਗਾ ਪਟਿਆਲੇ ਦੇ ਅਸੀਂ ਰਹਿਣ ਵਾਲੇ ਸੀਗੇ ਮੇਰੇ ਗ੍ਰੇਟ ਗ੍ਰੈਂਡ ਫਾਦਰ ਦਾ ਨਾਂ ਜਿਹੜਾ ਹੈ ਸਰਦਾਰ ਕੌਰ ਸਿੰਘ ਸੀਗਾ ਅਤੇ ਉਹਨਾਂ ਦੇ ਵੱਡੇ ਲੜਕੇ ਸੀ ਜਿਹਨਾਂ ਕੋਲ ਸਟਿੱਕ ਹੈਗੀ ਹੈ ਸਰਦਾਰ ਮੋਹਨ ਸਿੰਘ ਸੀਗੇ ਇਹ ਆਪਣੇ YPS 'ਚ ਉੱਥੇ ਟੀਚਰ ਸੀਗੇ ਕ੍ਰਾਫਟ ਦੇ ਜਿਹੜੇ। ਹਾਂਜੀ ਨੈਕਸਟ ਅੱਛਾ ਜਦੋਂ ਅਸੀਂ ਮਤਲਬ ਕਾਲਜ ਆਫ ਆਰਟ ਜੁਆਇਨ ਕੀਤਾ ਹੈ ਅਤੇ ਉਦੋਂ ਵਾਟਰ ਕਲਰ ਬਹੁਤ ਮਤਲਬ ਅਕੈਡਮਿਕ ਸਿਸਟਮ ਦੇ ਅੰਦਰ ਪਾਪੂਲਰ ਸੀਗਾ ਅਤੇ ਜਿਹੜਾ ਸਟੂਡੈਂਟ ਨਹੀਂ ਕਰਦਾ ਸੀ ਉਹਨੂੰ ਕੋਈ ਅੱਛਾ ਨਹੀਂ ਮੰਨਿਆ ਜਾਂਦਾ ਸੀ ਜਿਹੜਾ ਹੈ ਅਤੇ ਅਸੀਂ ਵੀ ਮਤਲਬ ਜਿਹੜਾ ਹੈ ਇੱਕ ਪੇਸਟਿੰਗ ਬੋਰਡ ਜਿਹਾ ਬਣਾਇਆ ਫਿਰ ਹੈਂਡਮੇਡ ਸ਼ੀਟ ਖਰੀਦੀ ਜਿਹੜਾ ਹੈ ਫਿਰ ਪਲਾਸਟਿਕ ਦੀ ਬੋਤਲ ਲੈ ਕੇ ਸਾਈਕਲ ਨਾਲ ਟੰਗਣੀ ਅਤੇ ਲੱਭਦੇ ਰਹੀਦਾ ਸੀ ਕਿ ਵੀ ਕੋਈ ਸਪੋਟ ਮਿਲੇ ਇੱਥੇ ਇਹੋ ਜਿਹਾ ਪੇਂਟ ਕਰੋ। ਇਹ ਮੈਂ ਲੈਂਡਸਕੇਪ ਇਸ ਕਰਕੇ ਦਿਖਾ ਰਿਹਾ ਹੈਗਾ ਕਿਉਂਕਿ ਮੇਰੇ ਉਸਤਾਦ ਸੀਗੇ ਵਾਟਰ ਕਲਰ 'ਚ ਪ੍ਰੋਫੈਸਰ ਬਲਦੇਵ ਰਾਜ ਰਤਨ ਅੱਜ ਉਹਨਾਂ ਦੀਆਂ ਬੇਟੀਆਂ ਵੀ ਦੋਨੋਂ ਇੰਦਰਾ ਅਤੇ ਪ੍ਰਤਿਮਾ ਜਿਹੜੀਆਂ ਹੈ ਆਡੀਅੰਸ 'ਚ ਬੈਠੀਆਂ ਹੈਗੀਆਂ ਜਿਹੜੀਆਂ ਹੈ ਅਤੇ ਉਹਨਾਂ ਨੇ ਜਦੋਂ ਇਹ ਲੈਂਡਸਕੇਪ ਦੇਖਿਆ ਅਤੇ ਉਹਨਾਂ ਨੇ ਇਹ ਕਿਹਾ ਕਿ ਤੂੰ ਸੱਚ ਸੱਚ ਦੱਸ ਕਿਹੜੀ ਕਿਤਾਬ 'ਚੋਂ ਨਕਲ ਮਾਰ ਕੇ ਲਿਆਇਆ ਜਿਹੜਾ ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਸਰ ਮੈਂ ਕਿਤਾਬ 'ਚੋਂ ਨਕਲ ਨਹੀਂ ਮਾਰੇ 26 sector ਮੈਂ ਕਿਹਾ ਜਿੱਥੇ ਅੱਜ ਕੱਲ੍ਹ ਗੁਰੂ ਗੋਬਿੰਦ ਸਿੰਘ ਕਾਲਜ ਆ ਉੱਥੇ ਅੰਬਾਂ ਦੇ ਝੁੰਡ ਹੁੰਦੇ ਸੀ ਬਹੁਤ ਜਿਹੜੇ ਅਤੇ ਮੈਂ ਕਿਹਾ ਮੈਂ ਇਹ ਉੱਥੇ ਬੈਠ ਕੇ ਬਣਾਇਆ ਹੈਗਾ ਕਹਿੰਦਾ ਜੇ ਤੁਸੀਂ ਸਪੋਟ 'ਤੇ ਕੀਤਾ ਹੈ ਤਾਂ ਦੈਨ ਦਿਸ ਇਜ਼ ਸਮਥਿੰਗ ਵੈਰੀ ਗੁੱਡ ਜਿਹੜਾ ਅਤੇ ਜਿਹੜੀ ਉਹਨਾਂ ਨੇ ਇਹਦੇ 'ਚ ਮੈਨੂੰ ਖਾਸੀਅਤ ਦੱਸੀ ਸੀ ਉਹ ਇਹ ਦੱਸੀ ਸੀ ਕਿ ਤੂੰ ਗਰਾਊਂਡ ਨਹੀਂ ਕੀਤੀ ਵਾਈਟ ਹੈਗੀ ਹੈ ਨਾ ਗਰਾਊਂਡ ਵਾਈਟ ਹੋਣ ਦੇ ਬਾਅਦ ਵੀ ਜੋ ਇਹਦੇ 'ਚ ਡੈਪਥ ਆਈ ਹੈ ਉਹ ਦੈਟ ਇਜ਼ ਸਮਥਿੰਗ ਵੈਰੀ ਅਨਯੂਜੁਅਲ ਐਂਡ ਯੂਨੀਕ ਅਤੇ ਇਸ ਕਰਕੇ ਮੈਂ ਇਹ ਵਾਟਰ ਕਲਰ ਸਾਂਭ ਕੇ ਰੱਖਿਆ ਹੋਇਆ। ਹਾਂਜੀ ਨੈਕਸਟ ਅੱਛਾ ਉਹ ਜਿਹੜੀ ਮੈਂ ਗੈਸਟ ਕੀਨ ਵਿਲੀਅਮਸ ਵਾਲੀ ਗੱਲ ਕਰ ਰਿਹਾ ਸੀਗਾ ਉਹ ਇਹ ਪੇਂਟਿੰਗ ਸੀ ਜਿਹੜੀ ਉਹਨਾਂ ਦੀ ਕੈਲੰਡਰ 'ਚ ਛਪੀ ਸੀਗੀ ਜਿਹੜਾ 1965 ਸੀ। ਨੈਕਸਟ ਹਾਂ ਇਹਦੇ 1966 'ਚ ਅਸੀਂ ਸ਼ੋਅ ਕੀਤਾ ਹੈ ਅਤੇ ਉਹਦੇ 'ਚ ਇਹ ਵਾਲੀ ਪੇਂਟਿੰਗ ਸੀ ਜਿਹੜੀ ਡਾਕਟਰ ਰੰਧਾਵਾ ਨੂੰ ਬਹੁਤ ਪਸੰਦ ਸੀ ਜਿਹੜੀ ਡਾਕਟਰ BN ਗੋਸਵਾਮੀ ਨੇ ਵੀ ਉਸ ਵਕਤ ਆਪਣੇ ਰਿਵਿਊ ਦੇ ਨਾਲ ਛਾਪੀ ਸੀ ਅਤੇ ਉਹਦੇ 'ਚ ਕਿਹਾ ਸੀ ਕਿ ਵੀ ਜੀ ਪ੍ਰੇਮ ਸਿੰਘ ਇਜ਼ ਗਿਫਟਿਡ ਵਿਦ ਨਾਨ ਫੇਲਿੰਗ ਸੈਂਸ ਆਫ ਕਲਰ ਐਂਡ ਆਲ ਦੈਟ ਜਿਹੜਾ ਹੈ
ਸੋ ਇਹ ਪੇਂਟਿੰਗ ਇਹ ਚੰਡੀਗੜ੍ਹ ਮਿਊਜ਼ੀਅਮ 'ਚ ਹੈ ਇਸ ਵਕਤ ਜਿਹੜੀ ਨੈਕਸਟ ਇਹ ਅਸੀਂ ਸੀ ਜਦੋਂ ਮਤਲਬ ਸਾਡੇ ਇੱਕ ਟੀਚਰ ਆਏ ਸੀਗੇ ਪ੍ਰੋਫੈਸਰ ਸੁਨੀਲ ਮਲ ਚੈਟਰਜੀ ਅਤੇ ਉਦੋਂ ਪੋਲੈਂਡ ਤੋਂ ਮਤਲਬ ਇੱਕ ਬਹੁਤ ਫੇਮਸ ਗ੍ਰੈਫਿਕ ਆਰਟਿਸਟ ਹੁੰਦਾ ਸੀ ਮੀ ਐਸ ਪੈਤਰੋ ਜਿਹੜਾ ਹੈ ਅਤੇ ਉਹਦੇ ਅੰਡਰ 2 ਸਾਲਾਂ ਦਾ ਉਹਨਾਂ ਨੂੰ ਕੋਈ ਸਕਾਲਰਸ਼ਿਪ ਮਿਲਿਆ ਸੀ ਉੱਥੋਂ ਸਟੱਡੀ ਕਰਕੇ ਆਏ ਸੀਗੇ ਅਤੇ ਉਹਨਾਂ ਨੇ ਇੱਕ ਤਰ੍ਹਾਂ ਦਾ ਆਉਂਦੇ ਹੀ ਮਤਲਬ ਜਿਹੜਾ ਹੈ ਗ੍ਰੈਫਿਕਸ ਦੇ ਅੰਦਰ ਇੰਨਾ ਇੰਟਰਸਟ ਕ੍ਰੀਏਟ ਕੀਤਾ ਅਤੇ ਇਹ ਉਸ ਇੰਟਰਸਟ ਦਾ ਹੀ ਜਿਹੜਾ ਹੈ ਵਿੱਚੋਂ ਇੱਕ ਨਿਕਲਿਆ ਕੰਮ ਹੈਗਾ ਜਿਹੜਾ ਹੈ ਕਿਉਂਕਿ ਉਸ ਵਕਤ ਇਹ ਸੀ ਵੀ ਸਾਨੂੰ ਕਿਤੋਂ ਵੀ ਕੋਈ ਲੱਕੜੀ ਦਾ ਟੁਕੜਾ ਮਿਲ ਜਾਏ ਜਿਹੜਾ ਹੈ ਅਤੇ ਈਵਨ ਆਪਣਾ ਡਰਾਇੰਗ ਬੋਰਡ ਵੀ ਛਿੱਲ ਦਿੰਦੇ ਸੀਗੇ ਅਸੀਂ ਮਤਲਬ ਇੰਨਾ ਸੀਗਾ ਜਿਹੜਾ ਅਤੇ ਇਨਫੈਕਟ ਡਰਾਇੰਗ ਬੋਰਡ ਛਿੱਲ ਕੇ ਹੀ ਵੁੱਡ ਕੱਟ ਕੀਤਾ ਹੋਇਆ ਜਿਹੜਾ ਹੈ ਨੈਕਸਟ ਇਹ ਸੀਗੇ ਵੀ ਮਤਲਬ ਖਿਲਾਉਣੇ ਜਦੋਂ ਟੁੱਟ ਜਾਂਦੇ ਆ ਇੱਧਰ ਉੱਧਰ ਖਿਣ ਜਾਂਦੇ ਆ ਜਿਹੜਾ ਹੈ ਅਤੇ ਫਿਰ ਉਹਨਾਂ ਨੂੰ ਹੀ ਮਤਲਬ ਜੋੜ ਜੋੜ ਕੇ ਜਿਹੜਾ ਹੈ ਕਿਵੇਂ ਇੱਕ ਕੰਪੋਜੀਸ਼ਨ 'ਚ ਉਹਨਾਂ ਨੂੰ ਵੀਵ ਕੀਤਾ ਜਾ ਸਕਦਾ ਅਤੇ ਮੈਂ ਉਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਸੀ ਤੁਸੀਂ ਇਹਦੇ 'ਚ ਦੇਖੋਗੇ ਜਿਹੜੀ ਚੇਅਰ ਹੈ ਉਹਦੀ ਇੱਕ ਸਾਈਡ ਬਿਲਕੁਲ ਸਟਰੇਟ ਹੈ ਇਹ ਸਾਨੂੰ ਸਟਿਲ ਲਾਈਫ 'ਚ ਸਿਖਾਈ ਸੀ ਕਿ ਵੀ ਜੇ ਇੱਕ ਇਹੋ ਜਿਹਾ ਐਂਗਲ ਵੀ ਆਉਂਦਾ ਹੈ ਜਦੋਂ ਇੱਟ ਜਿਹੜੀ ਇੱਟ ਦੀ ਡਾਇਮੈਂਸ਼ਨ ਹੈ ਜਿਹੜੀ ਹੈ ਉਹ ਇੱਕੋ ਲਾਈਨ 'ਚ ਆ ਜਾਂਦੀ ਹੈ ਜਿਹੜੀ ਉਹਦਾ ਐਂਗਲ ਨਹੀਂ ਹੁੰਦਾ ਜਿਹੜਾ ਅਤੇ ਉਹ ਜਿਹੜਾ ਅਸੀਂ ਉਹਦੇ 'ਚੋਂ ਸਿੱਖਿਆ ਉਹਨੂੰ ਇਸ ਤਰ੍ਹਾਂ ਇਸਤੇਮਾਲ ਕੀਤਾ ਸੀ ਜਿਹੜਾ ਹਾਂਜੀ ਨੈਕਸਟ ਇਹ ਮੈਂ ਦੱਸਿਆ ਸੀ ਵੀ ਜਿਹੜੀ ਅਸੀਂ ਖੇਡਾਂ ਖੇਡਦੇ ਸੀ ਜਿਹਦੇ 'ਚ ਪੀਚੋ ਹੈਗੀ ਹੈ ਅਤੇ ਇਸ ਤਰ੍ਹਾਂ ਦੇ ਫਿਰ ਉਸਦੇ ਬੇਸ 'ਤੇ ਜਿਹੜੀਆਂ ਉਸ ਟਾਈਮ ਦੀਆਂ ਕੁਛ ਪੇਂਟਿੰਗਸ ਹੈਗੀਆਂ ਜਿਨ੍ਹਾਂ 'ਚ ਮੈਂ ਉਹ ਡਾਇਆਗ੍ਰਾਮਸ ਯੂਜ਼ ਕੀਤੇ ਹੈਗੇ ਜਿਹੜਾ ਕਿ ਮੇਰਾ ਮਤਲਬ ਇਹਦੇ 'ਚ ਬਚਪਨ ਵੀ ਹੈਗਾ ਅਤੇ ਮੇਰਾ ਜਿਹੜਾ ਹੈ ਮਤਲਬ ਆਰਟ ਮਤਲਬ ਐਜ ਐਨ ਆਰਟਿਸਟ ਵੀ ਹੈਗਾ ਇੱਥੇ ਜਿਹੜਾ ਹਾਂਜੀ ਨੈਕਸਟ ਇਹ ਪੇਂਟਿੰਗ ਜਿਹੜੀ ਹੈ ਉਸ ਵਕਤ ਸਾਹਿਬ ਮਿਨੀਏਚਰ ਪੇਂਟਿੰਗ ਖਾਸ ਕਰਕੇ ਬਸੋਲੀ ਪੇਂਟਿੰਗ ਨਾਲ ਸਾਨੂੰ ਬਹੁਤ ਅੱਛਾ ਲੱਗਿਆ ਸੀ ਕਿਉਂਕਿ ਉਹਦੇ ਜਿਹੜਾ ਕਲਰ ਫੀਲਡ ਸੀਗੇ ਉਹ ਬਹੁਤ ਅੱਛੇ ਸੀਗੇ ਅਤੇ ਉਹ ਫਿਰ ਮੈਂ ਇਹ ਪੇਂਟਿੰਗ ਬਣਾਈ ਇਹ ਵੀ ਪੇਂਟਿੰਗ ਚੰਡੀਗੜ੍ਹ ਮਿਊਜ਼ੀਅਮ ਦੀ ਕਲੈਕਸ਼ਨ 'ਚ ਹੈਗੀ ਹੈ ਜਿਹੜਾ ਨੈਕਸਟ ਫਿਰ ਇਹ ਲਵ ਲੀਜੈਂਡਸ ਹੁੰਦੇ ਸੀ ਜਿਹੜਾ ਹੈ ਜਿਹੜਾ ਇਹ ਮੈਂ ਇੱਕ ਤਰ੍ਹਾਂ ਦੀ ਮਤਲਬ ਮਿਰਜ਼ੇ ਦੀ ਬੱਕੀ ਸੋਚ ਕੇ ਬਣਾਈ ਹੋਈ ਹੈ ਜਿਹੜਾ ਹੈ ਇਹਦੇ 'ਚ ਇਹ ਵੀ ਪੇਂਟਿੰਗ ਚੰਡੀਗੜ੍ਹ ਮਿਊਜ਼ੀਅਮ 'ਚ ਹੈ ਨੈਕਸਟ ਇਹ ਅਸੀਂ ਇੱਥੇ ਜਾਂਦੇ ਸੀ ਖੁੱਡਾ ਵਾਲੀ ਸ਼ੇਰ ਜਿਹੜਾ ਹੈ ਸਕੈਚਿੰਗ ਕਰਨ ਵਾਸਤੇ ਉੱਥੇ ਤਕਰੀਬਨ ਮਿੱਟੀ ਦੇ ਘਰ ਹੁੰਦੇ ਸੀ ਅਤੇ ਇਸ ਤਰ੍ਹਾਂ ਹੀ ਸਾਨੂੰ ਇੱਕ ਦਿਨ ਇਸ ਤਰ੍ਹਾਂ ਘਰ ਮਿਲਿਆ ਅਤੇ ਦੇਖ ਕੇ ਸਾਨੂੰ ਬੜਾ ਅੱਛਾ ਲੱਗਿਆ ਜਿਹੜਾ ਹੈ ਕਿਉਂਕਿ ਇਹਨੂੰ ਬਣਾਉਣ ਦਾ ਮਕਸਦ ਇਹ ਸੀ ਕਿ ਜਦੋਂ ਜੋ ਇੱਥੇ ਡਾਰਕ ਨਜ਼ਰ ਆ ਰਿਹਾ ਜੋ ਅੰਦਰ ਵਾਰਮਥ ਸੀਗੀ ਜਾਂ ਨਿੱਘ ਸੀਗਾ ਜਾਂ ਪਿਆਰ ਸੀਗਾ ਜਿਹੜਾ ਹੈ ਸ਼ਾਇਦ ਉਸੀ ਨੇ ਇਹ ਪੇਂਟਿੰਗ ਬਣਵਾਈ ਸਾਡੇ ਕੋਲ ਜਿਹੜਾ ਹਾਂਜੀ ਨੈਕਸਟ ਹਾਏ ਮੈਂ 18 ਸੈਕਟਰ ਰਹਿੰਦਾ ਸੀ ਉਦੋਂ ਮਤਲਬ ਕੋਠੀ ਦਾ ਅੰਬ ਦਾ ਦਰਖਤ ਲੱਗਿਆ ਹੁੰਦਾ ਸੀ ਮੇਰਾ ਗੁਆਂਢੀ ਸੀਗਾ ਜਿਹੜਾ ਹੈ ਜਦੋਂ ਉਹਨੇ ਆਉਣਾ ਨਾ ਦੇਖਣਾ ਕਿ ਵੀ ਕੋਈ ਇੱਧਰ ਵੀ ਰਹਿੰਦਾ ਹੈਗਾ ਆਪਣੇ ਅੰਬ ਦੇਖੀ ਜਾਣੇ ਉਹਨੇ ਅਤੇ ਮੈਂ ਇਸ ਕਰਕੇ ਉਹਦਾ ਸਿਰ ਹੀ ਨਹੀਂ ਬਣਾਇਆ ਸੀ ਜਿਹੜਾ ਹਾਂਜੀ ਨੈਕਸਟ ਇਹ ਪੇਂਟਿੰਗ ਹੈ ਜਿਹੜੀ ਇਹ ਵੀ ਜਦੋਂ ਮੈਂ ਵੇਲਡ ਵੂਮੈਨ ਕਰ ਰਿਹਾ ਸੀਗਾ ਜਦੋਂ ਮੈਂ ਦੱਸਿਆ ਸੀ ਅਤੇ ਵੀ ਜਿਹੜਾ ਹੈ ਇਹ ਆਰਟਿਸਟਾਂ ਨੇ ਇੰਨਾ ਮਤਲਬ ਫੇਸ਼ੀਅਲ ਫੀਚਰਸ 'ਤੇ ਔਰ ਜੈਸਚਰਸ ਆਫ ਹੈਂਡਸ 'ਤੇ ਐਮਫੈਸਿਸ ਦਿੱਤਾ ਹੈਗਾ ਇਹ ਅਗਰ ਸਾਰਾ ਕੁਛ ਨਾ ਹੋਏ ਤਾਂ ਫਿਰ ਵੀ ਕੀ ਪੇਂਟਿੰਗ ਆਦਮੀ ਕਰ ਸਕਦਾ ਅਤੇ ਆਪਣੀਆਂ ਫੀਲਿੰਗਸ ਅਤੇ ਇਮੋਸ਼ਨ ਜਿਹੜੀਆਂ ਉਹਨਾਂ ਨੂੰ ਐਕਸਪ੍ਰੈਸ ਕਰ ਸਕਦਾ ਅਤੇ ਉਹ ਕੋਸ਼ਿਸ਼ ਹੈ ਮੇਰੀ ਜਿਹੜੀ ਹੈ ਕਿਉਂਕਿ ਮੈਂ ਡਨ ਏ ਸੀਰੀਜ਼ ਆਫ ਵਰਕ ਹਾਂਜੀ ਨੈਕਸਟ ਉਸੀ ਸੀਰੀਜ਼ ਦੀ ਅੱਗੇ ਚੱਲਦੀ ਹੋਈ ਪੇਂਟਿੰਗ ਹੈ ਇਹ ਪੇਂਟਿੰਗ ਮੈਂ ਇਸ ਕਰਕੇ ਰੱਖੀ ਹੋਈ ਹੈ ਕਿਉਂਕਿ ਜਦੋਂ ਮੈਂ ਬੰਬੇ ਐਗਜ਼ਿਬਿਟ ਕੀਤੀ ਸੀ ਸਾਡੇ ਬਹੁਤ ਫੇਮਸ ਮਾਸਟਰ ਆਰਟਿਸਟ ਹੋਏ ਆ ਕੇ ਕੇ ਹੈਬਰ ਜਦੋਂ ਉਹਨਾਂ ਨੇ ਇਹ ਪੇਂਟਿੰਗ ਦੇਖੀ ਪ੍ਰੇਮ ਸਿੰਘ ਮੈਂ ਤੈਨੂੰ ਇੱਕ ਐਡਵਾਈਸ ਕਰਦਾ ਹੈਗਾ ਕਿ ਇਹ ਪੇਂਟਿੰਗ ਤੂੰ ਕਦੇ ਨਾ ਵੇਚੀ ਅਤੇ ਇਹ ਪੇਂਟਿੰਗ ਆਪਣੇ ਕੋਲ ਰੱਖੀ ਹੋਈ ਹੈ ਆਪਣੀ ਕਲੈਕਸ਼ਨ 'ਚ ਇਹ ਜਿਹੜੇ ਟਰੀਜ਼ ਹੈਗੇ ਆ ਮੇਰੇ ਕਾਲਜ ਦੇ ਬਾਹਰ ਜਿਹੜੇ ਲੱਗੇ ਹੁੰਦੇ ਸੀ ਟਰੀਜ਼ ਉਹੀ ਟਰੀਜ਼ ਹੈਗੇ ਆ ਜਿਹੜੇ ਹਾਂ ਇਹ ਜਦੋਂ ਅਸੀਂ ਪਲਾਸਟਿਕ ਦੇ ਖਿਲਾਉਣੇ ਬੱਚਿਆਂ ਨੂੰ ਲਿਆ ਕੇ ਦਿੰਦੇ ਸੀ ਉਦੋਂ ਨਾ ਗਰਦਨ ਅਲੱਗ ਹੋ ਜਾਂਦੀ ਸੀ ਉਹ ਹੁੰਦਾ ਅਤੇ ਉਹ ਮੈਨੂੰ ਲੱਗਿਆ ਕਿ ਵੀ ਜਿਹੜਾ ਹੈ ਵੇਲਡ ਵੂਮੈਨ ਔਰ ਜਿਹੜਾ ਉਹਦੀ ਬਗੈਰ ਗਰਦਨ ਵਾਲਾ ਜਿਹੜਾ ਖਿਲਾਉਣਾ ਰਹਿ ਗਿਆ ਜਿਹੜਾ ਹੈਗਾ ਅਤੇ ਇਹ ਵੀ ਪੇਂਟਿੰਗ ਜਿਹੜੀ ਹੈ ਚੰਡੀਗੜ੍ਹ ਮਿਊਜ਼ੀਅਮ ਦੇ ਅੰਦਰ ਹੈਗੀ ਕਲੈਕਸ਼ਨ 'ਚ ਹਾਂ ਨੈਕਸਟ ਇਹ ਤੁਸੀਂ ਦੇਖਿਆ ਨਾ ਜਿਹੜੇ ਆਡੀਟੋਰੀਅਮ 'ਚ ਬੈਠੇ ਹਾਂ ਅਸੀਂ ਇਹ ਇਸੀ 'ਤੇ ਹੀ ਸਾਡੇ ਕਾਲਜ ਤੋਂ ਜਦੋਂ ਅਸੀਂ ਛੁੱਟੀ ਕਰਕੇ ਸ਼ਾਮ ਨੂੰ ਜਾਂਦੇ ਸੀਗੇ ਅਤੇ ਮੈਂ ਉਹੀ ਲਿਆ ਹੋਇਆ ਇਹ ਅਤੇ ਉਹ ਸ਼ਾਮ ਨੂੰ ਮਤਲਬ ਕਈ ਵਾਰੀ ਮਤਲਬ ਸਨਸੈਟ ਵੀ ਹੁੰਦਾ ਸੀ ਅਤੇ ਉਹ ਵੀ ਸਾਨੂੰ ਨਜ਼ਰ ਆਉਂਦਾ ਸੀ ਜਿਹੜਾ ਅਤੇ ਮੈਂ ਉਸੀ ਦਾ ਹੀ ਲੈ ਕੇ ਅਤੇ ਉਸੀ ਦੀ ਮਤਲਬ ਕੰਪੋਜ਼ ਕੀਤਾ ਸੀ ਆਪਣਾ ਜਿਹੜਾ ਹੈ
ਇਹ ਆਡੀਟੋਰੀਅਮ ਹੈ ਜਿਸ 'ਚ ਅਸੀਂ ਬੈਠੇ ਹੈਗੇ ਜਿਹੜਾ। ਹਾਂਜੀ ਨੈਕਸਟ ਛੇ ਸਾਰੀ ਮਤਲਬ ਇਸ ਤਰ੍ਹਾਂ ਹੀ ਵੇਲਡ ਵੂਮਨ ਚੱਲਦੀ ਰਹੀ ਆ। ਹੋਰ ਨੈਕਸਟ ਜਿਹੜਾ ਇਹ ਲੇਕ 'ਤੇ ਮੈਂ ਸੈਲ ਕਰਨ ਜਾਂਦਾ ਸੀ, ਮੈਨੂੰ ਸਾਥ ਸੈਕਟਰ ਗਵਰਨਮੈਂਟ ਨੇ ਹਾਊਸ ਦੇ ਦਿੱਤਾ ਸੀ, ਉੱਥੇ ਲੇਕ ਨੇੜੇ ਪੈਂਦੇ ਸੀ ਅਤੇ ਜਿਹੜੇ ਥੋੜ੍ਹੀ ਬਹੁਤੀ ਤੁਸੀਂ ਮੇਰੇ 'ਚ ਤੰਦਰੁਸਤੀ ਦੇਖਦੇ ਹੋ ਇਹ ਸ਼ਾਇਦ ਉਦੋਂ ਦੀ ਹੈਗੀ ਆ ਜਿਹੜੀ। ਅਤੇ ਮੈਂ ਬਹੁਤ ਸੈਲ ਕੀਤੀ ਹੈ ਲੇਕ ਦੇ ਉੱਤੇ, ਅਤੇ ਲੇਕ 'ਤੇ ਇੱਕ ਪਿੱਪਲ ਦਾ ਦਰਖਤ ਲੱਗਿਆ ਹੋਇਆ ਜਿਹੜਾ ਉੱਥੇ ਜਿਹੜਾ, ਤਾਂ ਮੈਨੂੰ ਕਈ ਲੱਗਦਾ ਸੀ ਕਈ ਵਾਰੀ ਇਸ ਤਰ੍ਹਾਂ ਫਿਗਰ ਜਾ ਰਹੀ ਹੈ ਜਿਵੇਂ ਟ੍ਰੀ 'ਚ ਮਰਜ ਹੋ ਰਹੀ ਹੈ ਮਤਲਬ, ਹੈ ਨਾ, ਜਾਂ ਕਿ ਮਤਲਬ ਉਹ ਫਿਗਰ 'ਚੋਂ ਹੀ ਟ੍ਰੀ ਜਿਹੜਾ ਹੈ ਗਰੋ ਕਰ ਰਿਹਾ ਹੈਗਾ। ਇਹ ਉਹ ਚੰਡੀਗੜ੍ਹ ਦੀ ਸੜਕ ਹੈਗੀ ਹੈ ਜਿਹੜਾ। ਹਾਂਜੀ ਇਹ ਕੁਛ ਵਿਊ ਸੀਗੇ ਡਾਕਟਰ ਮੁਲਕ ਜਨੰਦ ਨੇ ਜਦੋਂ ਉਹਨਾਂ ਨੇ ਮੇਰੇ ਪੰਜਾਬ ਬਾਰੇ ਡਰਾਇੰਗਾਂ ਦੇਖੀਆਂ ਜਿਹੜੀਆਂ ਹੈ। ਹਾਂ ਨੈਕਸਟ, ਹਾਂ ਇੱਥੋਂ ਜਿਹੜਾ ਹੈ 1984 ਜਦੋਂ ਮੈਂ ਵਾਪਸ ਆਇਆ ਐਗਜੀਬਿਸ਼ਨ ਕਰਨ ਤੋਂ ਬਾਅਦ ਜਿਹੜਾ ਹੈ ਫਿਰ ਮੈਂ ਇਹ ਸੀਰੀਜ਼ ਆਫ ਡਰਾਇੰਗਸ ਕੀਤੀਆਂ ਸੀਗੀਆਂ, ਅਤੇ ਇਹ ਕੁਛ ਮਤਲਬ ਇਮੇਜਿਸ ਹੈਗੇ ਹੈ ਵਿਚ ਆਰ ਨੋਟ ਡਾਇਰੈਕਟ ਜਿਹੜਾ ਹੈ ਬਟ ਇਨਡਾਇਰੈਕਟ ਹੈਗੇ ਹੈ, ਬਟ ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋ ਯੂ ਕੈਨ ਐਸੋਸੀਏਟ ਕਿ ਵੀ ਹਾਂ ਇਹ ਵੀ ਕੋਈ ਨਾ ਕੋਈ ਉਸ ਵਕਤ ਸ਼ਖਸੀਅਤ ਸੀਗੀ ਜਿਹੜਾ ਹੈ। ਨੈਕਸਟ, ਇਹ ਪੋਲੀਟੀਸ਼ੀਅਨ ਉਸ ਵਕਤ ਮੈਂ ਬਣਾਇਆ ਕਿ ਵੀ ਪੋਲੀਟੀਸ਼ੀਅਨ ਦਾ ਜਿਹੜਾ ਹੈ ਉਸ ਵਕਤ ਚਿਹਰਾ ਇਹੋ ਜਿਹਾ ਸੀਗਾ ਜਿਹੜਾ। ਹਾਂ ਨੈਕਸਟ, ਇਹ ਮੈਂ ਮਤਲਬ ਜਿਹੜੇ ਲੰਪਨ ਐਲੀਮੈਂਟ ਸੀਗੇ ਜਿਹੜੇ ਮਤਲਬ ਇਨਫੈਕਟ ਹੋ ਐਕਚੁਲੀ ਵਰ ਇੰਸਟਰੂਮੈਂਟਲ ਇਨ ਦ ਕਿਲਿੰਗ ਆਫ ਮੈਨ, ਇਹ ਮੈਂ ਉਹਨਾਂ ਦੇ ਅਲੱਗ ਅਲੱਗ ਚਿਹਰੇ ਇੱਕ ਤਰ੍ਹਾਂ ਦੇ ਲਏ ਸੀਗੇ ਜਿਹੜੇ। ਹਾਂਜੀ ਨੈਕਸਟ, ਇਹ ਸਾਰੀਆਂ ਉਸੀ ਵੇਲੇ ਦੀਆਂ ਹੈਗੀਆਂ ਅਤੇ ਇਹਦੇ ਬਾਰੇ ਮੈਂ ਸੋਚਦਾ ਕਿ ਹੋਰ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ, ਤੁਸੀਂ ਇਹ ਦਿਖਾਈ ਜਾਓ ਨਿਮਾਨ ਜਿਹੜਾ। ਹਾਂ ਨੈਕਸਟ ਨੈਕਸਟ ਨੈਕਸਟ, ਇਹ ਜਦੋਂ ਖੁਸ਼ਵੰਤ ਸਿੰਘ ਨੇ ਡਰਾਇੰਗਾਂ ਦੇਖੀਆਂ ਸੀ ਉਹਨਾਂ ਨੇ ਤਾਂ ਬਹੁਤ ਬੜਾ ਬਹੁਤ ਸਾਰੇ ਦੋ ਪੇਜ ਲਿਖੇ, ਦੋ ਢਾਈ ਪੇਜ ਲਿਖੇ ਸੀ, ਮੈਂ ਉਹਦੇ 'ਚੋਂ ਮਤਲਬ ਇੱਕ ਲਾਈਨ ਜਿਹੜੀ ਹੈ ਇੱਥੇ ਮੈਂ ਮਤਲਬ ਕੋਟ ਕਰ ਰਿਹਾ ਜੀ। ਦੋ ਸੀਰੀਜ਼ ਕੀਤੀਆਂ ਸੀ ਜਿਹੜੀਆਂ ਡਰਾਇੰਗ ਸੀਗੀਆਂ ਉਹਨੂੰ ਤਾਂ ਮੈਂ ਕਿਹਾ ਸੀ ਇਮੇਜਿਸ ਫਰੋਮ ਦਾ ਸਕਾਟ ਸਿਟੀ, ਜਿਹੜੀਆਂ ਪੇਂਟਿੰਗਸ ਕੀਤੀਆਂ ਸੀ ਉਹ ਮੈਂ ਕਿਹਾ ਸੀ ਕ੍ਰਾਈ ਦਾ ਬਿਲਵਡ ਪੰਜਾਬ ਕਰਕੇ ਜਿਹੜੀਆਂ ਪੇਂਟਿੰਗਸ ਹੈਗੀਆਂ, ਅਤੇ ਇਹਦੇ 'ਚ ਕੁਛ ਪੇਂਟਿੰਗ ਜਿਹੜੀਆਂ ਪ੍ਰਾਈਵੇਟ ਕੁਲੈਕਸ਼ਨ 'ਚ ਹੈਗੀਆਂ, ਕੁਛ ਇੰਸਟੀਟਿਊਸ਼ਨ ਦੇ ਵਿੱਚ ਕੋਲ ਹੈਗੀਆਂ ਜਿਹੜੀਆਂ। ਹਾਂ ਨੈਕਸਟ, ਨੈਕਸਟ ਨੈਕਸਟ, ਇਹ ਪੇਂਟਿੰਗ ਜਿਹੜੀ ਹੈ ਉਹਨਾਂ ਨੂੰ ਐੱਨ ਐੱਸ ਬੈਂਦਰੇ ਸੀਗੇ ਉਹਨਾਂ ਦਾ ਸ਼ੋਅ ਖਤਮ ਹੋ ਰਿਹਾ ਸੀਗਾ ਅਤੇ ਮੇਰਾ ਸ਼ੋਅ ਲੱਗਣਾ ਸੀਗਾ ਜਿਹੜਾ ਹੈ, ਜਦੋਂ ਮੈਂ ਪੇਂਟਿੰਗਾਂ ਖੋਲ੍ਹ ਕੇ ਰੱਖੀਆਂ ਅਤੇ ਉਹਨਾਂ ਨੇ ਦੇਖੀ ਉਹ ਇਸ ਤਰ੍ਹਾਂ ਉਹਨੂੰ ਦੇਖਦੇ ਸੀ ਪੇਂਟਿੰਗ ਨੂੰ ਬਿਲਕੁਲ, ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਵੀ ਤੇਰੀ ਪੇਂਟਿੰਗ ਬਹੁਤ ਅੱਛੀ ਹੈ ਅਤੇ ਮੈਨੂੰ ਸਾਂਭ ਕੇ ਰੱਖੀ ਜਿਹੜਾ ਹੈ। ਹਾਂਜੀ ਨੈਕਸਟ, ਹਾਂ ਇਹ ਮੇਰੇ ਮਨ 'ਚ ਆਇਆ ਸੀ ਜਾਂ ਮੈਂ ਕਿਤੇ ਪੜ੍ਹਿਆ ਸੀ ਕਿ ਵੀ ਜਦੋਂ ਸਵੇਰ ਹੁੰਦੀ ਹੈ ਜਿਹੜਾ ਹੈ ਇੱਕ ਪੰਛੀ ਉੱਡ ਕੇ ਆਉਂਦਾ ਹੈ ਜਿਹੜਾ ਹੈ ਜੀ, ਅਤੇ ਇਹ ਉਹ ਪੰਛੀ ਹੈ ਜਿਹੜਾ ਜਦੋਂ ਸਵੇਰ ਜਾਗਦੀ ਹੈ ਜਾਂ ਸਵੇਰ ਨੂੰ ਜਗਾਉਂਦਾ ਹੈ ਜਿਹੜਾ ਹੈ, ਅਤੇ ਮੈਂ ਫਿਗਰ ਸਹੀ ਹਾਂ ਕਿਵੇਂ ਉਸ ਪੰਛੀ ਨੂੰ ਜਿਹੜਾ ਹੈ ਉਹ ਦੇਖ ਰਹੀ ਹੈ ਔਰਤਾਂ। ਹਾਂਜੀ ਹੋਰ ਨੈਕਸਟ, ਇਹ ਫਿਰ ਜਿਹੜੀ ਮਤਲਬ ਪੰਜਾਬ ਦੀ ਸਿਚੁਏਸ਼ਨ 'ਤੇ ਜਿਹੜੀ ਪੇਂਟਿੰਗ ਸੀਗੀ ਵੀ ਉਹ ਮੈਂ ਬਣਾਇਆ ਸੀਗਾ ਕਿ ਸੈਟਿੰਗ ਸਨ ਰਾਈਜ਼ਿੰਗ ਹੋਪਸ, ਇਹ ਪੇਂਟਿੰਗ ਜਿਹੜੀ ਹੈ ਇੱਕ ਹਿਸਟਰੀ ਆਫ ਇੰਡੀਅਨ ਕੰਟੈਂਪਰੇਰੀ ਪੇਂਟਿੰਗ ਜਿਹੜੀ ਹੈ, ਕ੍ਰਿਸ਼ਨਾ ਚੇਤਨਿਆ ਇੱਕ ਵੈਰੀ ਵੈੱਲ ਨੋਨ ਆਰਟ ਕ੍ਰਿਟਿਕ ਸੀਗੇ ਅਤੇ ਉਹਨਾਂ ਨੇ ਕਿਤਾਬ ਲਿਖੀ ਸੀ ਇਹ, ਉਹ ਕਿਤਾਬ ਦੇ ਵਿੱਚ ਉਹਨਾਂ ਨੇ ਇਹ ਮਤਲਬ ਇਹ ਪੇਂਟਿੰਗ ਸਪੈਸ਼ਲੀ ਮੰਗਵਾਈ ਸੀ ਰਿਪ੍ਰੋਡਿਊਸ ਕਰਨ ਵਾਸਤੇ, ਅਤੇ ਨਾਲ ਉਹਨਾਂ ਨੇ ਇਹ ਵੀ ਲਿਖਿਆ ਸੀ ਕਿ ਵੀ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਅਤੇ ਤੂੰ ਪ੍ਰੇ ਕਰਕੇ ਵੀ ਮੈਂ ਕਿਤਾਬ ਪੂਰੀ ਕਰ ਸਕਾਂ ਜਿਹੜਾ ਹੈ, ਐਂਡ ਯੂ ਵੋਂਟ ਬਿਲੀਵ ਇਟ ਦੀ ਡੇ ਹੀ ਕੰਪਲੀਟਿਡ ਇਸ ਸਕ੍ਰਿਪਟ ਦੀ ਵੈਰੀ ਨੈਕਸਟ ਡੇ ਹੀ ਡਾਈਡ। ਹਾਂਜੀ ਨੈਕਸਟ,
ਇਹ ਮਤਲਬ ਉਹੀ ਪੰਜਾਬ ਦੀ ਜਿਹੜੇ ਰਾਈਜ਼ਿੰਗ ਹਾਊਸ ਕੇ ਮੈਂ ਬੱਚੇ ਆ ਕੇ ਬਾਹਰ ਖੇਡਣੇ ਸ਼ੁਰੂ ਕੀਤੇ ਜਿਹੜਾ ਹੈ ਅਤੇ ਹਾਂਜੀ ਨੈਕਸਟ ਇਹ ਫਿਰ ਦੂਸਰਾ ਫੇਸ ਸ਼ੁਰੂ ਹੋਇਆ ਕੁਛ ਕੰਟੀਨਿਊਟੀ ਹੈਗੀ ਆ ਉਸ ਪੇਂਟਿੰਗ ਦੇ ਵਿੱਚ ਹਾਂ ਅਤੇ ਤੁਸੀਂ ਦੇਖ ਰਹੇ ਹੋ ਕਿ ਹੌਲੀ ਹੌਲੀ ਜਿਹੜਾ ਇਹ ਮੈਂ ਕੁਛ ਡਰਾਇੰਗ ਸੀਗੀਆਂ ਜਿਹੜੀਆਂ ਸ਼ੈਡੋਜ਼ ਤੋਂ ਡਰਾਇੰਗ ਕਰਕੇ ਕੀਤੀਆਂ ਸੀ ਇਹ ਮੇਰੀ ਪਤਨੀ ਦੀ ਇਹ ਪ੍ਰੋਫਾਈਲ ਹੈਗੀ ਆ ਜਿਹੜਾ ਨੈਕਸਟ ਇਹ ਮੇਰਾ ਬ੍ਰਦਰ ਹੈ ਮੈਂ ਇਹਦੇ ਡਿਫਰੈਂਟ ਪ੍ਰੋਫਾਈਲ ਫਰੰਟ ਸਾਈਡ ਲੈ ਕੇ ਇਹ ਮੇਰਾ ਬ੍ਰਦਰ ਹੈ ਇਜ਼ ਅ ਵੈਰੀ ਵੈਲ ਨੋਨ ਆਰਟਿਸਟ ਆਫ ਇੰਡੀਆ ਹੀ ਇਜ਼ ਬੇਸਡ ਇਨ ਬੰਬੇ ਹਿਜ ਨੇਮ ਇਜ਼ ਗੁਰਚਰਨ ਸਿੰਘ ਜਿਹੜਾ ਹੈ ਐਂਡ ਹੀ ਹੈਪਨ ਟੂ ਬੀ ਵਨ ਆਫ ਮਾਈ ਸਟੂਡੈਂਟਸ ਆਲਸੋ ਲਾਈਕ ਭੀਮ ਮਲਹੋਤਰਾ ਰਾਮ ਪ੍ਰਤਾਪ ਹਾਂਜੀ ਨੈਕਸਟ ਨੈਕਸਟ ਇਹ ਵੀ ਹੈ ਮੈਂ ਅਤੇ ਮੇਰੀ ਪਤਨੀ ਹੈ ਜਿਹੜੀ ਪਹਿਲੀ ਡਰਾਇੰਗ ਹੈ ਇਹ ਵੀ ਹੈ ਹੁਣ ਤੁਸੀਂ ਸ਼ਾਇਦ ਪਹਿਚਾਣ ਰਹੇ ਹੋਗੇ ਜਿਹੜਾ ਹਾਂਜੀ ਹਾਂ ਇਹ ਨੈਕਸਟ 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 ਇਹ ਮੇਰੇ ਕੋਲਜ ਦੇ ਟਰੀਜ਼ ਹੈਗੇ ਸਾਰੇ ਜਿਹੜੇ ਹੈ ਇਹ ਇੱਥੇ ਜਿਹੜੀ ਵਿੱਚ ਮਿਊਜ਼ੀਅਮ ਦੋ ਮਿਊਜ਼ੀਅਮ ਦੇ ਵਿੱਚ ਜਿਹੜੀ ਬਿਲਡਿੰਗ ਬਣੀ ਹੈ ਉਦੋਂ ਇਹ ਬਣ ਰਹੀ ਸੀਗੀ ਅਤੇ ਅਸੀਂ ਜਦੋਂ ਦੇਖਣ ਆਉਂਦੇ ਸੀ ਸਰੀਏ ਸੁਰੀਏ ਜਿਹੇ ਹੁੰਦੇ ਸੀ ਵਿੱਚ ਫਿਗਰ ਬੜੀ ਅੱਛਾ ਲੱਗਦੀ ਅਤੇ ਉਸੀ ਬਿਲਡਿੰਗ ਦੇ ਜਦੋਂ ਇਟ ਵਾਜ਼ ਅੰਡਰ ਕੰਸਟਰਕਸ਼ਨ ਜਿਹੜਾ ਹੈ ਅਤੇ ਮਤਲਬ ਅਸੀਂ ਜਾ ਕੇ ਡਰਾਇੰਗ ਕਰਦੇ ਸੀ ਇਹ ਸੀ ਕਿ ਮਤਲਬ ਜਦੋਂ ਮੈਨੂੰ ਕੋਈ ਕੁਛ ਨਹੀਂ ਸੋਚਦਾ ਸੀ ਨਾ ਮੈਂ ਫਿਰ ਲਾਰਡ ਗਣੇਸ਼ ਦਾ ਇਮੇਜ ਜਿਹੜਾ ਬਣਾਉਣਾ ਸ਼ੁਰੂ ਕਰ ਦਿੰਦਾ ਸੀ ਅਤੇ ਉਹ ਕਈ ਵਾਰੀ ਮੇਰੇ ਬੱਚੇ ਕੋਲ ਬੈਠੇ ਹੁੰਦੇ ਸੀ ਅਤੇ ਉਹ ਰਜਿਸਟ ਨਹੀਂ ਕਰ ਸਕਦੇ ਸੀ ਕਿ ਡੈਡੀ ਅਸੀਂ ਵੀ ਬਣਾਉਣਾ ਹੈਗਾ ਫਿਰ ਮੈਂ ਉਹਨਾਂ ਨੂੰ ਵੀ ਸਕੈਚ ਪੈਨ ਦੇ ਦਿੰਦਾ ਸੀ ਅਤੇ ਇਹਦੇ ਵਿੱਚ ਉਹਨਾਂ ਦੀ ਵੀ ਕੰਟਰੀਬਿਊਸ਼ਨ ਹੈਗੀ ਹੈ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਹੈ ਜੀ ਇਹ ਚਾਈਨੀਜ਼ ਰਾਈਸ ਪੇਪਰ ਅਤੇ ਇੱਕ ਵਾਰੀ ਅਸੀਂ ਨਮਾਇਸ਼ ਕੀਤੀ ਸੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਉਹਦੇ ਅੰਬੈਸਡਰ ਆਏ ਸੀ ਅਤੇ ਹੀ ਵਾਜ਼ ਸੋ ਹੈਪੀ ਵਿਦ ਦੀ ਔਰਗਨਾਈਜੇਸ਼ਨ ਆਫ ਦੀ ਐਗਜੀਬਿਸ਼ਨ ਕਿ ਉਸਨੇ ਕਿਹਾ ਐਨੀਥਿੰਗ ਆਈ ਕੈਨ ਡੂ ਇਟ ਫਾਰ ਯੂ ਜਦ ਹੈ ਅਤੇ ਮੈਂ ਕਿਹਾ ਮੈਂ ਚਾਈਨੀਜ਼ ਰਾਈਸ ਪੇਪਰ ਦੇ ਕਿਤੇ ਕੰਮ ਨਹੀਂ ਕੀਤਾ ਅਤੇ ਯੂ ਕੈਨ ਗੈਟ ਮੀ ਦੈਟ ਅਤੇ ਮੈਂ ਉਹਦੇ 'ਤੇ ਕੰਮ ਕਰਨਾ ਚਾਹੁੰਦਾ ਹੈਗਾ ਜਿਹੜਾ ਫਿਰ ਉਹਨਾਂ ਨੇ ਮੈਨੂੰ ਇਹ ਜਿਹੜਾ ਹੈਗਾ ਉੱਥੋਂ ਦਿੱਲੀ ਤੋਂ ਭੇਜਿਆ ਇੱਕ ਹਫ਼ਤੇ ਦੇ ਅੰਦਰ ਪੇਪਰ ਭੇਜਿਆ ਫਿਰ ਜਾਣਾ ਹੈ ਵਰਕਡ ਔਨ ਚਾਈਨੀਜ਼ ਰਾਈਸ ਪੇਪਰ ਅਤੇ ਜਦੋਂ ਮੇਰੀ ਇਸ ਰਾਈਸ ਪੇਪਰ ਦੇ ਉੱਤੇ ਦਿੱਲੀ 'ਚ ਨਮਾਇਸ਼ ਚੱਲ ਰਹੀ ਸੀਗੀ ਅਤੇ ਉਸ ਵਕਤ ਬਸੰਤ ਸਾਠੇ ਜਿਹੜਾ ਹੈ ਉਹ ਆਈ ਸੀ ਸੀ ਆਰ ਦੇ ਸੀਗੇ ਬਸ ਉਹ ਦੇਖਣ ਆਏ ਕਿ ਪ੍ਰੇਮ ਸਿੰਘ ਜੀ ਆਪ ਮੁਝੇ ਇਹ ਬਤਾਈਏ ਕਿ ਐਸਾ ਕਿਆ ਹੈ ਜੋ ਮਤਲਬ ਹਮਾਰੇ ਰੰਗੋਂ ਮੇਂ ਨਹੀਂ ਹਮਾਰੇ ਕਾਗਜ਼ ਪੇ ਨਹੀਂ ਹੋ ਸਕਤਾ ਚਾਈਨੀਜ਼ ਰਾਈਸ ਪੇਪਰ ਪੇ ਹੋ ਸਕਤਾ ਹੈ ਨਾ ਤੋ ਮੈਨੇ ਫਿਰ ਉਨਕੋ ਯਹੀ ਕਿਹਾ ਥਾ ਕਿ ਸਰ ਅਭੀ ਤੱਕ ਤੋ ਮੈਂ ਬਰੱਸ਼ ਕੋ ਰੰਗ ਲਗਾਉਣੇ ਕੇ ਲੀਏ ਇਸਤੇਮਾਲ ਕਰਤਾ ਥਾ ਲੇਕਿਨ ਚਾਈਨੀਜ਼ ਰਾਈਸ ਪੇਪਰ ਪੇ ਕਾਮ ਕਰਨੇ ਕੇ ਬਾਅਦ ਮੁਝੇ ਇਹ ਅਹਿਸਾਸ ਹੁਆ ਕਿ ਬਰੱਸ਼ ਕੇ ਥਰੂ ਜੋ ਹੈ ਸਾਂਸ ਵੀ ਲਿਆ ਜਾ ਸਕਤਾ ਹੈ ਨੈਕਸਟ ਨੈਕਸਟ ਇਹ ਹਨੂਮਾਨ ਔਰ ਲਾਰਡ ਗਣੇਸ਼ ਦੇ ਆਰ ਡਾਂਸਿੰਗ ਜਿਹੜਾ ਹੈ ਵਨ ਇਜ਼ ਪਲੇਇੰਗ ਦੀ ਫਲਿਊਟ ਦੀ ਅਦਰ ਵਨ ਇਜ਼ ਸਿੰਬਲ ਸਿਰ ਇਹ ਪੇਂਟਿੰਗ ਟਰਕੀ 'ਚ ਮੇਰੇ ਕਲੈਕਟਰ ਹੈਗੇ ਉਹਦੇ ਕੋਲ ਹੈ ਜਿਹੜਾ ਇਹ ਫਿਰ ਵੈਨਗੋਗ ਦੀ ਸੀਰੀਜ਼ 'ਤੇ ਜਿਹੜਾ ਹੈ ਅਤੇ ਇਹ ਜਿਹੜਾ ਯੰਗ ਵੈਨਗੋਗ ਹੈਗਾ ਜਿਹੜਾ ਅੱਗੇ ਹੈਗਾ ਸੇਂਟ 'ਚ ਉਹਦਾ ਪੋਰਟਰੇਟ ਹੈ ਉਹਦੀ ਮਦਰ ਹੈਗੀ ਹੈ ਅਤੇ ਪਿੱਛੇ ਔਰਤ ਹੈ ਹੂਮ ਹੀ ਐਟ ਵਨ ਟਾਈਮ ਲਾਫਟ ਜਿਹੜਾ ਸਨਫਲਾਵਰ ਵਾਜ਼ ਹਿਜ਼ ਫੇਵਰੇਟ ਫਲਾਵਰ ਜਿਹੜਾ ਹੈ ਇਹ ਮੈਂ ਪੇਂਟਿੰਗ ਬਣਾਈ ਸੀ ਇਹਦਾ ਹੈ ਕਿ ਬਈ ਵੈਨਗੋਗ ਦੇ ਹੱਥ 'ਚ ਪਿਸਟਲ ਹੈਗੀ ਹੈ ਜਿਹੜਾ ਕਿ ਉਹਨੇ ਆਪਣੇ ਆਪ ਨੇ ਸ਼ੂਟ ਕਰ ਲਿਆ ਸੀ ਜਿਹੜਾ ਅਖੀਰ 'ਤੇ ਜਾ ਕੇ ਸੁਈਸਾਈਡ ਕੀਤਾ ਸੀ ਇਹਨੇ ਇਹ ਮਤਲਬ ਸੁਈਸਾਈਡ ਕਰਨ ਤੋਂ ਪਹਿਲਾਂ ਕੀ ਚਿਹਰੇ 'ਤੇ ਉਹਦੇ ਰੰਗ ਸੀਗੇ ਅਤੇ ਮਤਲਬ ਜਦੋਂ ਮੈਂ ਉਹਨੂੰ ਮਿਲਿਆ ਅਤੇ ਮੈਂ ਇਹ ਉੱਥੇ ਮਤਲਬ ਮੈਨੂੰ ਇਹ ਦਿਖਾਈ ਦਿੱਤੇ ਅਤੇ ਉਹੀ ਮੈਂ ਇਹਦੇ 'ਚ ਬਣਾਏ ਹੈ ਇਹਦੇ 'ਚ ਇਹ ਸੀ ਕਿ ਵੈਨਗੋਗ ਨੇ ਬਹੁਤ ਸਾਰੇ ਆਪਣੇ ਸੈਲਫ ਪੋਰਟਰੇਟ ਕੀਤੇ ਹੈਗੇ ਅਤੇ ਮੈਂ ਕਿਹਾ ਸੀ ਮੈਂ ਮਤਲਬ ਸੈਲਫ ਪੋਰਟਰੇਟ ਇਸ ਤਰ੍ਹਾਂ ਕਰਨਾ ਚਾਹੁੰਦਾ ਕਿ ਜਿਵੇਂ ਮੇਰੇ ਸਾਹਮਣੇ ਬੈਠਾ ਹੈਗਾ ਫਿਰ ਮੈਂ ਉਹਦੇ ਪੋਰਟਰੇਟ ਕੀਤੇ ਹੋਏ ਮਿਰਰ 'ਚ ਰਿਫਲੈਕਟ ਕੀਤੇ ਅਤੇ ਮਿਰਰ ਤੋਂ ਫਿਰ ਮੈਂ ਪੇਂਟ ਕੀਤੇ ਜਿਹੜੇ ਹੈ ਅਤੇ ਉਹਨਾਂ 'ਚੋਂ ਇੱਕ ਪੋਰਟਰੇਟ ਹੈ ਚੇਅਰ ਵੈਨਗੋਗ ਦੀ ਬੜੀ ਫੇਮਸ ਚੇਅਰ ਹੈ ਇਹਦੇ ਨਾਲ ਇੱਕ ਦੋ ਇੱਕ ਪੇਂਟਿੰਗ ਹੋਰ ਸੀ ਜਿਹੜੀ ਨੈਸ਼ਨਲ ਅਕੈਡਮੀ ਦੇ ਕੁਲੈਕਸ਼ਨ 'ਚ ਹੈਗੀ ਹੈ ਅਤੇ ਇਹਦਾ ਪਾਲ ਗੋਗ ਆ ਬੜਾ ਅੱਛਾ ਦੋਸਤ ਸੀਗਾ ਜਿਹੜਾ ਅਤੇ ਲੇਕਿਨ ਉਹ ਮਿਲਣ ਆਇਆ ਸੀ ਉਹ ਅਤੇ ਉਹਨੇ ਫਿਰ ਕੀ ਕੀਤਾ ਸੀ ਕਿ ਇਹਨੇ ਆਪਣਾ ਜਿਹੜਾ ਹੈ ਨਾ ਕਿਉਂਕਿ ਉਹਦਾ ਵੀ ਥੋੜ੍ਹਾ ਜਿਹਾ ਹੈਡ ਸ਼ੇਪ ਸੀਗਾ
ਅਤੇ ਲੇਕਿਨ ਉਹਨੇ ਫਿਰ ਹੈੱਡ ਸ਼ੇਵ ਕਰਕੇ ਅਤੇ ਉਹਨੇ ਉਹਨੂੰ ਗਿਫਟ ਕੀਤਾ ਸੀ ਆਪਣੇ ਪਾਲ ਗੌਗਾ ਨੂੰ ਜਿਹੜਾ ਹੈ। ਅਤੇ ਮੈਂ ਉਹਦੀ ਚੇਅਰ ਅਲੱਗ ਹੁੰਦੀ ਸੀ, ਮੈਂ ਫਿਰ ਇੱਕ ਪੇਂਟਿੰਗ ਬਣਾਈ ਹੈ ਜਿਹਦੇ ਦੋਨੋਂ ਚੇਅਰ ਹੈਗੀਆਂ, ਅਤੇ ਉਹਦੀ ਚੇਅਰ ਦੇ ਨਾਲ ਜਿਹੜਾ ਵੈਨ ਗੋਗ ਨੇ ਪੋਰਟਰੇਟ ਬਣਾਇਆ ਸੀ ਉਹ ਪਿੰਨ ਅਪ ਕਰਕੇ ਲਗਾਇਆ ਹੋਇਆ ਜਿਹੜਾ, ਉਹ ਪੇਂਟਿੰਗ ਨੈਸ਼ਨਲ ਅਕੈਡਮੀ ਦੀ ਕਲੈਕਸ਼ਨ 'ਚ ਹੈਗੀ। ਨੈਕਸਟ ਇਹ ਫੇਰ ਮਤਲਬ ਐਗਨੀ ਜਿਹੜਾ ਹੈ, ਇਹ ਉਹਦਾ ਰੂਮ ਸੀਗਾ ਜਿੱਥੇ ਉਹ ਰਹਿੰਦਾ ਸੀ। ਇਹ ਫਿਰ ਮੈਂ ਮਤਲਬ ਇੱਕ ਪੇਂਟਿੰਗ ਜਿਹੜੀ ਮੈਂ ਕਹਿ ਰਿਹਾ ਸੀ ਨੈਸ਼ਨਲ ਗੈਲਰੀ ਆਫ ਮਾਡਰਨ ਆਰਟਸ ਹੈਗੀ ਹੈ, ਇਹ ਫਿਰ ਮੈਂ ਉਹਦੇ ਅਲੱਗ ਅਲੱਗ ਫੇਜ਼ ਦੇ ਉਹਦੇ ਪੋਰਟਰੇਟਸ ਲਏ ਸੀਗੇ ਜਿਹੜਾ ਹੈ, ਅਤੇ ਉਸ ਨੂੰ ਲੈ ਕੇ ਫਿਰ ਮੈਂ ਪੇਂਟਿੰਗ ਕੀਤੀ ਸੀ ਪੂਰੀ ਇਹ ਜਿਹੜਾ ਹੈ। ਅਤੇ ਉਹ ਪੇਂਟਿੰਗ ਦਾ ਮੇਰੇ ਕੋਲ ਇਸ ਵਕਤ ਕੋਈ ਇਮੇਜ ਨਹੀਂ ਸੀਗਾ, ਲੇਕਿਨ ਮਤਲਬ ਇਹ ਮੈਂ ਮਤਲਬ ਉਸ ਵਕਤ ਮੈਨੂੰ ਪੰਜਾਬ ਕਲਾ ਭਵਨ 'ਚ ਉੱਤੇ ਸਟੂਡੀਓ ਦਿੱਤਾ ਹੋਇਆ ਸੀਗਾ ਜਿਹੜਾ ਗਲਾਸ ਹਾਊਸ ਡਾਕਟਰ ਰੰਧਾਵਾ ਨੇ ਬਣਾਇਆ ਸੀ, ਅਤੇ ਮੈਂ ਉੱਥੇ ਜਾਂਦਾ ਸੀ ਉੱਥੇ ਪੇਂਟ ਕਰਦਾ ਸੀ ਜਿਹੜਾ ਹੈ। ਨੈਕਸਟ ਇਹ ਹੈੱਡ ਨੂੰ ਮੈਂ ਉਸ ਪੇਂਟਿੰਗ 'ਚ ਹਾਈਲਾਈਟ ਕੀਤਾ ਹੋਇਆ, ਹਾਈਲਾਈਟ ਇਸ ਕਰਕੇ ਕੀਤਾ ਹੋਇਆ ਸੀ ਕਿ ਬਈ ਇਹ ਸਾਡੇ ਬੁੱਧਿਸਟ ਮੌਂਕਸ ਦੀ ਤਰ੍ਹਾਂ ਵੀ ਲੱਗਦਾ ਜਿਹੜਾ ਹੈ, ਤਾਂ ਮੈਂ ਸੋਚਿਆ ਵੀ ਇਹੀ ਇੱਕ ਇੰਡੀਅਨ ਕਨੈਕਸ਼ਨ ਹੋ ਸਕਦਾ ਜਿਹੜਾ ਹੈ ਵੈਨ ਗੋਗ ਦੇ ਔਰ ਇੰਡੀਆ ਦੇ ਵਿੱਚ ਇਹਦਾ। ਹਾਂਜੀ ਨੈਕਸਟ ਜਿਹੜਾ ਹੈ ਇਹ ਉਹ ਮਤਲਬ ਕਿਵੇਂ ਸਨਫਲਾਵਰਸ 'ਤੇ ਜਿਹੜਾ ਹੈ ਉਹਦਾ ਹੈੱਡ ਪਿਆ ਜਿਹੜਾ ਹੈ, ਬਿਕੋਜ਼ ਹੀ ਹੈਡ ਅ ਗ੍ਰੇਟ ਪੈਸ਼ਨ ਫੋਰ ਪੇਂਟਿੰਗ ਸਨਫਲਾਵਰਸ ਜਿਹੜਾ ਹੈ। ਹਾਂਜੀ ਨੈਕਸਟ ਇਹ ਫਿਰ ਮੈਂ ਉਹੀ ਜਿਹੜੀ ਵਾਟਰ ਕਲਰ ਦੀ ਮੈਂ ਗੱਲ ਕਰ ਰਿਹਾ, ਮੈਂ ਪਾਣੀ ਨਾਲ ਡਰਾ ਕੀਤੇ ਹੋਏ, ਪਾਣੀ ਨਾਲ ਡਰਾ ਕੀਤੇ ਹੋਏ ਇਮੇਜਿਸ ਹੈਗੇ ਆ, ਅਤੇ ਮੈਨ ਕੈਚਿੰਗ ਦੀ ਕਲਾਊਡ ਜਿਹੜਾ ਹੈ ਜੀ, ਇਹ ਸਾਰੇ ਉਸੀ ਸੀਰੀਜ਼ 'ਚ ਕੀਤੇ ਹੋਏ ਆ ਇਹ ਜਿਹੜੇ ਕੰਮ ਹੈ। ਨੈਕਸਟ ਇਹਨਾਂ ਕੰਮਾਂ 'ਚ ਜਿਹੜਾ ਹੈ ਮੈਨੂੰ ਇੰਡੀਆ ਦਾ ਬੜਾ ਮੇਜਰ ਅਵਾਰਡ ਮੰਨਿਆ ਜਾਂਦਾ ਹੈ, ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਦਿੱਤਾ ਜਾਂਦਾ, ਟਨਾਲੇ ਇੰਡੀਆ ਇੰਟਰਨੈਸ਼ਨਲ ਅਵਾਰਡ। ਆਈ ਗੋਟ ਦੀ ਅਵਾਰਡ ਇਸੀ ਸੀਰੀਜ਼ 'ਚੋਂ ਕੰਮ ਸੀਗੇ ਉਹ ਜਿਹੜਾ, ਇਹ ਸਾਰੇ ਪਾਣੀ ਨਾਲ ਡਰਾ ਕੀਤੇ ਹੋਏ ਇਮੇਜਿਸ ਹੈਗੇ ਪਹਿਲੇ। ਅਤੇ ਫਿਰ ਉਦੋਂ ਬੜੇ ਫੇਮਸ ਆਰਟ ਕ੍ਰਿਟਿਕ ਸੀਗਾ ਜਿਹੜਾ ਹੈ, ਮੈਂ 2005 'ਚ ਇੱਥੇ ਨਮਾਇਸ਼ ਕੀਤੀ ਦਿੱਲੀ 'ਚ, ਆਈ ਜਸਟ ਆਸਕਡ ਹਿਮ ਕਿ ਬੀ ਇਫ ਹੀ ਕੈਨ ਰਾਈਟ ਫੋਰ ਮੀ ਜਿਹੜਾ, ਸੋ ਹੀ ਰੋਟ ਫੋਰ ਮਾਈ ਕੈਟਲੋਗ ਜਿਹੜਾ ਹੈ ਵਿਚ ਆਈ ਹੈਵ ਪ੍ਰੋਡਿਊਸਡ ਔਨ ਦੀ ਇਨਵੀਟੇਸ਼ਨ ਕਾਰਡ ਹੈਗਾ। ਨੈਕਸਟ ਇਹ ਪੇਂਟਿੰਗ ਹੈਗੀਆਂ ਹੁਣ ਜਿਹੜੀ ਮੈਂ ਜਿਹਦੇ ਬਾਰੇ ਗੱਲ ਕਰ ਰਿਹਾ ਸੀ ਜਦੋਂ ਮੈਂ, ਨੈਕਸਟ ਇਹ ਪੇਂਟਿੰਗ ਆਪਣੇ ਡਾਕਟਰ ਫਾਰੂਕ ਅਬਦੁੱਲਾ ਹੈਗੇ ਉਹਨਾਂ ਕੋਲ ਆ ਇਹ ਜਿਹੜਾ ਹੈ, ਨਹੀਂ ਇਹ ਐਕਰੈਲਿਕ 'ਚ ਕੀਤਾ ਹੋਇਆ। ਹਾਂ ਇਹ ਪੇਂਟਿੰਗ ਦਾ ਮਤਲਬ ਇਸ ਤਰ੍ਹਾਂ ਸੀ ਕਿ ਦਿੱਲੀ ਸ਼ੋ ਚੱਲ ਰਿਹਾ ਸੀ 2011 'ਚ ਜਿਹੜਾ ਹੈ, ਦਿਸ ਪੇਂਟਿੰਗ ਵਾਜ਼ ਡਿਸਪਲੇਡ ਇਨ ਦੈਟ ਸ਼ੋ ਜਿਹੜਾ ਹੈ, ਸੋ ਹੁਸੈਨ ਸਨ ਸ਼ਮਸ਼ਾਦ ਹੀ ਕੇਮ ਟੂ ਮਾਈ ਸ਼ੋ ਜਿਹੜਾ ਹੈ, ਜਦੋਂ ਜਾਣ ਲੱਗਿਆ ਕਹਿੰਦਾ ਪ੍ਰੇਮ ਸਿੰਘ ਮੈਨੂੰ ਮਤਲਬ ਜਦੋਂ ਮੈਂ ਤੇਰੀ ਇਹ ਪੇਂਟਿੰਗ ਦੇਖਦਾ ਨਾ ਤਾਂ ਮੈਨੂੰ ਇੰਝ ਲੱਗਦਾ ਮੈਂ ਕੁਰਾਨ ਪੜ੍ਹ ਰਿਹਾ ਹੁੰਦਾ ਜਿਵੇਂ। ਸੋ ਇਹ ਜਿਹੜੇ ਫੇਸ ਦੇ ਕੰਮ ਹੈਗੇ ਆ, ਅਤੇ ਜਿੱਥੇ ਮਤਲਬ ਇੱਕ ਟਾਈਮ 'ਤੇ ਕਲਰ ਵੀ ਇਲੀਮੀਨੇਟ ਹੋ ਗਿਆ ਜਿਹੜਾ ਹੈ ਸਾਰਾ, ਇਹ ਪੇਂਟਿੰਗ ਕੋਰੀਆ 'ਚ ਹੈ ਕਿਸੇ ਕੋਲ ਜਿਹੜਾ ਹੈ। ਇਹ ਮੈਂ ਇੱਕ ਵਾਰੀ ਸ਼੍ਰੀਨਗਰ 'ਚ ਸੀਗਾ, ਅਤੇ ਉੱਥੇ ਚਿਨਾਰ ਦਾ ਦਰਖਤ ਜਿਹੜਾ ਹੈਗਾ ਬਹੁਤ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਕਿ ਤੁਹਾਨੂੰ ਹੋਰ ਕੁਛ ਨਜ਼ਰ ਹੀ ਨਹੀਂ ਆਉਂਦਾ, ਸ਼੍ਰੀਨਗਰ ਮਤਲਬ ਚਿਨਾਰ 'ਚ ਮਿਲ ਜਾਂਦਾ ਜਿਹੜਾ ਇੱਕ ਤਰ੍ਹਾਂ ਦਾ, ਅਤੇ ਉਹ ਇਹ ਮੈਂ ਉਹ ਚਿਨਾਰ ਦੇ ਜਿਹੜੇ ਹੈਗੇ ਇੰਪ੍ਰੈਸ਼ਨ ਜਿਹੜੇ ਲੈ ਗਏ, ਉੱਥੇ ਮੈਂ ਚਾਰ ਪੰਜ ਦਿਨਾਂ ਲਈ ਉੱਥੇ ਇੱਕ ਕੈਂਪ 'ਤੇ ਗਿਆ ਸੀ, ਇਹ ਕੈਂਪ 'ਚ ਮੈਂ ਪੇਂਟ ਕੀਤਾ ਸੀ ਜਿਹੜਾ। ਇਹ ਮੈਂ ਮਤਲਬ ਕੋਲੰਬੋ ਗਿਆ ਸੀ, ਮੈਂ ਇੱਕ ਐਗਜੀਬਿਸ਼ਨ ਕੀਤੀ ਸੀ ਆਰਟ ਇੰਡੀਆ ਜਿਹੜਾ ਕਿਊਰੇਟ ਕੀਤੀ ਸੀ ਨੈਸ਼ਨਲ ਅਕੈਡਮੀ ਲਈ, ਅਤੇ ਮੇਰਾ ਜਿਹੜਾ ਹੋਟਲ ਸੀਗਾ ਓਵਰ ਲੁਕਿੰਗ ਸੀ ਸੀਗਾ, ਅਤੇ ਅਸੀਂ ਮਤਲਬ ਮੋਸਟਲੀ ਮੀ ਐਂਡ ਮਾਈ ਵਾਈਫ ਸਪੈਂਡਿੰਗ ਅਵਰ ਟਾਈਮ ਐਟ ਦਾ ਸੀ। ਇਹ ਕੁਛ ਉੱਥੇ ਇਹ ਫਿਰ ਕਾਈਟਸ ਲੈ ਕੇ ਮੈਂ ਕੁਛ ਕੰਮ ਕੀਤੇ ਸੀਗੇ, ਕਾਈਟ ਜਿਹੜਾ ਹੈਗਾ ਮਤਲਬ ਇਹ ਵੀ ਇੱਕ ਬਹੁਤ ਇੰਪੋਰਟੈਂਟ ਸਾਡੇ ਕਲਚਰ ਦਾ ਹਿੱਸਾ ਰਿਹਾ, ਬਟ ਕਿਵੇਂ ਡਿਸਇੰਟੈਗਰੇਟ ਹੋ ਰਿਹਾ ਜਿਹੜਾ ਉਹ ਵੀ ਕਿਤੇ, ਉਹ ਵੀ ਇਹਦੇ 'ਚ ਹੈ ਡਿਸਇੰਟੈਗਰੇਸ਼ਨ ਦਾ। ਇੱਕ ਪੇਂਟਿੰਗ ਹੋਰ ਹੋਏਗੀ ਦਿਖਾ ਦੂਸ ਨੈਕਸਟ
ਹਾਂਜੀ ਹੋਰ ਸੋ ਹੁਣ ਮੈਨੂੰ ਲੱਗਦਾ ਕਿ ਮੈਨੂੰ ਬੋਲਣ ਦੀ ਲੋੜ ਨਹੀਂ, ਲਿਰੀਕਲ ਵੋਇਸ ਜਿਹੜੀਆਂ ਹੁਣ ਆਡੀਬਲ ਹੋ ਗਈਆਂ ਜਿਹੜੀਆਂ ਹੈਗੀਆਂ, ਅਤੇ ਮੈਂ ਹੁਣ ਆ ਕੇ ਉੱਧਰ ਬੈਠਦਾ ਹੈਗਾ, ਦਿਖਾ ਦੇ ਦੋ ਦੋ ਚਾਰ ਹੋਰ ਹੋਣੀਆਂ ਮੇਰੀਆਂ ਹਾਂਜੀ ਸਰ ਠੀਕ ਹੈ ਜੀ ਸਾਰਾ ਜੋ ਬਣਾਇਆ ਸੀ ਨੀਚੇ ਸੂਰਜ ਕੁੰਡ 'ਚ ਬਣਾਈ ਸੀ ਪੇਂਟਿੰਗ ਨਹੀਂ ਬੋਲ ਤੁਸੀਂ ਬੋਲੀ ਹੁਣ ਨਾ ਹੋਰ ਜ਼ਿਆਦਾ ਹੈ ਨਹੀਂ ਦੇ ਜਰਾ ਮਾਈਕ ਦੇ ਮਾਈਕ ਦੇ ਮੈਂ ਜਦੋਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਹਾਰੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਜਿਹੜੀ ਪਹਿਲੀ ਪੇਂਟਿੰਗ ਤੁਸੀਂ ਦੇਖ ਰਹੇ ਸੀ ਉਹ ਜਦੋਂ ਮੈਂ ਜਦੋਂ ਫਾਲ ਸੀਜ਼ਨ ਸ਼ੁਰੂ ਹੋਈ ਹੈ ਪਹਿਲੀ ਵਾਰੀ ਪੀਲੇ ਪੱਤੇ ਆਉਣੇ ਸ਼ੁਰੂ ਹੋਏ ਹੈ ਦਰੱਖਤਾਂ ਦੇ ਉੱਤੇ ਜਿਹੜਾ ਹੈ ਇਹ ਉਸ ਵੇਲੇ ਦੀ ਪੇਂਟਿੰਗ ਹੈਗੀ ਹੈ ਇਹ ਐਂਜਲਾ ਡਿਬੈਲੋ ਜਿਹੜੀ ਮੈਂ ਗੱਲ ਕਰ ਰਿਹਾ ਸੀ ਇਹ USA 'ਚ ਇੱਕ ਬੜਾ ਫੇਮਸ ਚੈਲਸੀਆ ਸੈਂਟਰ ਆਫ ਆਰਟਸ ਹੈਗਾ ਜਿਹੜਾ ਅਤੇ ਉਹਦੀ ਡਾਇਰੈਕਟਰ ਹੈਗੀ ਆ ਸ਼ੀ ਮਤਲਬ ਵੰਸ ਆਫਰਡ ਮੀ ਅ ਸ਼ੋਅ ਦੇ ਨਾਲ ਅਤੇ ਉਹਦੇ 'ਚ ਕੋਈ ਫਾਈਨੈਂਸ਼ੀਅਲ ਲਾਇਬਿਲਟੀ ਮੇਰੇ 'ਤੇ ਜ਼ਿਆਦਾ ਪਾ ਰਹੇ ਸੀ ਅਤੇ ਮੈਂ ਫਿਰ ਰਿਫਿਊਜ਼ ਕਰਤਾ ਸੀ ਕਿ ਨਹੀਂ ਮੈਂ ਨਹੀਂ ਅਫੋਰਡ ਕਰ ਸਕਦਾ ਜੀ ਇਹ ਮੈਂ ਮਤਲਬ ਇੰਗਲੈਂਡ 'ਚ ਸੀਗਾ ਅਤੇ ਉਸ ਵਕਤ ਜਿਹੜਾ ਹੈ ਮਤਲਬ ਜਾਣਾ ਬਾਹਰ ਜਾਣਾ ਜਾ ਕੇ ਰੰਗ ਲੈ ਕੇ ਆਉਣਾ ਜਿਹੜਾ ਬੜੀ ਐਫਰਟ ਕਰਨੀ ਪੈਂਦੀ ਸੀ ਉਹਦੇ ਲਈ ਜਿਹੜਾ ਅਤੇ ਮੈਂ ਮਤਲਬ ਕਿਚਨ 'ਚ ਗਿਆ ਅਤੇ ਉੱਥੇ ਬੀਟ ਰੂਟਸ ਦਾ ਜਿਹੜਾ ਪਿਆ ਸੀ ਉਹ ਪਾਇਆ ਹੋਇਆ ਚਾਰ ਸਿਰਕੇ 'ਚ ਅਤੇ ਮੈਂ ਉਹੀ ਲਿਆ ਕੇ ਜਿਹੜਾ ਹੈ ਬੀਟ ਰੂਟਸ ਨਾਲ ਕੀਤੀ ਹੋਈ ਹੈ ਇਹ ਮੈਂ ਕੈਨੇਡਾ 'ਚ ਕੀਤੀ ਸੀ ਜਦੋਂ ਅਤੇ ਮੈਂ ਸਲਿਟ ਲਾਈਟ ਦੀ ਜਿਹੜੀ ਹੈ ਇਹ ਸਾਰੀਆਂ ਫਾਲ ਸੀਜ਼ਨ ਉੱਥੇ ਕੀਤੀਆਂ ਹੋਈਆਂ ਪੇਂਟਿੰਗਾਂ ਹੈਗੀਆਂ ਜਿਹੜੀਆਂ ਕੈਨੇਡਾ 'ਚ ਇਹ ਵੀ ਸਾਰੀ ਉੱਥੇ ਕੀਤੀ ਹੋਈ ਹੈ ਕਿਉਂਕਿ ਇਹ ਜਦੋਂ ਮੈਂ ਪੇਂਟਿੰਗਾਂ ਕਰਦਾ ਸੀ ਮੈਂ ਅਲਬਰਟ ਕੈਮੂ ਕਰਕੇ ਬਹੁਤ ਫੇਮਸ ਫਰੈਂਚ ਰਾਈਟਰ ਹੋਇਆ ਜਿਹੜਾ ਹੈ ਅਤੇ ਉਹਨੇ ਮਤਲਬ ਬੜਾ ਅੱਛਾ ਕਿਹਾ ਸੀ ਕਿ ਆਟਮ ਇਜ਼ ਏ ਸੈਕਿੰਡ ਸਪਰਿੰਗ ਵੈਨ ਮਤਲਬ ਐਵਰੀ ਲੀਫ ਇਜ਼ ਏ ਫਲਾਵਰ next ਸਕਲਚਰ ਮੈਂ ਕਦੇ ਕਦੇ ਕਰਦਾ ਹੁੰਦਾ ਉਹਦੇ 'ਚ ਇੱਕ ਸਕਲਚਰ ਹੈ ਜਦੋਂ ਮੈਂ 2011 ਦੇ ਸ਼ੋਅ 'ਚ ਆਪਣਾ ਡਿਸਪਲੇ ਕੀਤਾ ਸੀ ਇਹ ਮਾਸਕ 2 ਮੈਂ ਪੇਂਟ ਕੀਤੇ ਸੀਗੇ ਇੱਕ ਸਪੈਸ਼ਲ ਐਗਜੀਬਿਸ਼ਨ ਹੋਈ ਸੀ ਇਹ ਪੇਂਟਿੰਗ ਇਫਕੋ ਦੀ ਕੁਲੈਕਸ਼ਨ 'ਚ ਹੈ ਉੱਥੇ ਦਿੱਲੀ ਨੈਕਸਟ
ਕਿ ਜਿਹੜੀ ਪੇਂਟਿੰਗ ਆਪਾਂ ਸ਼ੁਰੂ 'ਚ ਦੇਖ ਰਹੇ ਸੀ ਉਹ ਹੈਗੀ। ਨੈਕਸਟ ਇਹ ਮੈਂ ਇਸ ਵਕਤ ਨਾ ਹੁਣ ਬੜੇ ਮਤਲਬ ਸਮਾਲ ਫੋਰਮੈਟ 'ਚ ਮੈਂ ਕੰਮ ਕਰ ਰਿਹਾ ਹੈਗਾ। ਇਹ ਪੇਂਟਿੰਗ ਜਿਹੜੀ ਹੈ 6x6 'ਚ ਕੀਤੀ ਹੋਈ ਹੈ, ਕਿਉਂਕਿ ਮੈਂ ਜਦੋਂ ਦੁਬਾਰਾ ਥੋੜ੍ਹਾ ਜਿਹਾ ਮਤਲਬ ਮਾਡਰਨ ਆਰਟ ਦਾ ਇਤਿਹਾਸ ਸ਼ੁਰੂ ਕੀਤਾ ਕਿ ਵੀ ਇੱਕ ਟਾਈਮ 'ਤੇ ਹੋ ਗਿਆ ਸੀ ਕਿ ਆਰਟਿਸਟ ਐਡੀਆਂ ਵੱਡੀਆਂ ਵੱਡੀਆਂ ਪੇਂਟਿੰਗਾਂ ਕਰਨ ਲੱਗ ਗਏ ਸੀ ਕਿ ਮਿਊਜ਼ੀਅਮਸ ਆਰਟ ਗੈਲਰੀ ਕੋਲ ਸਪੇਸ ਹੀ ਨਹੀਂ ਸੀਗਾ। ਫਿਰ ਕੀ ਹੋਇਆ, ਫਿਰ ਉਹਨਾਂ ਨੂੰ ਮਜਬੂਰ ਹੋ ਕੇ ਓਪਨ 'ਚ ਆਉਣਾ ਪਿਆ ਜਿਹੜਾ, ਅਤੇ ਓਪਨ 'ਚ ਆ ਕੇ ਜਿਹੜਾ ਹੈ ਉਸ ਤੋਂ ਬਾਅਦ ਜਿਹੜੀ ਮਤਲਬ ਐਕਸਾਈਟਮੈਂਟ ਸੀ, ਹੋਰ ਸੀ, ਉਹ ਸਾਰੀ ਜੋ ਆਟੋਨਮੀ ਮਿਲੀ ਸੀ ਮਾਡਰਨ ਆਰਟ 'ਚੋਂ, ਜਦੋਂ ਉਹਨਾਂ ਨੇ ਪੂਰੀ ਉਹਨੂੰ ਐਕਸਪ੍ਰੈਸ ਕਰ ਲਿਆ ਜਿਹੜਾ ਹੈ, ਅਤੇ ਜਿਹੜੀ ਓਵਰ ਬੀਅਰਿੰਗ ਸਾਈਜ਼ ਐਕਸਪਲੋਜਨ ਹੋਇਆ ਸੀ ਜਿਹੜਾ ਹੈ, ਅਤੇ ਮੈਂ ਉਹ ਥੋਟ ਦੇ ਅਗੇਂਸਟ ਕੰਮ ਕਰ ਰਿਹਾ ਹੁਣ ਜਿਹੜਾ ਹੈ। ਅਤੇ ਪੇਂਟਿੰਗ ਹੈਗੀਆਂ ਜੋ ਵੈਰੀ ਸਮਾਲ ਪੇਂਟਿੰਗ 6x6 8x8 ਜਿਹੜਾ ਹੈ, ਅਤੇ ਇਸ ਤਰ੍ਹਾਂ ਇਹ ਮੇਰਾ ਸਟੂਡੀਓ ਹੈ ਜਿੱਥੇ ਮੈਂ ਕੰਮ ਕਰਦਾ ਹੈ, ਸਟੂਡੀਓ ਗ੍ਰੇਟਰ ਨੋਇਡਾ 'ਚ ਜਿਹੜਾ ਹੈ। ਥੈਂਕ ਯੂ ਸੋ ਮੱਚ। Art, anecdotes and more art. What a beautiful ragmala. Ladies and gentlemen, please put your hands together once again for the artist Shri Prem Singh ji. Before we move on to the honors conferment ceremony, I am delighted to share with you that we have with us today Shri Gulzar Singh Sandhu, chairman of Chandigarh Sahitya Kala Academy, and Shri Kamal Arora, chairman of Chandigarh Sangeet Natak Academy. I request our chief guests to kindly extend a gratitude of our love to our esteemed guests with a floral welcome. Shri Gulzar Singh Sandhu ji. The Vice Chairman, Shri Madan Lal, presenting a floral welcome to our guest, Shri Kamal Arora. I now request our chief guest to kindly come up on the stage along with our Chairman, Vice Chairman and Secretary, to present the artist with a gratitude mark of our gratitude. ਭਾਰੀ ਆਈ ਨਾ ਓਨ ਸਟੇਜ ਵੀ ਹੈਵ ਮਿਸਿਸ ਪ੍ਰੇਮ ਸਿੰਘ ਦ ਰੀਅਲ ਇੰਸਪੀਰੇਸ਼ਨ ਬਿਹਾਈਂਡ ਇਜ਼ ਆਰਟ ਆਈ ਨਾਓ ਕਾਲ ਅਪੋਨ ਸਟੇਜ Shri Gurdeep Dhiman, who has been instrumental in helping us make this presentation a success. I now request the Chairman Shri Bhim Malhotra to present a symbol of our gratitude to our chief guest, Shri Sarabjit Singh. Thank you, sir. I now request our chief guest to kindly say a few words on the occasion. Please, sir. Sir Prem Singh, Sir Gulzar Singh Sandhu ji, Mr. Kamal Arora, and all other art lovers and dignitaries from the town. I think after such a visual delight, words will only sound jarring, because everybody would have soaked his own impressions and mulling over what the figures convey. And no doubt, as everybody
from all over the globe has given the right remarks that the unmanifest has been very beautifully conveyed in colors. We have not heard his poetry and words, but as the theme of the exhibition itself says, lyrical voices, so very aptly. So I was just wondering that if I must speak, then what should I say? So I was just on the net, I came across this very old Indian philosophical, you can say, figure, where they say that there are five layers of human existence. The outermost they call the anmaya kosha, or the physical body. Then beneath it is the your physiological body, the physiological energies which flow in us. Beneath this is the mind, which we say the instinctual mind, the senses. Further beneath that, they say there is this vigyanmaya kosha, which is basically the laws which go on our existence. The same laws which exist in physics, metaphysics, or even in the law of the land. It is basically the same law which manifests in different formats. And beneath that is chit. So I'm sure it must be repetition for maybe some of you or most of you, but still. So chit is the place from where the expression comes. That is the place where everything combines. And further beneath it is basically a chit, then it has further three parts. The outermost is anand, the sense of joy, as I think Sir Prem Singh has also mentioned here. It is the humble expression of his joy, or something like that, I think. Attempt to grasping joy and life as they fly. So that beneath that joy, then they say there is actually chit, what I just mentioned. And further within is sat. So many of the yogis, they will keep their name sat, chit, anand, or whatever. So without saying much, I would say that artist is the fortunate person, which the Prem Singh has been time and again mentioning, and that there is a space inside him. So that space, it may be a point, a shunya, or whatever, but truly it is infinity, because everything combines there. And it is from there that the birds come, the lion comes, the trees come, the fall, colors of fall, they also manifest. And the artist is gifted in a way that most of us, like administrators, we are juggling with the outer layers, which are very gross. He is fortunate to have that flight of fantasy, or I would say he can dive within himself and bring out these treasures, which actually exist in each one of us. That is why we are all able to relate to the images, that yes, there is a faceless man inside, and there is a woman who is taking her hand out and try to touch the skies, but she is carrying some weight. And so all these expressions, I'm sure everybody would draw his own meanings. So without going any further, I think it is time to enjoy the paintings, enrich ourselves, and definitely the beauty of all these art is that it helps each one of us to untangle some knots inside. Because when you see that the same thing, it exists inside in a very great person, he may be a singer, he may be a painter or a saint, when he says the same thing very simply, then it suddenly unknots something inside us and we feel freer. So with these words, I would like to thank for inviting me here, giving me opportunity to enrich myself, to simplify my own inner self, and I'm sure each one of you would have also enjoyed it. Thank you. Thank you, sir. Ladies and gentlemen, we hope that you enjoyed this visual journey and the Patialvi reunion in disguise. You're now welcome for tea.